हेलो एवरीवन, तो किवें हो तुसी सारे? तो उम्मीद करदा कि बहुत ही वधिया होवोंगे। तो अज आईलैस 15 डेज सीरीज जाने कि 15 दिनों के आईलैस का कंप्लीट सारा कुछ कंप्लीट करने जी आप सीरीज शुरू की आज वह डे वन। तो अज आप जी स्टार्टिंग कर जा रहे हैं वो राइटिंग के मॉड्यूल तो कर जा रहे हैं। टास्क वन दिया सारे टाइप्स अज की इस वीडियो में डिस्कस हो जाएगियाँ। टेबल, पाई, बार, लाइन, प्रोसैस हो गया, तो जरा मैप हो गया, से दिया से टाइप अज डिस्कस की जाएगियाँ। सैंपल आंसर प्रोवाइड करवाए जाएंगे। वीडियो लंबी हो सकती है पर आप सीरीज स्टार्ट की भी आईलैस का जरा सिलेबस आप 15 दिनों के कवर करना तो फिर लंबिया वीडियो तो देखनिया पैनगियाँ। ठीक है, तो वीडियो वधिया बनाने की कोशिश करांगे। तो वीडियो में स्टार्ट करने तो पहले एक छोटी जी रिक्वेस्ट आ, जे इस सीरीज़ का तुम पार्ट बनना चाहते हो तो चैनल में सबसक्राइब कर लो। जे ऑनलाइन क्लासेस के लिए तुम इंटरस्टड हो तो फिर तुम सानू व्हाट्सएप के उत्ते कंटैक्ट कर सकते हो। नंबर हैगा 9478837131। इस नंबर के उत्ते कंटैक्ट करो। जुम्बो क्यू कार्ड PDF ओल्ड PDF का बनया हो, न्यू का बस आप 15 दिन वाली जी सीरीज के अपना स्कैड्यूल थोड़ा जहा बिजी हो जाऊ, पर फिर भी ये टाइम कढ़ के आप न्यू PDF का भी जुम्बो क्यू कार्ड PDF बनाने की कोशिश करा। वो भी सूँ व्हाट्सएप के उत्ते कंटैक्ट कर सकते हो। नंबर उही है 9478837131। तो हूँ फिर शुरू करते हैं अज की वीडियो। तो सब तो पहली जी टाइप डिस्कस करने वाले हैं वो जी अपनी प्रोसैस हों डायग्राम जी होंगी वो आप डिस्कस करांगे बहुत ही सिंपल जे प्रोसैस के नाल। जल्दी जल्दी नहीं आ बाली काली भी नहीं करांगे भी ये तो समझ भी ना भी है ना, वधिया प्यार दे नाल आपां हौली हौली ध्यान दे नाल सब एक चीज़ा कवर करवाउन की कोशिश करांगे। ये जिवें कि अपने कोल हैगा गा एक डायग्राम भी कह सकते हैं, एक प्रोसैस भी कह सकते हैं, है ना। द मैथड ऑफ प्रोड्यूसिंग कार्बोनेट ड्रिंक्स इज इलूस्ट्रेटड बाय डायग्राम। ठीक है, ये की बन रहा, कार्बोनेट ड्रिंक्स बन रहे हैं, है ना। तो कार्बोनेट ड्रिंक्स बनाने का जो कि प्रोसैस आ जो प्रोसीजर आनू डायग्राम शो कर रही है। डायग्राम के बहुत ही कुछ गल् ध्यान रखने वाली होंगे ने। यदि जी इंट्रो होंगी बहुत ही सौखी होंगी है। इंट्रो में एक लाइन ऐड करनी होंगी है भी एक मैनमेड प्रोसैस आ जा फिर नैचुरल प्रोसैस आ। जिहड़ा कि यह प्रोसैस आ एक मैनमेड प्रोसैस होगा क्योंकि ह्यूमन की इनवॉल्वमेंट ये होगी। जो कार्बोनेट ड्रिंक में चाहते हैं तो फैक्ट्रिया सब कुछ जाना पेगा, है ना। कुछ मतलब कि जेडे कि इतने लिखा हुआ सुपर मार्केट के भी जाता है ना, तो ह्यूमन की इनवॉल्वमेंट आ प्रोसैस हैगी एक मैनमेड प्रोसैस आ। होगी गल क्लीयर। उस तो बाद जो ओवरऑल होंगे वो बहुत ही ज़्यादा सिंपल होंदा। डायग्राम दे विच ए चीज़ देखना होंदा भी टोटल किन्ने स्टैप ने, स्टार्टिंग केड़े स्टैप तो हो रही है, एंड केड़े तो हो रहा, बस ए इस चीज़ का ओवरऑल होंदा। बहुत ही सौखा तरीका गा, जिवें कि हुण आपां इहनूं थोड़ा जिहा समझ लैंदे हांगे। सब तो पहला की है, रॉ वाटर हुंदा जिहड़ा कि मतलब कि जिहड़ा नॉर्मल वाटर हुंदा उहनूं रॉ वाटर लिखिया होया, उहनूं फिल्टर करदे आ। उस तो बाद उहदे विच वाटर सॉफ्टनर ऐड कीता जांदा, कैमिकल ऐड करते, फिर उहनूं पंप करके इन्हां ने इलैक्ट्रिक हीटर विच भेजता। कूलिंग पाइप दे राहीं कार्बन डाइऑक्साइड इहदे विच ऐड करती वो वाटर दे विच, ते उह बन गया कार्बोनेटेड वाटर। ठीक है, ते उस तो बाद मिक्सिंग की जाती है मिक्सिंग टैंक दे विच, ते फिल्टर दे नाल इहनां नूं फिर बोतलां दे विच मतलब कि जिहड़ा कि मिक्सिंग करन तो बाद भी इहदे विच होर की कीता इहनां ने, उहदे बाद पानी नूं फिल्टर कीता, फिल्टर तो बाद बोटल में भरता, कैन में भरता, फिर उसकी पैकेजिंग करती, फिर उन्हें जो कि सुपर मार्केट के लिए भेजता। यानी कि सिंपल जहा प्रोसैस आ। तो इतने तुम देखो भी इतने तीन चीज़ें ऐड की ने, कलरिंग सिरप तो अपना एक फ्लेवर भी ऐड किया, है ना। तो बस ये चीज़ा ने, है ना। तो हम आप इंट्रो देखते हैं भी इंट्रो की आऊगी। इंट्रो यदि बहुत ही सिंपल जी इंट्रो आ, द मैथड ऑफ प्रोड्यूसिंग कार्बोनेटेड ड्रिंक्स इज इलूस्ट्रेटड बाय डायग्राम, दिस इज़ अ मैनमेड प्रोसैस। होगी गल क्लीयर। इज इलूस्ट्रेटड का मतलब की है भी ये जो कि प्रेजेंट के अपने को जी डायग्राम वो सामने पई हैगी, है ना। प्रेजेंट के अपने को डायग्राम का जो कि टास्क बनना वो तुहाडे हत्थ दे विच आ, तां वो एक प्रेजेंट आ, इस करके इतने इज आऊगा, इतने भी इज ही आऊगा। अंदर चाहे डाटा पास्ट का हो सकता पर इतने जो कि दो ने यह प्रेजेंट के लगन गए। ठीक है, ओवरऑल इट इज़ क्लस्टर क्लीयर, क्योंकि ओवरऑल भी आप प्रेजेंट के प्रेजेंट टाइम के ही कढ़ रहे हैं, आप देख रहे हैं भी जो कि आह चीज़ का ओवरऑल की बनता, है ना। मतलब कि हथ के टास्क आ वो अपने प्रेजेंट के ये करके जो इट इज़ एंड इज़ इलूस्ट्रेटड बाय इज लगेगा, प्रेजेंट लगेगा। होगी गल क्लीयर। कहता ओवरऑल भी देख लो, ओवरऑल की होंगे, कहता ओवरऑल इट इज़ क्रिस्टल क्लीयर दैट, कहता क्रिस्टल के मंगू क्लीयर आ, की क्लीयर आ। कहता फाइव, कहता फाइव स्टैप्स स्टेजस आर नसैसरी टू मेक कार्बोनेटड ड्रिंक्स। कहता किन्ने स्टेज नसैसरी ने, किन्ने स्टेज जरूरी ने, पांच स्टेज। ठीक है, टू मेक कार्बोनेटड ड्रिंक्स एंड प्रोसैस बिगिनस, प्रोसैस स्टार्ट की तो होंगे गा वाटर क्लीनिंग एंड पैकेजिंग। वाटर क्लीनिंग तो जो कि प्रोसैस आ स्टार्ट होंगे एंड पैकेजिंग इज़ द लास्ट स्टेज। ठीक है, तो तुम ये देखो वाटर क्लीन किया गया फिल्टर के नाल, आ देखो तुम ध्यान दे नाल।
ਇਹ ਇੱਕ ਵਾਟਰ ਕਲੀਨਿੰਗ ਦਾ ਸਟੇਜ ਆ, ਮਤਲਬ ਕਿ ਲਿਖਿਆ ਨਾ ਸਟੇਜ 2, ਸਟੇਜ 3, ਸਟੇਜ 4, ਸਟੇਜ 5, ਪੰਜ ਸਟੇਜਾਂ ਨੇ ਅਤੇ ਸਟਾਰਟ ਕਿਤੋਂ ਹੋਇਆ ਵਾਟਰ ਕਲੀਨਿੰਗ ਤੋਂ, ਐਂਡ ਕਿਤੋਂ ਹੋਇਆ ਪੈਕੇਜਿੰਗ ਤੋਂ। ਹੋ ਗਈ ਗੱਲ ਕਲੀਅਰ, ਓਵਰਆਲ ਵੀ ਕਲੀਅਰ ਹੋ ਗਿਆ। ਅਤੇ ਹੁਣ ਆਪਾਂ ਜਾਂਦੇ ਹੈਗੇ ਆਪਣੇ ਬੀਪੀ ਦੇ ਵੱਲ, ਅਤੇ ਬੀਪੀ ਵਿੱਚ ਆਪਾਂ ਡਾਟਾ ਕਿੱਦਾਂ ਮੈਨਸ਼ਨ ਕਰਾਂਗੇ, ਮਤਲਬ ਕਿ ਦੋ ਕੁ ਸਟੇਜਾਂ ਨੂੰ ਇੱਕ ਬੀਪੀ ਵਿੱਚ ਕਰ ਦਾਂਗੇ, ਤਿੰਨ ਕੁ ਨੂੰ ਦੂਜੇ ਵਿੱਚ ਕਰ ਦਾਂਗੇ, ਬਾਕੀ ਦੇਖਦੇ ਹਾਂ ਵੀ ਕਿਵੇਂ ਲਿਖਿਆ ਹੋਇਆ। ਕਹਿੰਦਾ ਵੀ ਫਸਟਲੀ ਦਾ ਕਨੈਕਟਰ ਸਿੰਪਲ ਜਿਹਾ ਕਨੈਕਟਰ ਲੱਗਿਆ ਹੋਇਆ, ਪਹਿਲਾਂ ਪੜੂੰਗਾ ਉਸ ਤੋਂ ਜਾ ਕੇ ਸਮਝਾਊਂਗਾ। ਕਹਿੰਦਾ ਰੋ ਵਾਟਰ ਨੀਡਸ ਟੂ ਗੋ ਥਰੋ ਦਾ ਪ੍ਰੋਸੈਸ ਆਫ ਵਾਟਰ ਕਲੀਨ। ਕਹਿੰਦਾ ਜਿਹੜਾ ਰੋ ਵਾਟਰ ਆ ਉਹਨੂੰ ਕਿਹੜੇ ਪ੍ਰੋਸੈਸ ਦੇ ਵਿੱਚੋਂ ਦੀ ਲੰਘਣਾ ਪੈਂਦਾ, ਗੋ ਥਰੋ ਮਤਲਬ ਕਿ ਲੰਘਣਾ ਪੈਂਦਾ, ਪ੍ਰੋਸੈਸ ਆਫ ਵਾਟਰ ਕਲੀਨਿੰਗ, ਕਲੀਨਿੰਗ ਦੇ ਪ੍ਰੋਸੈਸ ਵਿੱਚੋਂ ਲੰਘਣਾ ਪੈਂਦਾ। ਇਨ ਵਿੱਚ ਰੋ ਵਾਟਰ ਇਜ਼ ਸੈਂਡ ਇਨ ਟੂ, ਇਨ ਵਿੱਚ ਰੋ ਵਾਟਰ ਇਜ਼ ਸੈਂਟ, ਸੈਂਟ ਆਊਗਾ ਕਿਉਂਕਿ ਪਾਸਟ ਉਹਦੇ ਵਿੱਚ ਲਿਖ ਰਹੇ ਆਪਾਂ ਨਾ, ਪੈਸਿਵ ਦੇ ਵਿੱਚ। ਰੋ ਵਾਟਰ ਇਜ਼ ਸੈਂਟ ਇਨ ਟੂ ਫਿਲਟਰ, ਕਹਿੰਦਾ ਜਿਹਦੇ ਵਿੱਚ ਜਿਹੜਾ ਕਿ ਰੋ ਵਾਟਰ ਨੂੰ ਫਿਲਟਰ ਵਿੱਚ ਸੈਂਡ ਕੀਤਾ ਜਾਂਦਾ, ਐਂਡ ਆਫਟਰ ਦੈਟ ਵਾਟਰ ਸੋਫਨਰ ਐਂਡ ਕੈਮੀਕਲਸ ਆਰ ਐਡਡ। ਅਤੇ ਉਸ ਤੋਂ ਬਾਅਦ ਕੀ ਐਡ ਕੀਤਾ ਜਾਂਦਾ, ਜਿਹੜੇ ਕਿ ਵਾਟਰ ਸੋਫਨਰ ਐਡ ਕਰਤੇ ਅਤੇ ਕੈਮੀਕਲ ਐਡ ਕਰਤੇ। ਆ ਤੁਸੀਂ ਦੇਖੋ ਪਹਿਲੇ ਸਟੇਜ ਵਿੱਚ ਕੀ ਹੋਇਆ। ਕਹਿੰਦਾ ਵੀ ਰੋ ਵਾਟਰ ਨੂੰ ਵਾਟਰ ਕਲੀਨਿੰਗ ਦੇ ਸਟੇਜ ਵਿੱਚੋਂ ਲੰਘਣਾ ਪੈਂਦਾ, ਫਿਲਟਰ ਵਿੱਚ ਗਿਆ, ਉਸ ਤੋਂ ਵਾਟਰ ਸੋਫਨਰ ਐਡ ਕਰਤੇ, ਕੈਮੀਕਲ ਐਡ ਕਰਤੇ, ਅਤੇ ਉਸ ਤੋਂ ਬਾਅਦ ਆਹ ਪਹਿਲਾ ਸਟੇਜ ਇਹਨਾਂ ਨੇ ਪੂਰਾ ਕਰਤਾ। ਹੋ ਗਈ ਕੰਪਲੀਟ, ਸਹੀ ਆ। ਮਤਲਬ ਕਿ ਪ੍ਰੋਸੈਸ ਦੇ ਵਿੱਚ ਕੋਈ ਵੇਰੀਏਸ਼ਨ ਨਹੀਂ ਹੁੰਦੀ, ਜੋ ਚੀਜ਼ ਤੁਹਾਡੇ ਸਾਹਮਣੇ ਪਈ ਆ ਬਸ ਉਹਦੇ ਉੱਤੇ ਹੈਲਪਿੰਗ ਵਰਬਾਂ ਦੀਆਂ ਲਾ ਕੇ ਆਪਾਂ ਆਪਣੇ ਡਾਟੇ ਵਿੱਚ ਸ਼ੋਅ ਕਰਨਾ ਹੁੰਦਾ। ਤਾਂ ਹੁਣ ਆਪਾਂ ਅੱਗੇ ਦੇਖਦੇ ਹਾਂਗੇ, ਅੱਗੇ ਨੇ ਕੀ ਲਿਖਿਆ। ਇਨ ਇਨ ਨੈਕਸਟ ਸਟੇਜ ਕਨੈਕਟਰ ਕਿਹੜਾ ਲੱਗਿਆ ਹੋਇਆ, ਨੈਕਸਟ ਸਟੇਜ। ਕਹਿੰਦਾ ਵਿਦ ਦੀ ਹੈਲਪ ਆਫ ਦੀ ਪੰਪ, ਕਹਿੰਦਾ ਪੰਪ ਦੀ ਹੈਲਪ ਦੇ ਨਾਲ ਵਾਟਰ ਇਜ਼ ਪੰਪਡ ਇਨ ਟੂ ਇਲੈਕਟ੍ਰਿਕ ਹੀਟਰ। ਕਹਿੰਦਾ ਪੰਪ ਦੀ ਮਦਦ ਦੇ ਨਾਲ ਵਾਟਰ ਨੂੰ ਪੰਪ ਕਰ ਦਿੱਤਾ ਜਾਂਦਾ ਕਾਹਦੇ ਵਿੱਚ, ਇਲੈਕਟ੍ਰਿਕ ਹੀਟਰ ਵਿੱਚ। ਐਂਡ ਵਿਦ ਦੀ ਹੈਲਪ ਆਫ ਕੂਲਿੰਗ ਪਾਈਪ, ਕਹਿੰਦਾ ਕੂਲਿੰਗ ਪਾਈਪ ਦੀ ਹੈਲਪ ਦੇ ਨਾਲ ਇਟ ਇਜ਼ ਸੈਂਟ ਇਨ ਟੂ ਅ ਬੋਕਸ ਇਨ ਵਿੱਚ ਕਾਰਬਨ ਡਾਈਆਕਸਾਈਡ ਇਜ਼ ਮਿਕਸਡ। ਲਓ ਜੀ, ਕਹਿੰਦਾ ਉਸ ਤੋਂ ਬਾਅਦ ਇਹਨੂੰ ਇੱਕ ਪਾਈਪ ਦੇ ਨਾਲ ਜਿਹੜਾ ਕਿ ਬੋਕਸ ਵਿੱਚ ਸੈਂਡ ਕੀਤਾ ਜਾਂਦਾ, ਜਿੱਥੇ ਇਹਦੇ ਵਿੱਚ ਕਾਰਬਨ ਡਾਈਆਕਸਾਈਡ ਮਿਕਸ ਕੀਤੀ ਜਾਂਦੀ ਆ ਵਿਦ ਵਾਟਰ, ਠੀਕ ਹੈ। ਤਾਂ ਤੁਸੀਂ ਧਿਆਨ ਦੇ ਨਾਲ ਦੇਖੋ ਵੀ ਇਹਨੂੰ ਆਪਾਂ ਕਿੱਦਾਂ ਸ਼ੋਅ ਕੀਤਾ। ਇਹ ਇੱਕ ਪੰਪ ਸੀ, ਪੰਪ ਦੀ ਹੈਲਪ ਦੇ ਨਾਲ ਵਾਟਰ ਨੂੰ ਆਪਾਂ ਇਲੈਕਟ੍ਰਿਕ ਹੀਟਰ ਦੇ ਵਿੱਚ ਭੇਜਤਾ, ਉਸ ਤੋਂ ਬਾਅਦ ਕੂਲਿੰਗ ਪਾਈਪ ਦੇ ਨਾਲ ਇਹਨੂੰ ਇੱਕ ਬੋਕਸ ਦੇ ਵਿੱਚ ਭੇਜਿਆ, ਠੀਕ ਹੈ। ਇਹ ਇੱਕ ਬੋਕਸ ਆ, ਇਸ ਬੋਕਸ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਕਾਰਬਨ ਡਾਈਆਕਸਾਈਡ ਐਡ ਕਰਤੀ ਵਾਟਰ ਦੇ ਵਿੱਚ, ਠੀਕ ਹੈ। ਤਾਂ ਬੁਲਬਲੇ ਜੇ ਬਣਦੇ ਹੋਏ ਦਿਖਾਈ ਦੇ ਰਹੇ, ਤਾਂ ਇਹ ਕਾਰਬਨ ਡਾਈਆਕਸਾਈਡ ਐਡ ਕਰ ਦਿੱਤੀ ਗਈ। ਤਾਂ ਹੁਣ ਇੱਥੇ ਆਪਾਂ ਲਾਸਟ ਵਿੱਚ ਇਹ ਦੱਸਤਾ ਵੀ ਦਿਸ ਪ੍ਰੋਸੈਸ, ਦਿਸ ਸਟੇਜ ਇਜ਼ ਨਾਊਨ ਐਜ਼ ਹੀਟਿੰਗ ਇਵੈਪੋਰੇਸ਼ਨ ਐਂਡ ਕਾਰਬੋਨੇਸ਼ਨ, ਠੀਕ ਹੈ। ਵੀ ਆਹ ਪ੍ਰੋਸੈਸ ਦਾ ਨਾਂ ਕੀ ਆ, ਦੇਖੋ ਤੁਸੀਂ ਲਾਸਟ ਵਿੱਚ ਬੀਪੀ 'ਤੇ ਲਿਖਿਆ ਹੋਇਆ। ਕਹਿੰਦਾ ਦਿਸ ਇਜ਼ ਨਾਊਨ ਐਜ ਹੀਟਿੰਗ ਇਵੈਪੋਰੇਸ਼ਨ ਐਂਡ ਕਾਰਬੋਨੇਸ਼ਨ, ਠੀਕ ਹੈ। ਤਾਂ ਕਿਉਂਕਿ ਉਹਨਾਂ ਨੇ CO2 ਕੀ ਹੁੰਦਾ, ਕਾਰਬਨ ਡਾਈਆਕਸਾਈਡ ਐਡ ਕਰਤੀ ਹੈ ਨਾ। ਤਾਂ ਇਹ ਜਿਹੜਾ ਵਾਟਰ ਸੀ ਉਹ ਕਿਹੜਾ ਵਾਟਰ ਬਣ ਗਿਆ ਹੁਣ, ਕਾਰਬਨ ਡਾਈਆਕਸਾਈਡ ਤੋਂ ਐਡ ਕਰਨ ਤੋਂ ਬਾਅਦ ਕਾਰਬੋਨੇਟਡ ਵਾਟਰ ਬਣ ਗਿਆ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜੇ ਲਾਸਟ ਵਾਲੇ ਤਿੰਨ ਸਟੇਜ ਨੇ ਉਹ ਆਪਾਂ ਸੈਕਿੰਡ ਬੀਪੀ ਦੇ ਵਿੱਚ ਐਕਸਪਲੇਨ ਕਰਨੇ ਆ, ਜਾਣੀ ਕਿ ਜਿਹੜੇ ਆਹ ਸਟੇਜ ਨੇ, ਠੀਕ ਹੈ। ਤਾਂ ਇਹਨਾਂ ਤਿੰਨ ਸਟੇਜਾਂ ਨੂੰ ਆਪਾਂ ਆਪਣੇ ਸੈਕਿੰਡ ਬੀਪੀ 'ਤੇ ਐਕਸਪਲੇਨ ਕਰਾਂਗੇ ਬਹੁਤ ਹੀ ਸੋਹਣੇ ਜਿਹੇ ਤਰੀਕੇ ਦੇ ਨਾਲ। ਕਹਿੰਦਾ ਆਫਟਰ ਐਨਾਲਾਈਜ਼ਿੰਗ ਦਾ ਫਰਦਰ ਡਾਟਾ ਐਨਾਲਾਈਜ਼ ਕਰਨ ਤੋਂ ਬਾਅਦ, ਕਹਿੰਦਾ ਇਟ ਇਜ਼ ਅਪੇਰੈਂਟ, ਕਹਿੰਦਾ ਸਾਫ਼ ਸਾਫ਼ ਦਿਖਾਈ ਦੇ ਰਿਹਾ। ਕਹਿੰਦਾ ਇਨ ਸਟੇ ਐਟ ਸਟੇਜ 3, ਕਹਿੰਦਾ ਤੀਜੇ ਸਟੇਜ ਦੇ ਉੱਤੇ ਵਾਟਰ ਇਜ਼ ਅਗੇਨ ਮਿਕਸਡ ਵਿਦ, ਆਹ ਦੇਖੋ ਤਿੰਨ ਚੀਜ਼ਾਂ ਨਾਲ ਮਿਕਸ ਕੀਤਾ ਵਾਟਰ। ਕਹਿੰਦਾ ਵਾਟਰ ਵਿਦ ਇਜ਼ ਮਿਕਸਡ ਵਿਦ ਕਲਰ, ਸੀਰਪ ਐਂਡ ਫਲੇਵਰ। ਤਾਂ ਤਿੰਨ ਚੀਜ਼ਾਂ ਨਾਲ ਮਿਕਸ ਕਰਤਾ ਇਹਨਾਂ, ਮਿਕਸਿੰਗ ਟੈਂਕ, ਕਿੱਥੇ ਮਿਕਸ ਕੀਤਾ, ਮਿਕਸਿੰਗ ਟੈਂਕ ਦੇ ਵਿੱਚ। ਆਹ ਦੇਖੋ ਤੁਸੀਂ ਧਿਆਨ ਦੇ ਨਾਲ, ਆਹ ਤੀਜਾ ਸਟੇਜ ਸੀ ਇਹਦਾ। ਇਹਦੇ ਵਿੱਚ ਆਪਾਂ ਦੱਸਿਆ ਵੀ ਤੀਜੇ ਸਟੇਜ ਦੇ ਵਿੱਚ ਵਾਟਰ ਨੂੰ ਫੇਰ ਮਿਕਸ ਕੀਤਾ ਉਹਨਾਂ ਨੇ, ਮਿਕਸ ਕੀਤਾ ਕੀ ਗਿਆ, ਆਹ ਤਿੰਨ ਚੀਜ਼ਾਂ ਕੀਤੀਆਂ ਨੇ, ਕਲਰਿੰਗ ਕਰਤੀ, ਸੀਰਪ ਕਰਤਾ, ਫਲੇਵਰ ਕਰਤਾ, ਹੋ ਗਿਆ। ਅਤੇ ਉਸ ਤੋਂ ਬਾਅਦ ਇਹਨੂੰ ਫੇਰ ਫਿਲਟਰ ਕਰਨਗੇ। ਤਾਂ ਹੁਣ ਆਪਾਂ ਅੱਗੇ ਦਿਖਾਉਂਦੇ ਹਾਂ ਉਹਨਾਂ ਨੂੰ ਵੀ ਕਿਵੇਂ ਕੀਤਾ, ਹੈ ਨਾ। ਤਾਂ ਆਪਾਂ ਕਨੈਕਟਰ ਲਾਵਾਂਗੇ ਅਗਲਾ। ਕਹਿੰਦਾ ਫੋਲੋਇੰਗ ਦਿਸ ਦਾ ਕਨੈਕਟਰ ਲੱਗਿਆ ਹੋਇਆ। ਕਹਿੰਦਾ ਫੋਲੋਇੰਗ ਦਿਸ ਆਫਟਰ ਦਾ ਫਿਲਟਰੇਸ਼ਨ ਆਫ ਵਾਟਰ, ਫਿਲਟਰੇਸ਼ਨ ਹੀ ਕਹਿ ਤਾ, ਉੱਥੇ ਫਿਲਟਰ ਲਿਖਿਆ ਹੋਇਆ ਸੀ ਨਾ, ਫਿਲਟਰ ਬਣਿਆ ਸੀ ਸਪੈਸ਼ਲ, ਆਪਾਂ ਉਹ ਪ੍ਰੋਸੈਸ ਨੂੰ ਨਾਂ ਦਿੱਤਾ ਫਿਲਟਰੇਸ਼ਨ। ਕਹਿੰਦਾ ਆਫਟਰ ਫਿਲਟਰੇਸ਼ਨ ਆਫ ਵਾਟਰ ਇਟ ਇਜ਼ ਫਿਲਡ ਇਨ ਟੂ ਬੋਟਲਸ ਐਂਡ ਕੈਨ। ਲਓ ਜੀ, ਕਹਿੰਦਾ ਇਹਨੂੰ ਜਿਹੜਾ ਕਿ ਬੋਟਲਸ ਅਤੇ ਕੈਨ ਦੇ ਵਿੱਚ ਫਿਲ ਕਰ ਦਿੱਤਾ ਜਾਂਦਾ, ਠੀਕ ਹੈ। ਬਿਫੋਰ ਪੈਕੇਜਿੰਗ ਇਨ ਟੂ ਬੋਕਸਿਸ, ਬਿਫੋਰ ਪੈਕੇਜਿੰਗ ਇਨ ਟੂ ਬੋਕਸਿਸ, ਜਾਣੀ ਕਿ ਪੈਕਟਾਂ ਦੇ ਵਿੱਚ ਬੋਕਸਾਂ ਦੇ ਵਿੱਚ ਪੈਕੇਜਿੰਗ ਕਰਨ ਤੋਂ ਪਹਿਲਾਂ ਇਹਦੇ ਵਿੱਚ ਇਹਨੂੰ ਮਤਲਬ ਕਿ ਬੋਟਲ ਅਤੇ ਕੈਨ ਦੇ ਵਿੱਚ ਫਿਲ ਕੀਤਾ ਜਾਂਦਾ। ਤਾਂ ਧਿਆਨ ਦੇ ਨਾਲ ਦੇਖੋ, ਇਟ ਇਜ਼ ਫਿਲਡ ਇਨ ਟੂ ਬੋਟਲਸ ਐਂਡ ਕੈਨ ਬਿਫੋਰ ਪੈਕੇਜਿੰਗ ਇਨ ਟੂ ਬੋਕਸਿਸ, ਜਾਣੀ ਕਿ ਪੈਕੇਜਿੰਗ ਕਰਨ ਤੋਂ ਪਹਿਲਾਂ ਇਹਨੂੰ ਬੋਟਲਸ ਅਤੇ ਕੈਨਸ ਦੇ ਵਿੱਚ ਜਿਹੜਾ ਕਿ ਫਿਲ ਕੀਤਾ ਜਾਂਦਾ। ਹੋ ਗਿਆ ਕਲੀਅਰ? ਅਤੇ ਉਸ ਤੋਂ ਬਾਅਦ ਲਾਸਟ ਰਹਿ ਗਿਆ ਵੀ ਸੁਪਰ ਮਾਰਕੀਟ ਦੇ ਲਈ ਕਿਸੇ ਵਹੀਕਲ ਦੇ ਨਾਲ ਉਹਨੂੰ ਭੇਜਣਾ, ਹੈ ਨਾ। ਤਾਂ ਦੇਖੋ ਉਹਨੂੰ ਕਿਵੇਂ ਕੀ ਸ਼ੋ ਕੀਤਾ। ਐਟ ਲਾਸਟ ਦਾ ਕਨੈਕਟਰ ਲੱਗਿਆ ਹੋਇਆ। ਕਹਿੰਦਾ ਐਟ ਲਾਸਟ ਦੀਜ਼ ਪੈਕੇਜਸ ਆਰ ਸੈਂਟ ਟੂ ਸੁਪਰ ਮਾਰਕੀਟ। ਕਹਿੰਦਾ ਜਿਹੜੇ ਇਹ ਪੈਕਟ ਨੇ ਇਹਨਾਂ ਨੂੰ ਸੁਪਰ ਮਾਰਕੀਟ ਦੇ ਵਿੱਚ ਸੈਂਡ ਕੀਤਾ ਜਾਂਦਾ ਵਿਦ ਦੀ ਹੈਲਪ ਆਫ ਟਰੱਕਸ। ਲਓ ਜੀ, ਹੋ ਗਿਆ ਕੰਪਲੀਟ। ਬਿਲਕੁਲ ਹੀ ਸੌਖਾ ਕੰਮ ਆਗਾ, ਬਿਲਕੁਲ ਵੀ ਇਹਦੇ ਵਿੱਚ ਕੋਈ ਵੀ ਔਖੀ ਚੀਜ਼ ਨਹੀਂ ਹੈਗੀ। ਪ੍ਰੋਸੈਸ ਬਹੁਤ ਹੀ
सिंपल हुंदा गा तां इहनूं बस तुसीं इहदा ओवरऑल फिक्स हुंदा गा, इहदी इंट्रो तुसीं सही तरीके नाल लिख देनी आगी, पैसिव बना के इलूस्ट्रेटेड बाय ला के, ठीक है। तां इस तरीके नाल तुसीं अपना जिहड़ा प्रोसैस आ उह कंप्लीट कर सकदे हो। उम्मीद करदा वी वधिया तरीके नाल तुहानूं समझ आ गया होगा। कनैक्टर यूज ऐड करिया करो एट नैक्सट स्टेज आफ्टर दिस, उस तो बाद फॉलोइंग दिस, मूविंग फरदर फरदर मोर, इस तरीके कनैक्टर जरूर ऐड करिया करो एक स्टेज नूं कंप्लीट करन तो बाद। तां इह अपना पहली टाइप हो चुकी आ गई कंप्लीट। तां हुण मेरे सामने जिहड़ी नैक्सट टाइप आ उह इक बारग्राफ आ। टास्क वन दे विच बारग्राफ भी एक इंपॉर्टेंट टाइप मन्नी जांदी आ। एग्जाम दे विच इह जिहड़ी टाइप आ उह आ जांदी हुंदी आ कई वार, है ना। तां इहदे विच की आ, इहदे विच आपां इंट्रो पढ़ लैंदे आ गे। द कंपैरिजन बिटवीन द स्पेंडिंग ऑफ फाइव मेन कैटागरीज नेमली फूड, ठीक है। ये की आ, मैं तुहानूं समझाउण दी कोशिश करदा। तां पहला आपां टास्क नूं समझना बहुत जरूरी हुंदा गा। इहदे विच पंज चीज़ां दे उत्ते स्पेंड कीता गया अमाउंट, फूड दे उत्ते, हाउसिंग दे उत्ते, ट्रांसपोर्टेशन दे उत्ते, हैल्थ केयर दे उत्ते, क्लोथिंग दे उत्ते। इहनां पंज चीज़ां दे उत्ते जो भी मनी स्पेंड कीती गई आ किन्हां दे वल्लों कीती गई आ, चार कंट्री दे वल्लों मनी स्पेंड कीती गई आ। पहली कंट्री दा नेम की आ, यूनाइटेड स्टेट। दूजी दा नेम की आ, कनेडा। तीजी दा नेम की आ, यूनाइटेड किंगडम यूके वाले। तो चौथे वाले कहड़े ने, जापान दे, है ना। तो इन्हां चार कंट्री दे वल्लों जिहड़ी कि मनी स्पेंड कीती गई आ। तो आ गई गल समझ। तो ये आपां मतलब कि टेबल पाई बार लाइन दे विच कंपैरिजन ही होया हुंदा। इत्थे कंपैरिजन वाली इंट्रो बनदी हुंदी आ। इत्थे कंपैरिजन कहदा गा जिहड़ी अमाउंट स्पेंड कीती गई आ फाइव, मतलब कि फाइव डिफरेंट चीज़ों के उत्ते बाय फोर डिफरेंट कंट्रीज़ के वलों, उहदे विच कंपैरिजन होया होया। तो यदि इंटरव देखो कि बनी हुई है, कहिंदा द कंपैरिजन बिटवीन द स्पेंडिंग ऑन ऑन फाइव मेन कैटागरीज़। कैटागरीज़ कैटागरीज़ ने, फाइव मेन कैटागरीज़ ने, उन्होंने नेम दसते, नेमली फूड, हाउसिंग, ट्रांसपोर्टेशन, हैल्थ केयर एंड क्लोथिंग इन फोर डिफरेंट कंट्रीज़। चार डिफरेंट देशों के वालों जी स्पेंडिंग आ कंपैरिजन होया होया। तो ईयर केड़ा गा, इन 2009 इज डिपेक्टेड बाय बार चार्ट्स। बार चार्ट ने यह जी इनफॉर्मेशन आपां नूं बार ग्राफ भी लिख सकते हैं जी इनफॉर्मेशन आपां नूं शो की आ। तो एक इत्थे गल बहुत जरूरी हुंदी है, ये दसना भी डाटा कादे विच कैलीब्रेट होया होया। द डाटा हैज़ बीन कैलीब्रेटड इन परसेंटेज, द परसेंटेज के डाटा जिहड़ा कि तुहाडा कैलीब्रेट होया होया, क्योंकि इतने इन्हों ने साफ साफ लिखा हुआ भी इतने परसेंटेज का साइन पाया हुआ। ये करके चीज़ लिखनी बहुत जरूरी होंगी भी डाटा कहदे विच कैलीब्रेट होया हुआ, ठीक है। होगी गल क्लीयर। हुण ओवरऑल देखो ओवरऑल की लिखा हुआ। ओवरऑल इट इज़ वर्थ नोटिसिंग दैट इन आलमोस्ट आल कंट्रीज मोस्ट ऑफ द मनी वाज स्पेंट ऑन हाउसिंग सैक्टर वाइल इंडिविजुअल स्पेंट लैस मनी ऑन हैल्थ केयर। मतलब कि जिहड़ा टेबल हो गया, पाई चार्ट हो गया, बार हो गया, इन्हां दे विच जिहड़ा ओवरऑल ऐं बनता हुंदा भी ज़्यादा चीज़ कहदे उत्ते आ, मतलब कि ज़्यादा किहड़ा गा, मेजोरिटी किहदी आ, ते सब तो घट किहड़ा गा। तो हुण तुसीं देख सकदे हो भी आलमोस्ट आलमोस्ट जिहड़े हाउसिंग दे बार ग्राफ जिहने सारिआं दे विच वड्डे ही ने, है ना। पर हो सकदा भी आल बस इहदा ही इकल्ला गा, अज पान वालिआं दे इधर इकल्ला वड्डा, पर फिर भी आपां कह दांगे भी आलमोस्ट जिहड़ा कि हाउसिंग दे उत्ते मनी ज़्यादा स्पेंड कीती गई आ, मतलब कि आपां नूं मोटा मोटा जिहा दिखाई दे। ओवरऑल दा मतलब कि हुंदा भी तुहानूं टास्क दे विचों मेन गल की दिखाई देती है, है ना। तो आप कह देंगे जी मजोरिटी और मोस्टली जी मनी आ वो स्पेंड कहदे उत्ते की गई है, हाउसिंग के उत्ते की गई है। तो बाकी आप देखिए भी जे आह वाले बारग्राफ ने यह थोड़े जे छोटे छोटे ने, है ना। तो यह कि एक हैल्थ केयर आ, एक क्लोथिंग आ। आप कह देंगे भी हैल्थ केयर तो क्लोथिंग के उत्ते मनी घट स्पेंड हुई है। बस इन्ना चीज़ देखनी होंगी है कि ओवरऑल दे विच जे अपना बार हो गया, टेबल हो गया, तो पाई हो गया, ठीक है जी। तो ओवरऑल देखो किवें लिखा होया। यह जी लाइना ऐड कर दिया करो। इट इज़ वर्थ नोटिसिंग दैट वधिया लगदियां ने। इन आलमोस्ट आल कंट्रीज़, कहिंदा आलमोस्ट लग्या होया ना भी, क्योंकि जापान दा थोड़ा जिहा चक्कर इत्थे आलमोस्ट लिखा होया ना, आलमोस्ट आल कंट्रीज़, क्योंकि जापान दा जिहड़ा कि ग्राफ पहले विच वड्डा सी, तां आपां आलमोस्ट ला के कंप्लीट करता भी आलमोस्ट आल कंट्रीज़ मोस्ट ऑफ द मनी बाज इन आल कंट्रीज़ मोस्ट ऑफ द मनी बाज स्पेंट ऑन हाउसिंग, हाउसिंग सैक्टर के उत्ते सब तो ज़्यादा मनी स्पेंड की गई है। वाइल इंडिविजुअल स्पेंट लैस मनी ऑन हैल्थ केयर, इतने ऑन आना सी ऑन हैल्थ केयर एंड क्लोथिंग। तो जे इंडिविजुअल ने सब तो घट मनी कहदे उत्ते स्पेंड करते आगे हैल्थ केयर तो क्लोथिंग के उत्ते। इतने आह गल ध्यान दे विच रखियो, जिहड़े ते बाज स्पेंट लग्या होया ये पैसिव का रूल आ। पैसिव दे विच की हुंदा गा भी वाज वर ला दो ते वर्ब की थर्ड फॉर्म ला दो, ठीक है। ये रूल हुंदा गा पास्ट दे वास्ते, ठीक है। तो पास्ट इनडेफिनेट का रूल आ, ये पास्ट सिंपल जिहड़ा कि वॉइस हुंदा गा, जिहड़ा कि अपना दूजा हुंदा गा उहदे वाला मतलब कि पास्ट टेंस का रूल की हुंदा, वर्ब की सैकंड फॉर्म लगती हुंदी, है ना। पर पैसिव का रूल ये हुंदा, पैसिव दे विच वाज वर जां वर्ब की थर्ड फॉर्म, ठीक है। तो ये ध्यान दे विच रखियो, उत्थे आह रूल लग्या होया। उस तो बाद हुण आपां डाटा पढ़ने की कोशिश करांगे। तो हुण मैं तुहानूं इत्थे होर गल्लां सिखाउणा, एक दो ही सिखाउणियां ने जो कि जरूरी हुंदियां ने। इत्थे आपां नूं तीन चीज़ां मेन दिखाई दे रहियां ने, मतलब कि आपां टास्क वन दे विच वेरिएशन ऐड करनियां हुंदियां ने, है ना। तो इत्थे आपां इदां नहीं हुंदा भी
एक चीज़ तो ही लाइन स्टार्ट कर लेंगे, तो आप तीन चार तरीके लाइन स्टार्ट कर सकते हैं। सब तो पहला एक एक्टिविटी के लाइन स्टार्ट हो सकती है, इन्हों के नाम तो आप लाइन स्टार्ट कर सकते हैं, है ना, पाँच के नाम तो किसी भी मूहरे रख के, फिर किसी कंट्री के नाम को मूहरे रख के लाइन स्टार्ट कर सकते हैं। उस तो इलावा आप जो कि आ जी परसेंटेज दिती हुई है यू भी लाइन स्टार्ट कर सकते हैं। उस तो बाद अपने को एक ईयर आ 2009 तो लाइन स्टार्ट हो सकती है, एक जो सबजैक्ट आ जो कि थोड़ी स्टेटमेंट में लिखा हुआ दी मनी स्पेंट वाई वो तो लाइन स्टार्ट हो सकती है। तो एक होर लाइन स्टार्ट हो जाती होंगी है देर वाजा डिफरेंस ऑफ, मतलब कि किसी आप डिफरेंस दिखाना हो देर वाजा डिफरेंस ऑफ 10% तो आ भी एक लाइन अलग जे तरीके स्टार्ट हो जाती होंगी है। तो पांच छे तरीके होंगे लाइन स्टार्ट करने के, ताकि आप अपनी रैपीटेशन ना हो। आप डाटा शो करने की कोशिश कर देंगे, शुरू कर देंगे। कहना कमेंसिंग फ्रॉम द फूड कैटागरी, लो जी इतने कैटागरी के नेम तो लाइन में स्टार्ट किया गया। कहना जी फूड कैटागरी तो स्टार्ट करिए, कहना यूनाइटेड स्टेट स्पेंट 14% मनी, कहना जो यूनाइटेड स्टेट्स ने उन्हें 14% मनी स्पेंड की, वेयर एज परसेंटेज इनक्रीज टू 15%, 21% एंड 23% इन द केस ऑफ कनेडा यूनाइटेड किंगडम एंड जापान रिस्पैक्टिवली। बहुत ही सोहनी वेरिएशन, सही तरीके वेरिएशन लगी हुई है। ये सब तो पहला आप इन्ना दसता भी जो आप फूड कैटागरी की शुरुआत करते हैं भी यूनाइटेड स्टेट ने फूड कैटागरी के उत्ते 14% मनी स्पेंड की आ, कहना परसेंटेज इनक्रीज होगी, इतने इनक्रीज टू वाली वेरिएशन लगी हुई है 15% के, 21% के, 22% के, कितने इन द केस ऑफ कनेडा किंगडम यूनाइटेड किंगडम जापान, तो पिछले ला वेरिएशन लाती रिस्पैक्टिवली दी भी, क्योंकि रिस्पैक्टिवली का मतलब होंगे भी ऑर्डर वाइज, पहले तो 15 लिखा हुआ तो पहला डाटा कनेडा का, दूजे तो 21 लिखा हुआ दूजा किंगडम का, तीजे तो 23 आ तो तीजा जापान का, यह होंगे रिस्पैक्टिवली दी वेरिएशन का मतलब। बहुत ही सही वेरिएशन लगी हुई है, जाके तुहानू दिखा भी दिना गा। तो पहला जिहड़ा कि आह नीला जा वह यूनाइटेड स्टेट वाले का है ना, अमरीका वाले का, इन्होंने 14% मनी की स्पेंड, उस तो बाद सारे में मनी बढ़ गई है ना, तो आप जिन्हें बधी 15% 20% 23% परसेंटेज इनक्रीज है ना इन द केस ऑफ कनेडा किंगडम तो जापान। बहुत ही सही तरीके वेरिएशन लग गई, आ गई गल समझ। उस तो बाद अगे मूव कर देंगे, अगे कि वेरिएशन लाई हुई आ, कहिंदा भी द एक्सपेंडिचर वाज फ्लक्चुएटेड, इतने आप वेरिएशन लाती अरेंज्ड बिटवीन वाली भी कह दें होंगे, इनू फ्लक्चुएटेड बिटवीन भी कह दें होंगे। द एक्सपेंडिचर की हुंदा गा खर्चा, कहिंदा खर्चा सी फ्लक्चुएट कर रहा सी 20% to 26% दे विच ऑन हाउसिंग सैक्टर इन आल नेशन। फ्लक्चुएट का मतलब की हुंदा भी सब तो लोएस्ट जिहड़ी की वैल्यू आ ते सब तो उपरली जिहड़ी वैल्यू आ वह दस दो, ते विचला डाटा मैनशन करन दी जरूरत नहीं हुंदी। तां तुसीं देखो 20% to 26% ने हाउसिंग दा दसता इहने, तां हाउसिंग दूजे नंबर दे उत्ते आ गई। तां तुसीं देखो भी सब तो लोएस्ट इहदी आपां इसे 20 मान लियो अप्रोक्सीमेट, भी सब तो लोएस्ट 20 आ, सब तो उपर वाली कि 26 है ना, तो यह 26, तो जिहड़ियां विचलियां सी इह दसण दी जरूरत नहीं पई। आपां दसता भी जिहड़ा डाटा वो फ्लक्चुएट कर रहा है भी इहदे विच विच रह रहा है 20% to 26% दे विच जिहड़ा कि एक्सपेंडिचर लग्गिया है हाउसिंग दे उत्ते, ठीक है। तो इहनू आपां फ्लक्चुएटेड बिटवीन वाली वेरिएशन भी कह दें, इहनू रेंज बिटवीन वाली वेरिएशन भी कह दें होंगे। तो पहला बीपी हो गया कंप्लीट, उस तो बाद मूव करते हैं सैकंड बीपी के उत्ते। कहिंदा आफ्टर एनालाइजिंग द फरदर डाटा इट इज़ अपेरेंट दैट, लो जी आ गल होगी, कहिंदा स्पेंडिंग ऑन हैल्थ केयर एंड क्लोथिंग, दो इन्हें कैटागरियां चक लिया, कहिंदा जी स्पेंडिंग आ वह हैल्थ केयर के क्लोथिंग बाय आल कंट्रीज़, मतलब कि दोनों कंट्री के द्वारा, कहना बाय आल कंट्रीज़ रिमेंड अंडर 8%। लो जी बहुत ही सौखे तरीके गल नबेड़ती है, तो मैं तुम्हें दख दसना चाहना रिमेंड अंडर, यानी कि जी अपर वाली लिमिट आ सब तो उपर ली आ वो दस दो भी हाँ भी ये थले थले रही है ना। तो इन्हें कहदी गल कहती, इन्हें बहुत ही मतलब कि थोड़े शब्दों में डाटा नबेड़ता हैल्थ केयर तो क्लोथिंग का, दोनों तुम देखो भी लास्ट के उत्ते इन्हों की पई सी, यह वेरिएशन नोट करी जाओ आपदी, ये देखो भी इतने तुम लास्ट के चीज़ पई अपने को, है ना, हैल्थ केयर पे आ क्लोथिंग पे आ, दो ने इन सब तो उपर वाली कि चीज़ आ नीला जहा, तो यह कि आलमोस्ट 7% to 8% आप अप्रोक्सीमेट 8 लिखता भी जी स्पेंडिंग आ हैल्थ केयर तो क्लोथिंग रिमेंड अंडर, रिमेंड अंडर भी ये थले थले रही है ना, तो 8% के थले थले रही है, तुम देख सकते हो 8 वाला ग्राफ होर किसी ने नहीं टप्पया। हो गई वेरिएशन कंप्लीट, लो जी हूँ डाटा कदा रह गया, ओनली ट्रांसपोर्टेशन का डाटा रह गया, तो हम देखा ट्रांसपोर्टेशन कि वेरिएशन के इन्होंने कंप्लीट किया। लो जी कहिंदा भी अपार्ट फ्रॉम दिस, कहिंदा इनू छड्डो परे, कहिंदा हुण आपां गल करदे आं जापान दी, कहिंदा जापान स्पेंट 10% ऑन ट्रांसपोर्ट सैक्टर, कहिंदा जापान ने 10% स्पेंड करता ट्रांसपोर्ट सैक्टर ते, कहिंदा विच बी कम डबल इन कनेडा, कहिंदा जिहड़ा कि कनेडा दे देश दे विच जाके डबल हो गया, यानी कि डबल का मतलब की हो गया 20% हो गया। आ तुसीं देखो जापान ने किन्ना स्पेंड किया, जापान किहड़ा गया देखना पऊ पहला ध्यान दे नाल, जापान हैगा आह वाला, आ जापान हैगा, सॉरी
ਆ ਜਪਾਨ ਹੈਗਾ, ਜਪਾਨ ਨੇ ਕੀਤਾ 10% ਸਪੈਂਡ। ਕੈਨੇਡਾ ਕਿਹੜਾ ਗਾ, ਆਹ 37 ਜਿਹਾ, ਇਹਨੇ ਕਿੰਨਾ ਕੀਤਾ 20%। ਹੋ ਗਈ ਗੱਲ ਕਲੀਅਰ? ਕਹਿੰਦਾ ਜਪਾਨ ਨੇ ਕੀਤਾ 10% ਅਤੇ ਕੈਨੇਡਾ ਦਾ ਹੋ ਗਿਆ ਦੁੱਗਣਾ, ਡਬਲ ਹੋ ਗਿਆ, ਠੀਕ ਹੈ। ਅਤੇ ਰਹਿ ਕਿਹੜੇ ਕਿਹੜੇ ਗਏ? ਇੱਕ ਰਹਿ ਗਿਆ ਕਿੰਗਡਮ ਅਤੇ ਯੂਨਾਈਟਡ ਸਟੇਟ ਦਾ ਡਾਟਾ ਰਹਿ ਗਿਆ, ਉਹਨੂੰ ਕਿਵੇਂ ਸ਼ੋਅ ਕੀਤਾ ਦੇਖਦੇ ਹਾਂ। ਕਹਿੰਦਾ ਵੇਅਰ ਐਜ, ਕਹਿੰਦਾ ਜਦਕਿ 18% ਮਨੀ ਵਾਸ ਸਪੈਂਟ ਬਾਈ ਯੂਨਾਈਟਡ ਸਟੇਟਸ ਔਨ ਟਰਾਂਸਪੋਰਟੇਸ਼ਨ ਫੋਲੋਡ ਬਾਈ ਦੀ ਵੇਰੀਏਸ਼ਨ ਲਾਤੀ। ਇੱਕ ਚੀਜ਼ ਜਿੱਥੇ ਮਤਲਬ ਕਿ ਇਹਨੇ ਕੀ ਕਿਹਾ, ਕਹਿੰਦਾ 18% ਮਨੀ ਵਾਸ ਸਪੈਂਟ ਬਾਈ ਯੂਨਾਈਟਡ ਸਟੇਟਸ ਔਨ ਟਰਾਂਸਪੋਰਟੇਸ਼ਨ। ਕਹਿੰਦਾ ਕਿ ਮਤਲਬ ਕਿ ਮਨੀ ਸਪੈਂਡ ਜਿਹੜੀ 18% ਉਹ ਯੂਨਾਈਟਡ ਸਟੇਟ ਨੇ ਕੀਤੀ ਆ ਕਾਹਦੇ ਉੱਤੇ, ਟਰਾਂਸਪੋਰਟੇਸ਼ਨ ਦੇ ਉੱਤੇ, ਫੋਲੋਡ ਬਾਈ 15% ਬਾਈ ਯੂਨਾਈਟਡ ਕਿੰਗਡਮ। ਤਾਂ ਇੱਥੇ ਫੋਲੋਡ ਬਾਈ ਦੀ ਵੇਰੀਏਸ਼ਨ ਲੱਗ ਗਈ, ਯਾਨੀ ਕਿ 18% ਅਤੇ 15%, ਤੁਸੀਂ ਦੇਖੋ ਧਿਆਨ ਦੇ ਨਾਲ। ਆ ਪਈ ਆ 18%, ਆ ਪਈ ਆ 15%, ਠੀਕ ਹੈ। ਤਾਂ ਪਹਿਲੇ ਤਾਂ ਕਿਹੜਾ ਸੀ, ਯੂਨਾਈਟਡ ਸਟੇਟ, ਯੂਨਾਈਟਡ ਸਟੇਟ ਨੇ 18 ਕਰਤੀ, ਕਹਿੰਦਾ ਫੋਲੋਡ ਬਾਈ 15% ਬਾਈ ਜਿਹੜਾ ਕਿ ਤੁਹਾਡੀ ਦੂਜੀ ਕੰਟਰੀ ਸੀ ਯੂਨਾਈਟਡ ਕਿੰਗਡਮ। ਇਹ ਹੋ ਗਿਆ ਤੁਹਾਡਾ ਬਾਰ ਗ੍ਰਾਫ ਕੰਪਲੀਟ। ਇਹ ਵੇਰੀਏਸ਼ਨਾਂ ਲਿਖੀ ਜਾਇਓ, ਇਹ ਸਿੰਪਲ ਵੇਰੀਏਸ਼ਨਾਂ ਨੇ, ਤੁਸੀਂ ਦੇਖੋ ਜਿਹੜੇ ਅੱਗੇ ਆਪਾਂ ਟਾਈਪ ਡਿਸਕਸ ਕਰਨੀਆਂ ਨੇ ਉਹਨਾਂ ਵਿੱਚ ਆਲਮੋਸਟ ਇੱਦਾਂ ਦੀਆਂ ਹੀ ਵੇਰੀਏਸ਼ਨ ਆਪਾਂ ਡਿਸਕਸ ਕਰਨੀਆਂ ਨੇ। ਤਾਂ ਹੁਣ ਆਪਣਾ ਬਾਰ ਗ੍ਰਾਫ ਵੀ ਕੰਪਲੀਟ ਹੋ ਚੁੱਕਿਆ, ਅਤੇ ਹੁਣ ਆਪਣੇ ਕੋਲ 3 ਪਾਈ ਚਾਰਟ ਆ ਚੁੱਕੇ ਨੇ। ਪਾਈ ਚਾਰਟ ਵੀ ਕਾਫੀ ਇੰਪੋਰਟੈਂਟ ਟਾਈਪ ਹੁੰਦੀ ਹੈਗੀ ਤੁਹਾਡੇ ਟਾਸਕ 1 ਦੀ। ਤਾਂ ਇਹਦੇ ਵਿੱਚ ਕੀ ਹੈਗਾ, ਜਿਹੜਾ ਵੇਸਟ ਮਟੀਰੀਅਲ ਆ ਉਹਨੂੰ ਕਿਸ ਤਰੀਕੇ ਦੇ ਨਾਲ ਡੀਲ ਕੀਤਾ ਜਾਂਦਾ, ਇਹ ਡਾਟਾ ਮੈਂਸ਼ਨ ਕੀਤਾ ਗਿਆ। 3 ਪਾਈ ਚਾਰਟ ਨੇ, 3 ਹੀ ਕੰਟਰੀਆਂ ਨੇ। ਪਹਿਲੀ ਕੰਟਰੀ ਦਾ ਨੇਮ ਕੀ ਆ, ਰਿਪਬਲਿਕ ਆਫ ਕੋਰੀਆ। ਦੂਜੀ ਕੰਟਰੀ ਦਾ ਨੇਮ ਕੀ ਆ, ਸਵੀਡਨ। ਤੀਜੀ ਦਾ ਕੀ ਆ, ਯੂਨਾਈਟਡ ਕਿੰਗਡਮ। ਹੋ ਗਈ ਗੱਲ ਕਲੀਅਰ? ਮੈਥਡ ਕਿੰਨੇ ਨੇ, 5 ਮੈਥਡ ਯੂਜ਼ ਕਰਦੇ ਆ ਵੇਸਟ ਮਟੀਰੀਅਲ ਨੂੰ ਤਬਾਹ ਕਰਨ ਦੇ ਲਈ, ਵੇਸਟ ਮਟੀਰੀਅਲ ਨੂੰ ਮਤਲਬ ਕਿ ਕਿਸੇ ਤਰੀਕੇ ਕੰਮ ਧੰਦੇ ਲਾਉਣ ਦੇ ਲਈ 5 ਮੈਥਡ ਯੂਜ਼ ਕਰਦੇ ਆ। ਪਹਿਲਾ ਸਟੈਪ ਕੀ ਆ, ਰੀਸਾਈਕਲਿੰਗ ਕਰ ਲੈਂਦੇ ਆ, ਧਰਤੀ ਵਿੱਚ ਦੱਬ ਦਿੰਦੇ ਆ ਅੰਡਰਗਰਾਊਂਡ। ਦੂਜਾ ਡਿਸਟਰੋਏ ਵੇਸਟ ਬਾਏ ਫਾਇਰ, ਇਹਨੂੰ ਇਨ ਜੋ ਵੀ ਲਿਖਿਆ ਇਨਸਾਈਨਰੇਸ਼ਨ, ਉਹ ਪ੍ਰੋਸੈਸ ਆ, ਯਾਨੀ ਕਿ ਅੱਗ ਦੇ ਨਾਲ ਉਹਨੂੰ ਡਿਸਟਰੋਏ ਕਰਦੇ ਆਗੇ। ਉਸ ਤੋਂ ਬਾਅਦ ਕੈਮੀਕਲ ਟ੍ਰੀਟਮੈਂਟ ਕਰ ਲੈਂਦੇ ਆਗੇ, ਡੰਪਿੰਗ ਐਟ ਸੀ, ਯਾਨੀ ਕਿ ਸਮੁੰਦਰ ਦੇ ਵਿੱਚ ਸੁੱਟ ਦਿੰਦੇ ਆ। ਇਹ 5 ਤਰੀਕੇ ਵਰਤਦੇ ਆਗੇ, ਜਿਹੜੀਆਂ ਕੰਟਰੀਜ਼ ਹੈਗੀਆਂ ਨੇ ਆਪਣੇ ਕੋਲ ਹੈਗੀਆਂ ਨੇ 3। ਤਾਂ ਇਹਦੀ ਇੰਟਰੋ ਕੀ ਬਣੂਗੀ, ਕੰਪੈਰੀਜ਼ਨ ਦੇਖੋ ਪਹਿਲਾਂ ਕਾਹਦੇ ਵਿੱਚ ਹੋਇਆ ਆ। ਕੰਪੈਰੀਜ਼ਨ ਇਹਦੇ ਵਿੱਚ ਹੋਇਆ ਹੋਇਆ ਵੀ ਕੰਟਰੀਜ਼ ਕਿਹੜੇ ਮੈਥਡ ਯੂਜ਼ ਕਰਦੀਆਂ ਨੇ, ਹੈ ਨਾ, ਜਿਹੜੇ ਕਿ ਆਪਣੀ ਵੇਸਟ ਮਟੀਰੀਅਲ ਨੂੰ ਡੀਲ ਕਰਨ ਦੇ ਲਈ। ਤਾਂ ਇਹਦੀ ਇੰਟਰੋ ਦੇਖੋ ਕਈ ਕਿਸ ਤਰੀਕੇ ਨਾਲ ਬਣਾਈ ਹੋਈ ਆ। ਕਹਿੰਦਾ ਦੀ ਕੰਪੈਰੀਜ਼ਨ ਬਿਟਵੀਨ ਦਾ ਪਰਸੈਂਟੇਜ ਆਫ ਮੈਥਡ, ਕਹਿੰਦਾ ਪਰਸੈਂਟੇਜ ਆਫ ਮੈਥਡ, ਪਰਸੈਂਟੇਜ ਦੇ ਵਿੱਚ ਕੰਪੈਰੀਜ਼ਨ ਹੋ ਰਿਹਾ, ਹੈ ਨਾ, ਮੈਥਡਸ ਦੇ ਵਿੱਚ ਕੰਪੈਰੀਜ਼ਨ ਹੋ ਰਿਹਾ। ਦੈਟ ਆਰ ਯੂਜ ਟੂ ਡੀਲ ਟਬਿਲ, ਦੈਟ ਆਰ ਯੂਜ ਟੂ ਡੈਲਟ। ਡੈਲਟ ਮਤਲਬ ਕਿ ਇੱਥੇ ਆਪਾਂ ਪਾਸਟ ਲਿਖਿਆ ਹੈਗਾ, ਤਾਂ ਪਾਸਟ ਕਿਉਂਕਿ ਪਾਸਟ ਵਿੱਚ ਹੀ ਉਹ ਡਾਟਾ ਆਇਆ ਸੀ, ਨਹੀਂ ਸੋਰੀ, ਇੱਥੇ ਡੀਲ ਕਿਉਂਕਿ ਇੱਥੇ ਕੋਈ ਵੀ ਈਅਰ ਮੈਂਸ਼ਨ ਨਹੀਂ ਕੀਤਾ ਗਿਆ, ਤੁਸੀਂ ਧਿਆਨ ਨਾਲ ਦੇਖੋ। ਤਾਂ ਇਹਨੂੰ ਆਪਾਂ ਪ੍ਰੈਜੈਂਟ ਦੇ ਵਿੱਚ ਲਿਖਣਾ ਪਊਗਾ, ਦੈਟ ਆਰ ਯੂਜ਼ ਟੂ ਡੀਲ ਵਿਦ, ਹੈ ਨਾ, ਡੀਲ ਦੀ ਬੇਸਡ ਪ੍ਰੋਡਕਟ ਇਨ 3 ਡਿਫਰੈਂਟ ਕੰਟਰੀਜ਼ ਇਜ਼ ਇਲੂਸਟ੍ਰੇਟਡ ਬਾਈ ਪਾਈ ਚਾਰਟ। ਕਿਹਨੇ ਡਾਟਾ ਮੈਂਸ਼ਨ ਸ਼ੋਅ ਕਿਹਨੇ ਕੀਤਾ? ਪਾਈ ਚਾਰਟਸ ਨੇ। ਅਤੇ ਇੱਥੇ ਡਾਟਾ ਹੈਜ਼ ਬੀਨ ਕੈਲੀਬਰੇਟਡ ਇਨ ਪਰਸੈਂਟੇਜ ਲਿਖਣ ਦੀ ਜ਼ਰੂਰਤ ਕਾਹਤੋਂ ਨਹੀਂ ਪਈ, ਕਿਉਂਕਿ ਉੱਤੇ ਹੀ ਦੱਸਤਾ ਵੀ ਜਿਹੜਾ ਕੰਪੈਰੀਜ਼ਨ ਆ ਉਹ ਪਰਸੈਂਟੇਜ ਦੇ ਵਿੱਚ ਹੋਇਆ ਹੋਇਆ ਨਾ। ਤਾਂ ਜਿਹੜੇ ਮੈਥਡ ਯੂਜ਼ ਕੀਤੇ ਜਾਂਦੇ ਹੁੰਦੇ ਆ ਉਹਨਾਂ ਦੇ ਵਿੱਚ ਕੰਪੈਰੀਜ਼ਨ ਦੀ ਗੱਲ ਕਰ ਰਹੇ ਹੈਗੇ। ਤਾਂ ਹੋ ਗਈ ਗੱਲ ਕਲੀਅਰ? ਤਾਂ ਇਸ ਤਰੀਕੇ ਨਾਲ ਆਪਾਂ ਇਹਦੀ ਇੰਟਰੋ ਬਣਾ ਦਿੱਤੀ, ਅਤੇ ਮੈਂ ਤੁਹਾਨੂੰ ਹੁਣ ਦੱਸਿਆ ਵੀ ਇਹਦੇ ਵਿੱਚ ਦੇਖੋ ਹੁਣ ਆਪਾਂ ਇਹਦਾ ਓਵਰਆਲ ਕਿਵੇਂ ਲਿਖਿਆ। ਕਹਿੰਦਾ ਓਵਰਆਲ ਇਟ ਇਜ਼ ਕ੍ਰਿਸਟਲ ਕਲੀਅਰ ਦੈਟ ਇਨ ਰਿਪਬਲਿਕ ਕੋਰੀਆ ਮੋਸਟ ਆਫ ਦਾ ਬੇਸਡ ਪ੍ਰੋਡਕਟ ਇਜ਼ ਮੈਨੇਜਡ ਬਾਈ ਰੀਸਾਈਕਲਿੰਗ, ਵਾਇਲਸ ਡਿਗਿੰਗ ਦਾ ਬੇਸਡ ਪ੍ਰੋਡਕਟ ਅੰਡਰਗਰਾਊਂਡ ਇਜ਼ ਅ ਮੋਸਟਲੀ ਯੂਜ਼ ਮੈਥਡ ਇਨ ਸਵੀਡਨ ਐਂਡ ਯੂਨਾਈਟਡ ਕਿੰਗਡਮ। ਤਾਂ ਹੁਣ ਤੁਸੀਂ ਇੱਥੇ ਦੇਖੋ, ਇਹ ਮੈਂ ਤੁਹਾਨੂੰ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਹੀ ਦੱਸ ਕੇ ਆਇਆ ਵੀ ਜਿਹੜੀ ਆਹ ਵਾਲੇ ਟਾਸਕ ਹੁੰਦੇ ਆ ਇਹਨਾਂ ਦੇ ਵਿੱਚ ਆਪਾਂ ਆਹ ਚੀਜ਼ ਦੇਖਣੀ ਹੁੰਦੀ ਆ ਵੀ ਮੈਜੋਰਟੀ ਜਾਂ ਘੱਟ, ਹੈ ਨਾ, ਵੀ ਜਾਂ ਤਾਂ ਜੇ ਮਤਲਬ ਕਿ ਡਾਟਾ ਜ਼ਿਆਦਾ ਗਾ ਤਾਂ ਫਿਰ ਇਕੱਲਾ ਐਂ ਦੱਸ ਦਿਉ ਵੀ ਜ਼ਿਆਦਾ ਕਾਹਦੇ ਵਿੱਚ ਆ, ਨਾ, ਮਤਲਬ ਕਿ ਇਹ 3 ਪਾਈ ਚਾਰਟ ਨੇ। ਹੁਣ ਜਿੱਥੇ ਸਭ ਤੋਂ ਘੱਟ ਵਾਲਾ ਵੀ ਦੱਸਣ ਮਤਲਬ ਕਿ ਦੱਸਣ ਲੱਗ ਜਾਂਦੇ ਵੀ ਸਭ ਤੋਂ ਘੱਟ ਕਿਹਦੇ ਵਿੱਚ ਹੈਗਾ, ਤਾਂ ਫਿਰ ਕੰਮ ਅੜ ਜਾਣਾ ਸੀ, ਮਤਲਬ ਕਿ ਓਵਰਆਲ ਦੇ ਵਿੱਚ ਹੀ ਖਾਸਾ ਡਾਟਾ ਮੈਂਸ਼ਨ ਹੋ ਜਾਣਾ ਸੀ। ਆਪਾਂ ਐਂ ਦੱਸਦਾ ਵੀ 3 ਕੰਟਰੀ ਦੇ ਵਿੱਚ ਸਭ ਤੋਂ ਜਿਹੜਾ ਮੋਸਟ ਕਾਮਨ ਮੈਥਡ ਆ ਜਿਹੜਾ ਜ਼ਿਆਦਾ ਯੂਜ਼ ਕੀਤਾ ਜਾਂਦਾ ਉਹ ਕਿਹੜਾ ਗਾ। ਤਾਂ ਤੁਸੀਂ ਦੇਖੋ ਕੋਰੀਆ ਦੇ ਵਿੱਚ ਕਿਹੜਾ ਗਾ, ਰੀਸਾਈਕਲਿੰਗ ਆ ਗਈ, ਆਹ ਬਣਿਆ ਹੋਇਆ ਨਾ, ਰੀਸਾਈਕਲਿੰਗ 69% ਆ ਗਈ। ਅਤੇ ਬਾਕੀ ਤੁਸੀਂ ਦੇਖੋ ਵੀ ਜਿਹੜਾ ਕਿ ਯੂਨਾਈਟਡ ਕਿੰਗਡਮ ਆ ਇਹਦੇ ਵਿੱਚ ਕਿਹੜੀ ਹੈਗੀ। ਤਾਂ ਇੱਥੇ ਆਪਾਂ ਓਵਰਆਲ ਪਹਿਲਾਂ ਦੁਬਾਰਾ ਪੜ੍ਹ ਕੇ ਆਉਂਦੇ ਹਾਂ। ਕਹਿੰਦਾ ਓਵਰਆਲ ਇਟ ਇਜ਼ ਕ੍ਰਿਸਟਲ ਕਲੀਅਰ ਦੈਟ ਇਨ ਰਿਪਬਲਿਕ ਆਫ ਕੋਰੀਆ ਮੋਸਟ ਆਫ ਦਾ ਬੇਸਡ ਪ੍ਰੋਡਕਟ ਇਜ਼ ਮੈਨੇਜਡ ਬਾਈ ਰੀਸਾਈਕਲਿੰਗ, ਵਾਈਲ ਡਿਗਿੰਗ ਦਾ ਬੇਸਡ ਪ੍ਰੋਡਕਟ ਅੰਡਰਗਰਾਊਂਡ ਇਜ਼ ਅ ਮੋਸਟਲੀ ਯੂਜ਼ ਮੈਥਡ ਇਨ ਸਵੀਡਨ ਐਂਡ ਯੂਨਾਈਟਡ ਕਿੰਗਡਮ। ਤਾਂ ਡਿਗਿੰਗ ਦੀ ਗੱਲ ਕਰ ਰਹੇ ਨੇ, ਹੈ ਨਾ, ਤਾਂ ਡਿਗਿੰਗ, ਹਾਂ, ਮਤਲਬ ਕਿ ਇੱਥੇ ਥੋੜ੍ਹਾ ਜਿਹਾ ਇਹੋ ਕਰ ਗਏ, ਘੁਮਾ ਗਏ ਜੇ ਰੰਗਾਂ ਦਾ ਉਹ ਕਰ ਗਏ। ਤੁਸੀਂ ਦੇਖੋ ਵੀ ਇੱਥੇ 69% ਕੋਰੀਆ ਦੇ ਵਿੱਚ ਕਿਹੜਾ ਰੀਸਾਈਕਲਿੰਗ ਯੂਜ਼ ਕਰਦੇ ਆਗੇ, ਅਤੇ ਇਹਦੇ ਵਿੱਚ 55% ਅੰਡਰਗਰਾਊਂਡ ਆ, ਆਹੀ ਆ ਨਾ ਅੰਡਰਗਰਾਊਂਡ, ਇਹਦੇ ਵਿੱਚ ਵੀ 55% ਸਭ ਤੋਂ ਜ਼ਿਆਦਾ, ਇਹਦੇ ਵਿੱਚ 82% ਆ। ਯੂਨਾਈਟਡ ਕਿੰਗਡਮ ਅਤੇ ਜਿਹੜਾ ਕਿ ਆਪਣਾ ਆਹ ਵਾਲੀ ਕੰਟਰੀ ਕਿਹੜੀ ਆ, ਸਵੀਡਨ, ਸਵੀਡਨ ਦੇ ਵਿੱਚ ਸਭ ਤੋਂ ਮੋਸਟ ਕਾਮਨ ਮੈਥਡ ਕਿਹੜਾ ਗਾ, ਵੀ ਅੰਡਰਗਰਾਊਂਡ, ਉਹਨੂੰ ਅੰਡਰਗਰਾਊਂਡ ਦੱਬਣਾ ਸਭ ਤੋਂ ਕਾਮਨ ਮੈਥਡ ਆ। ਹੋ ਗਈ ਗੱਲ ਕਲੀਅਰ? ਹੁਣ ਆਪਾਂ ਡਾਟਾ ਮੈਂਸ਼ਨ ਕਰਨਾ ਬਹੁਤ ਹੀ ਧਿਆਨ ਦੇ ਨਾਲ।
ਤਾਂ ਹੁਣ ਆਪਾਂ ਸਟਾਰਟਿੰਗ ਕਰਾਂਗੇ। ਵੇਰੀਏਸ਼ਨਾਂ ਉਹੀ ਲੱਗਣੀਆਂ ਨੇ, ਰਿਸਪੈਕਟਿਵਲੀ ਫੋਲੋਡ ਬਾਏ ਡਿਫਰੈਂਸ ਫਲਕਚੁਏਟਡ ਬਿਟਵੀਨ ਸੇਮ ਆਈਡੈਂਟੀਕਲ ਡਬਲ ਹੋ ਗਿਆ, ਉਹੀ ਵੇਰੀਏਸ਼ਨਾਂ ਯੂਜ਼ ਕਰਨੀਆਂ ਨੇ। ਕੋਈ ਆਪਾਂ ਕੋਈ ਇੱਕ ਅੱਧੀ ਵੇਰੀਏਸ਼ਨ ਨਿਊ ਆ ਸਕਦੀ ਹੈ, ਉਹ ਕਾਪੀ ਉੱਤੇ ਲਿਖ ਲਿਆ ਕਰੋ, ਠੀਕ ਹੈ। ਤਾਂ ਹੁਣ ਸਟਾਰਟਿੰਗ ਕਰਦੇ ਹਾਂ, ਉਹੀ ਗੱਲ ਹੋ ਗਈ ਵੀ ਚਾਰ ਤਿੰਨ ਚਾਰ ਤਰੀਕਿਆਂ ਦੇ ਨਾਲ ਲਾਈਨ ਸਟਾਰਟ ਹੋ ਸਕਦੀ ਹੈਗੀ। ਤਾਂ ਇੱਥੇ ਵੀ ਆਪਾਂ ਦੱਸ ਦਿੰਦੇ ਤੁਹਾਨੂੰ, ਇੱਕ ਤਾਂ ਕੰਟਰੀ ਦੇ ਨੇਮ ਤੋਂ ਲਾਈਨ ਸਟਾਰਟ ਹੋ ਜੂਗੀ, ਹੈ ਨਾ। ਇੱਥੇ ਆਪਣੇ ਕੋਲ ਰਾਹ ਥੋੜ੍ਹੇ ਜਿਹੇ ਘੱਟ ਨੇ, ਪਰ ਫਿਰ ਵੀ ਕੋਈ ਚੱਕਰ ਨਹੀਂ। ਕੰਟਰੀ ਦੇ ਨੇਮ ਤੋਂ ਲਾਈਨ ਸਟਾਰਟ ਹੋ ਜੂ, ਐਕਟੀਵਿਟੀ ਦੇ ਨੇਮ ਤੋਂ ਲਾਈਨ ਸਟਾਰਟ ਹੋ ਜੂ, ਪਰਸੈਂਟੇਜ ਤੋਂ ਲਾਈਨ ਸਟਾਰਟ ਹੋ ਜੂ, ਅਤੇ ਕਿਹੜਾ ਸਬਜੈਕਟ ਤੁਹਾਡੀ ਸਟੇਟਮੈਂਟ ਦੇ ਵਿੱਚ ਲਿਖਿਆ ਉਹ ਤੋਂ ਲਾਈਨ ਸਟਾਰਟ ਹੋ ਜੂ। ਇੱਥੇ ਚਾਰ ਤਰੀਕਿਆਂ ਦੇ ਲਾਈਨ ਸਟਾਰਟ ਹੋ ਜੂ, ਪਰ ਇੱਥੇ ਉਹ ਵੀ ਕਰ ਸਕਦੇ ਹਾਂ ਦੇਰ ਬਾਅਦ ਦਾ ਡਿਫਰੈਂਸ ਆਫ, ਵੀ ਡਿਫਰੈਂਸ ਕਿੰਨਾ ਗਾ। ਇਹ ਵੀ ਕਿਸੇ ਇਹ ਨਵੇਂ ਤਰੀਕੇ ਨਾਲ ਲਾਈਨ ਸਟਾਰਟ ਹੋ ਜਾਂਦੀ ਹੁੰਦੀ ਹੈ। ਪੰਜ ਤਰੀਕਿਆਂ ਨਾਲ ਲਾਈਨ ਸਟਾਰਟ ਕਰ ਸਕਦੇ ਹਾਂ। ਹੋ ਗਈ ਗੱਲ ਕਲੀਅਰ? ਤਾਂ ਹੁਣ ਆਪਾਂ ਕਮੈਂਸਿੰਗ ਫਰੋਮ ਦਾ ਰੀਸਾਈਕਲਿੰਗ ਐਕਟੀਵਿਟੀ ਤੋਂ ਜਿਹੜੀ ਕਿ ਸਟਾਰਟ ਕਰ ਲਈ ਨੇ, ਕਹਿੰਦਾ ਰੀਸਾਈਕਲਿੰਗ ਮੈਥਡ ਤੋਂ ਜੀ ਗੱਲ ਕਰੀਏ, ਕਹਿੰਦਾ 69% ਆਫ ਵੇਸਟ ਪ੍ਰੋਡਕਟ ਇਜ਼ ਹੈਂਡਲਡ, ਇਜ਼ ਹੈਂਡਲਡ ਦਾ ਮਤਲਬ ਕੀ ਆ, ਇਜ਼ ਲੱਗਿਆ ਹੋਇਆ, ਵਰਬ ਦੀ ਥਰਡ ਫਾਰਮ ਲੱਗੀ ਹੋਈ ਆ, ਪ੍ਰੈਜੈਂਟ ਸਿੰਪਲ ਦਾ ਰੂਲ ਆ, ਇਜ਼ ਐੱਮ ਆਰ ਦੇ ਨਾਲ ਵਰਬ ਦੀ ਥਰਡ ਫਾਰਮ ਲੱਗਦੀ ਹੁੰਦੀ ਆ ਪੈਸਿਵ ਦੇ ਵਿੱਚ। ਪ੍ਰੈਜੈਂਟ ਇਨਡੈਫੀਨੇਟ ਦਾ ਰੂਲ ਆ ਜਿਹੜਾ ਕਿ ਉਹਦਾ ਹੁੰਦਾ ਗਾ ਪੈਸਿਵ ਵੋਇਸ ਦਾ, ਹੈ ਨਾ। ਪਰ ਊਂ ਜਿਹੜਾ ਦੂਜਾ ਰੂਲ ਹੁੰਦਾ ਗਾ ਉਹਦੇ ਵਿੱਚ ਤਾਂ ਐਸ ਆਈ ਐਸ ਵਰਬ ਦੀ ਫਸਟ ਫਾਰਮ ਦੇ ਲੱਗਦੀ ਹੁੰਦੀ ਆ ਟੈਂਸ ਵਾਲਾ, ਪਰ ਪੈਸਿਵ ਦਾ ਜਿਹੜਾ ਕਿ ਸਿੰਪਲ ਦਾ ਰੂਲ ਆ ਉਹ ਇਹ ਹੈਗਾ, ਇਜ਼ ਐੱਮ ਆਰ ਦੇ ਨਾਲ ਵਰਬ ਦੀ ਥਰਡ ਫਾਰਮ। ਤਾਂ ਇਹਦੇ ਕਰਕੇ ਇੱਥੇ ਇਜ਼ ਹੈਂਡਲ ਲਿਖਿਆ ਹੋਇਆ, ਹੈ ਨਾ। ਕਹਿੰਦਾ 69% ਜਿਹੜਾ ਵੇਸਟ ਪ੍ਰੋਡਕਟ ਆ ਉਹ ਹੈਂਡਲ ਕੀਤਾ ਜਾਂਦਾ ਬਾਏ ਦਿਸ ਮੈਥਡ, ਕਿਹੜਾ ਮੈਥਡ ਆ, ਰੀਸਾਈਕਲਿੰਗ ਮੈਥਡ ਦੇ ਨਾਲ, ਇਨ ਰਿਪਬਲਿਕ ਆਫ ਕੋਰੀਆ। ਰਿਪਬਲਿਕ ਆਫ ਕੋਰੀਆ ਦੇ ਵਿੱਚ 70% ਵੇਸਟ ਮਟੀਰੀਅਲ ਹੈਂਡਲ ਕੀਤਾ ਜਾਂਦਾ ਹੈਗਾ ਰੀਸਾਈਕਲਿੰਗ ਦੇ ਨਾਲ। ਹਾਊਐਵਰ ਲੱਗਿਆ ਇਹਨਾਂ ਦੀ ਪਰਸੈਂਟੇਜ ਡਿਕਰੀਜਸ ਟੂ 25% ਇਨ ਸਵੀਡਨ। ਕਹਿੰਦਾ ਵੀ ਜਿਹੜੀ ਕਿ ਪਰਸੈਂਟੇਜ ਆ ਉਹ 25% ਸਵੀਡਨ ਦੇ ਵਿੱਚ ਡਿਕਰੀਜ਼ ਕਰ ਗਈ। ਤਾਂ ਤੁਸੀਂ ਇਹ ਦੇਖੋ, ਰੀਸਾਈਕਲਿੰਗ ਇਹਨਾਂ ਦੋ ਦੇ ਵਿੱਚ ਹੀ ਯੂਜ਼ ਹੋਇਆ ਸੀ, ਕਿਉਂਕਿ ਜਿਹੜਾ ਕਿ ਯੂਨਾਈਟਡ ਕਿੰਗਡਮ ਵਿੱਚ ਇਹ ਰੀਸਾਈਕਲਿੰਗ ਯੂਜ਼ ਨਹੀਂ ਕਰਦੇ ਹੈਗੇ। ਤਾਂ ਪਰ ਰੀਸਾਈਕਲਿੰਗ ਦਾ ਡਾਟਾ ਮੈਂਸ਼ਨ ਕਰਤਾ, ਕਹਿੰਦਾ 70% ਡਾਟਾ ਜਿਹੜਾ ਕਿ 70% ਜਿਹੜਾ ਕਿ ਵੇਸਟ ਮਟੀਰੀਅਲ ਆ ਉਹ ਤਬਾਹ ਕੀਤਾ ਜਾਂਦਾ, ਡਿਸਟਰੋਏ ਕੀਤਾ ਜਾਂਦਾ, ਮਤਲਬ ਕਿ ਰੀਸਾਈਕਲਿੰਗ ਉਹਨੂੰ ਦੁਬਾਰਾ ਵਰਤ ਲੈਂਦੇ ਆ, ਉਹਨੂੰ ਡੀਲ ਕਰਦੇ ਆ, ਵਿੱਚ ਪਰਸੈਂਟੇਜ ਡਿਕਰੀਜਸ ਟੂ 25%। ਤਾਂ ਡਿਕਰੀਜ ਟੂ ਵਾਲੀ ਵੇਰੀਏਸ਼ਨ ਲੱਗ ਗਈ, 25% ਜਿਹੜੀ ਪਰਸੈਂਟੇਜ ਆ ਉਹ ਡਿਕਰੀਜ਼ ਕਰ ਜਾਂਦੀ ਹੈ ਸਵੀਡਨ ਦੇ ਵਿੱਚ। ਹੋ ਗਈ ਗੱਲ ਕਲੀਅਰ? ਸਿੰਪਲ ਵੇਰੀਏਸ਼ਨ ਹੋ ਗਈ। ਤਾਂ ਅੱਗੇ ਦੇਖਦੇ ਹਾਂ ਡਾਟਾ ਕਿਹੜਾ ਕਿਸ ਤਰੀਕੇ ਨਾਲ ਮੈਂਸ਼ਨ ਹੋਇਆ। ਕਹਿੰਦਾ ਫਰਦਰ ਮੋਰ ਦਾ ਕਨੈਕਟਰ, ਕਹਿੰਦਾ ਵੇਸਟ ਪ੍ਰੋਡਕਟਸ ਆਰ ਡੈਲਟ ਬਾਏ ਅੰਡਰਗਨ ਇਜ਼ 22%, 22%, 55%, ਐਂਡ 82% ਇਨ ਰਿਪਬਲਿਕ ਆਫ ਕੋਰੀਆ, ਸਵੀਡਨ ਐਂਡ ਯੂਨਾਈਟਡ ਕਿੰਗਡਮ। ਤਾਂ ਜਿਹੜੀ ਆਹ ਵਾਲੀ ਐਕਟੀਵਿਟੀ ਸੀ ਅੰਡਰਗਰਾਊਂਡ ਵਾਲੀ, ਧਰਤੀ 'ਚ ਦੱਬਣ ਵਾਲੀ, ਤਾਂ ਇਹ ਤਿੰਨੇ ਕੰਟਰੀ ਵਿੱਚ ਯੂਜ਼ ਕੀਤੀ ਜਾਂਦੀ ਸੀ। ਇਹਦੇ ਕਰਕੇ ਮੈਂ ਤਿੰਨਾਂ ਦਾ ਡਾਟਾ ਮੈਂਸ਼ਨ ਕਰਤਾ ਰਿਸਪੈਕਟਿਵਲੀ ਦੀ ਵੇਰੀਏਸ਼ਨ ਲਾ ਕੇ। ਪਹਿਲਾਂ ਕੀ ਲਿਖਤਾ 22%, 55%, 82%, ਉਸ ਤੋਂ ਬਾਅਦ ਕੰਟਰੀਆਂ ਦੱਸਦੀਆਂ ਆਰਡਰ ਵਾਈਜ਼, ਵੀ ਜਿਹੜਾ ਪਹਿਲਾ ਡਾਟਾ ਗਾ ਉਹ ਰਿਪਬਲਿਕ ਆਫ ਕੋਰੀਆ ਦਾ, ਦੂਜਾ ਸਵੀਡਨ ਦਾ, ਤੀਜਾ ਯੂਨਾਈਟਡ ਕਿੰਗਡਮ ਦਾ, ਅਤੇ ਰਿਸਪੈਕਟਿਵਲੀ ਦਾ ਮਤਲਬ ਕੀ ਆ ਵੀ ਆਰਡਰ ਵਾਈਜ਼। ਤਾਂ ਤੁਸੀਂ ਦੇਖ ਵੀ ਸਕਦੇ ਹੋਗੇ। ਤਾਂ ਅੰਡਰਗਰਾਊਂਡ ਕਿਹੜਾ ਸੀ? ਆਹ ਦੇਖੋ, ਅੰਡਰਗਰਾਊਂਡ ਹਰ ਇੱਕ ਵਿੱਚ ਯੂਜ਼ ਹੋਇਆ ਹੋਇਆ। ਇਹਦੇ ਵਿੱਚ ਕਿੰਨਾ ਸੀ? 22 ਸੀ, 55 ਸੀ, ਇਹਦੇ ਵਿੱਚ 82 ਸੀ। ਹੋ ਗਈ ਗੱਲ ਕਲੀਅਰ? ਰਿਸਪੈਕਟਿਵਲੀ ਦੀ ਵੇਰੀਏਸ਼ਨ ਲੱਗ ਗਈ। ਤਾਂ ਇੰਨਾ ਕੁ ਡਾਟਾ ਹੋ ਗਿਆ ਮੈਂਸ਼ਨ। ਤਾਂ ਹੁਣ ਆਪਣਾ ਡਾਟਾ ਬਹੁਤ ਹੀ ਘੱਟ ਰਹਿ ਗਿਆ, ਇੱਕ ਤਾਂ ਫਾਇਰ ਵਾਲਾ ਰਹਿ ਗਿਆ, ਅਤੇ ਫਾਇਰ ਵੀ ਸਾਰਿਆਂ ਵਿੱਚ ਯੂਜ਼ ਹੋਈ ਹੋਈ ਆ, ਹੈ ਨਾ। ਤਾਂ ਦੇਖਦੇ ਹਾਂ ਕਿਵੇਂ ਹੁਣ ਆਪਾਂ ਡਾਟਾ ਮੈਂਸ਼ਨ ਕਰਾਂਗੇ। ਸੈਕਿੰਡ ਬੀਬੀ ਦੇ ਉੱਤੇ ਆ ਚੁੱਕੇ ਹਾਂਗੇ। ਕਹਿੰਦਾ ਮੂਵਿੰਗ ਫਰਦਰ, ਕਹਿੰਦਾ ਜੇ ਫਰਦਰ ਮੂਵ ਕਰੀਏ, ਕਹਿੰਦਾ 9%, ਇੱਥੇ ਪਰਸੈਂਟੇਜ ਤੋਂ ਲਾਈਨ ਸਟਾਰਟ ਹੋ ਗਈ। ਕਹਿੰਦਾ 9% ਵੇਸਟ ਪ੍ਰੋਡਕਟ ਇਜ਼ ਡਿਸਟਰੋਇਡ ਬਾਏ ਫਾਇਰ। ਕਹਿੰਦਾ 9% ਜਿਹੜਾ ਵੇਸਟ ਪ੍ਰੋਡਕਟ ਆ ਉਹਨੂੰ ਕਿਹਦੇ ਨਾਲ ਡਿਸਟਰੋਏ ਕੀਤਾ? ਇੱਥੇ ਇਜ਼ ਲਾਇਆ ਹੋਇਆ, ਹੈ ਨਾ, ਕਿਉਂਕਿ ਮੈਂ ਜਿਹੜੀ ਕਿ ਲਿਖ ਰਿਹਾ ਸੀ ਉਹ ਲਿਖ ਰਿਹਾ ਸੀ ਡਿਸਟਰੋਇਡ ਲਿਖ, ਬਰਫ ਦੀ ਸੈਕਿੰਡ ਫਾਰਮ ਲਿਖ ਰਿਹਾ ਸੀ, ਹੈ ਨਾ, ਕਿਉਂਕਿ ਡਿਸਟਰੋਏ ਦੀ ਸੈਕਿੰਡ ਫਾਰਮ ਅਤੇ ਥਰਡ ਫਾਰਮ ਸੇਮ ਹੀ ਹੁੰਦੀ ਹੈਗੀ। ਤਾਂ ਇਹ ਇੱਕ ਪਾਸਟ ਦਾ ਬਣ ਗਿਆ, ਕਿਉਂਕਿ ਮੈਂ ਤਾਂ ਲਿਖਣਾ ਸੀ ਪੈਸਿਵ ਦੇ ਵਿੱਚ, ਤਾਂ ਇਹਦੇ ਕਰਕੇ ਇਜ਼ ਲੱਗਿਆ, ਇਸ ਦੇ ਨਾਲ ਬਰਫ ਦੀ ਥਰਡ ਫਾਰਮ, ਤਾਂ ਇਹ ਪ੍ਰੈਜੈਂਟ ਵਿੱਚ ਬਣ ਗਿਆ, ਠੀਕ ਹੈ। ਕਹਿੰਦਾ 9% ਵੇਸਟ ਪ੍ਰੋਡਕਟ ਇਜ਼ ਡਿਸਟਰੋਇਡ ਬਾਏ ਫਾਇਰ ਇਨ ਰਿਪਬਲਿਕ ਆਫ ਕੋਰੀਆ, ਫੋਲੋਡ ਬਾਏ ਲੱਗ ਗਿਆ ਜੀ। ਤਾਂ ਜਿਹੜਾ ਫਾਇਰ ਦੇ ਨਾਲ, ਫਾਇਰ ਦੋ ਕੰਟਰੀ ਵਿੱਚ ਯੂਜ਼ ਹੋਇਆ, ਇੱਕ ਰਿਪਬਲਿਕ ਆਫ ਕੋਰੀਆ ਵਿੱਚ ਯੂਜ਼ ਹੋਇਆ, ਇੱਕ ਸਵੀਡਨ ਵਿੱਚ ਹੋਇਆ, ਹੈ ਨਾ। ਤਾਂ ਇੱਥੇ ਆਪਾਂ ਨੂੰ ਕਿਹੜੀ ਚੀਜ਼ ਦੁਬਾਰਾ ਲਿਖਣ ਦੀ ਜ਼ਰੂਰਤ ਨਹੀਂ ਪਈ? ਵੀ ਜਿਹੜੀ ਐਕਟੀਵਿਟੀ ਦਾ ਨਾਮ ਉਹ ਸੇਮ ਰਹਿ ਗਈ, ਉਹ ਚੀਜ਼ ਕਾਮਨ ਰਹਿ ਗਈ, ਫੋਲੋਡ ਬਾਏ ਅਤੇ ਰਿਸਪੈਕਟਲੀ ਦੀ ਵੇਰੀਏਸ਼ਨ ਦੇ ਵਿੱਚ ਇੱਕ ਚੀਜ਼ ਕਾਮਨ ਹੋਣੀ ਚਾਹੀਦੀ ਆ। ਇੱਥੇ ਕਾਮਨ ਕੀ ਆ? ਐਕਟੀਵਿਟੀ, ਉਹ ਜਿਹੜਾ ਮੈਥਡ ਆ ਉਹ ਕਾਮਨ ਆ। ਰਿਪਬਲਿਕ ਆਫ ਕੋਰੀਆ ਦੇ ਵਿੱਚ 9% ਅਤੇ ਫੋਲੋਡ ਬਾਏ 20% ਇਨ ਸਵੀਡਨ, ਠੀਕ ਹੈ। ਤਾਂ ਇਹ ਵੇਰੀਏਸ਼ਨ ਨੂੰ ਵੀ ਧਿਆਨ ਦੇ ਨਾਲ ਲਿਖ ਲਿਓ, ਇਹ ਮੈਂ ਤੁਹਾਨੂੰ ਜਾ ਕੇ ਦਿਖਾਉਣਾ। ਆਹ ਦੇਖੋ ਧਿਆਨ ਦੇ ਨਾਲ, 9% ਹੈਗੀ ਸੀ ਆਪਣੀ ਕਿ ਜਿਹੜਾ ਪਹਿਲੀ ਕੰਟਰੀ ਕਿਹੜੀ ਹੈਗੀ ਉਹ ਰਿਪਬਲਿਕ ਆਫ ਕੋਰੀਆ, ਅਤੇ ਦੂਜੀ ਹੈਗੀ ਸੀ 20%। ਮਤਲਬ ਕਿ ਇਹ ਜਿਹੜੇ ਦੋਨਾਂ ਦਾ ਡਾਟਾ ਆਲਮੋਸਟ ਆਪਾਂ ਕਵਰ ਕਰਤਾ। ਰੀਸਾਈਕਲਿੰਗ ਪਹਿਲਾਂ ਦੱਸਤੀ ਸੀ, ਉਸ ਤੋਂ ਬਾਅਦ ਜਿਹੜਾ ਕਿ ਅੰਡਰਗਰਾਊਂਡ ਰਿਸਪੈਕਟਿਵਲੀ ਨੂੰ ਦੱਸਤਾ, ਅਤੇ ਇਹ ਵਾਲਾ ਡਾਟਾ ਸੀ ਫੋਲੋਡ ਬਾਏ ਨੂੰ ਦੱਸਤਾ। ਰਿਸਪੈਕਟਿਵਲੀ ਅਤੇ ਫੋਲੋਡ ਬਾਏ ਦੀ ਵੇਰੀਏਸ਼ਨ ਕਦੇ ਵੀ 1 BP ਵਿੱਚ ਨਾ ਲਗਾਓ, ਇਹ ਇੱਕੋ ਜਿੱਕਰੀਆਂ ਵੇਰੀਏਸ਼ਨਾਂ ਹੁੰਦੀਆਂ ਨੇ। 1 BP ਵਿੱਚ ਰਿਸਪੈਕਟਿਵਲੀ ਐਡ ਕਰ ਸਕਦੇ ਹੋ, 2 BP ਵਿੱਚ ਫੋਲੋਡ ਬਾਏ। ਹੋ ਗਈ ਗੱਲ ਕਲੀਅਰ? ਡਾਟਾ ਬਸ ਇਹਦਾ ਥੋੜ੍ਹਾ ਜਿਹਾ ਰਹਿ ਗਿਆ, ਇਹ ਦੇਖਦੇ ਹਾਂ ਹੁਣ ਕਿੱਦਾਂ ਮੈਂਸ਼ਨ ਕਰਾਂਗੇ।
ਕਹਿੰਦਾ ਦੇਰ ਇਜ਼ ਅ ਨੋ ਡਿਫਰੈਂਸ। ਤਾਂ ਇੱਥੋਂ ਦੇਖੋ ਨਾ ਵੀ ਮੈਂ ਤੁਹਾਨੂੰ ਕਿਹਾ ਸੀ ਵੀ ਇੱਕ ਦੇਰ ਇਜ਼ ਤੋਂ ਲਾਈਨ ਸਟਾਰਟ ਹੋ ਜਾਂਦੀ ਹੁੰਦੀ ਆ, ਤਾਂ ਇਹ ਵੀ ਇੱਕ ਨਿਊ ਚੀਜ਼ ਹੋ ਗਈ, ਤਾਂ ਇਸ ਤਰੀਕੇ ਨਾਲ ਆਪਾਂ ਲਾਈਨ ਸਟਾਰਟ ਕਰ ਲਾਂਗੇ। ਕਹਿੰਦਾ ਦੇਰ ਇਜ਼ ਅ ਨੋ ਡਿਫਰੈਂਸ ਬਿਟਵੀਨ ਦਾ ਪਰਸੈਂਟਾਈਲ, ਪਰਸੈਂਟਾਈਲ ਇਜ਼ ਅ ਸਿਨੋਨਿਮ ਆਫ ਪਰਸੈਂਟੇਜ, ਕਹਿੰਦਾ ਕੋਈ ਵੀ ਡਿਫਰੈਂਸ ਨਹੀਂ ਸੀ ਕਾਹਦੇ ਵਿੱਚ, ਬਿਟਵੀਨ ਦਾ ਪਰਸੈਂਟਾਈਲ ਆਫ ਵੇਸਟ ਪ੍ਰੋਡਕਟ ਦੈਟ ਵਰ ਦੈਟ ਆਰ ਡੈਮੋਲਿਸ਼ਡ ਬਾਏ ਕੈਮੀਕਲਸ ਐਂਡ ਡੰਪਿੰਗ ਐਟ ਸੀ। ਕਹਿੰਦਾ ਡੰਪਿੰਗ ਐਟ ਸੀ ਅਤੇ ਕੈਮੀਕਲ ਦੇ ਨਾਲ ਜਿਹੜਾ ਵੇਸਟ ਪ੍ਰੋਡਕਟ ਜਿਹੜਾ ਕਿ ਉਹ ਡਿਸਟਰੋਏ ਕੀਤਾ ਜਾਂਦਾ, ਡੈਮੋਲਿਸ਼ ਕੀਤਾ ਜਾਂਦਾ, ਕਹਿੰਦਾ ਉਹਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਸੀ। ਤਾਂ ਇੱਥੇ ਤੁਸੀਂ ਦੇਖੋ ਕੰਟਰੀ ਦਾ ਨੇਮ ਆਪਾਂ ਲਿਖਿਆ, ਕੰਟਰੀ ਦਾ ਨੇਮ ਲਿਖਣਾ ਭੁੱਲ ਗਏ, ਆਹ ਲਿਖਿਆ ਹੋਇਆ ਇਨ ਯੂਨਾਈਟਿਡ ਕਿੰਗਡਮ, ਪਿੱਛੇ ਲਿਖਿਆ ਹੋਇਆ ਵੀ ਯੂਨਾਈਟਿਡ ਕਿੰਗਡਮ ਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ ਸੀ। ਤਾਂ ਤੁਸੀਂ ਦੇਖੋ ਯੂਨਾਈਟਿਡ ਕਿੰਗਡਮ ਦਾ ਹੀ ਡਾਟਾ ਰਹਿ ਗਿਆ, ਤਾਂ ਇਹ ਦੇਖੋ ਧਿਆਨ ਦੇ ਨਾਲ, ਇਹ ਵੀ 8% ਆ, ਇਹ ਵੀ 8% ਆ, ਠੀਕ ਹੈ। ਇਹ ਕਿਹੜਾ ਗਾ ਕੈਮੀਕਲ ਨੇ, ਇਹ ਕਿਹੜਾ ਗਾ ਡੰਪਿੰਗ ਐਟ ਸੀ ਆ, ਹੈ ਨਾ। ਤਾਂ ਕਹਿੰਦਾ ਦੇਰ ਵਾਜ਼ ਅ ਨੋ ਡਿਫਰੈਂਸ ਇਨ ਦਾ ਮੈਥਡ, ਕਿਵੇਂ ਲਿਖਿਆ ਹੋਇਆ ਧਿਆਨ ਨਾਲ ਦੇਖੋ ਮੜਕ, ਕਹਿੰਦਾ ਦੇਰ ਇਜ਼ ਅ ਨੋ ਡਿਫਰੈਂਸ ਬਿਟਵੀਨ ਦਾ ਪਰਸੈਂਟਾਈਲ ਆਫ ਵੇਸਟ ਪ੍ਰੋਡਕਟ ਦੈਟ ਆਰ ਡੈਮੋਲਿਸ਼ਡ ਬਾਏ ਕੈਮੀਕਲ, ਜਿਹਨਾਂ ਨੂੰ ਡੈਮੋਲਿਸ਼ ਕੀਤਾ ਜਾਂਦਾ, ਤਬਾਹ ਕੀਤਾ ਜਾਂਦਾ ਕਾਹਦੇ ਨਾਲ, ਕੈਮੀਕਲ ਦੇ ਨਾਲ ਜਾਂ ਫਿਰ ਸੀ ਦੇ ਵਿੱਚ ਸੈੱਟ ਕੇ ਉਹਨੂੰ ਡਿਸਟਰੋਏ ਕੀਤਾ ਜਾਂਦਾ, ਉਹਦੇ ਵਿੱਚ ਕੋਈ ਵੀ ਡਿਫਰੈਂਸ ਨਹੀਂ, ਹੈ ਨਾ। ਉਸ ਤੋਂ ਬਾਅਦ ਅੱਗੇ ਆਪਣਾ ਇੱਕ ਥੋੜ੍ਹਾ ਜਿਹਾ ਰਹਿ ਗਿਆ, ਵਾਈਲ ਓਨਲੀ 2% ਵੇਸਟ ਪ੍ਰੋਡਕਟ ਡੈਲਟ ਬਾਏ, ਡੈਲਟ ਨਹੀਂ ਆਉਣਾ ਗਾ ਇੱਥੇ, ਡੈਲਟ ਗਲਤ ਲੱਗਿਆ ਹੋਇਆ ਵੈਸੇ, ਡੀਲ ਡਿਸਟਰੋਏ ਲਿਖ ਸਕਦੇ ਸੀ, ਡੈਮੋਲਿਸ਼ ਲਿਖ ਸਕਦੇ ਸੀ, ਹੈ ਨਾ। ਕਹਿੰਦਾ ਓਨਲੀ 2% ਵੇਸਟ ਪ੍ਰੋਡਕਟ ਡੀਲ ਬਾਏ ਜਾਂ ਡਿਸਟਰੋਏ ਬਾਏ ਫਾਇਰਿੰਗ ਇਨ ਦ ਇਨ ਦਿਸ ਕੰਟਰੀ। ਕਹਿੰਦਾ ਵੀ ਜਿਹੜਾ ਕਿ ਓਨਲੀ 2% ਹੀ ਜਿਹੜਾ ਕਿ ਫਾਇਰਿੰਗ ਦੇ ਨਾਲ ਉਹਨੂੰ ਡੈਮੋਲਿਸ਼ ਕੀਤਾ ਜਾਂਦਾ, ਆਹ ਦੇਖੋ ਧਿਆਨ ਦੇ ਨਾਲ, ਫਾਇਰਿੰਗ ਦੇ ਨਾਲ ਓਨਲੀ 2% ਹੀ ਸੀ ਜਿਹੜਾ ਕਿ ਇਹਨਾਂ ਨੇ ਮੈਂਸ਼ਨ ਕੀਤਾ। ਹੋ ਗਈ ਗੱਲ ਕਲੀਅਰ? ਤਾਂ ਇਹ ਆਪਣੇ 3 ਹੋ ਗਈਆਂ, ਆਪਣੀ ਡਾਇਗਰਾਮ ਹੋ ਗਈ, ਆਪਣਾ ਜਿਹੜਾ ਕਿ ਇੱਕ ਹੋਰ ਹੋ ਗਿਆ ਆਪਣਾ ਪਾਈ ਚਾਰਟ ਵੀ ਹੋ ਗਏ, ਅਤੇ ਬਾਕੀ ਆਪਾਂ ਇੱਕ ਬਾਰਗ੍ਰਾਫ ਵੀ ਕਰ ਲਿਆ। ਰਹਿ ਕਿਹੜੇ ਗਏ? ਲਾਈਨ ਰਹਿ ਗਈ, ਉਸ ਤੋਂ ਇਲਾਵਾ ਆਪਣਾ ਜੋ ਰਹਿ ਗਿਆ ਉਹ ਆਪਾਂ ਦੇਖਦੇ, ਹੁਣ ਆਪਾਂ ਦੇਖਦੇ ਵੀ ਕਿਹੜੀ ਟਾਈਪ ਆਪਾਂ ਡਿਸਕਸ ਕਰੀਏ। ਅਤੇ ਹੁਣ ਆਪਾਂ ਆ ਚੁੱਕੇ ਹਾਂ ਕਿ ਆਪਣੇ ਟੇਬਲ ਦੇ ਉੱਤੇ, ਹੈ ਨਾ। ਟੇਬਲ ਵੀ ਕਾਫੀ ਦੇਖਿਆ ਜਾਂਦਾ, ਤਾਂ ਮੋਸਟਲੀ ਮਤਲਬ ਕਿ ਜੇ ਆਪਾਂ ਕਹੀਏ ਵੀ ਟਾਸਕ ਟੂ ਜੇ ਡਿਸਕਸ ਬੋਥ ਵਿਊ ਅਤੇ ਓਪੀਨੀਅਨ ਟ੍ਰੈਂਡਿੰਗ ਦੇ ਵਿੱਚ ਹੁੰਦਾ, ਤਾਂ ਟੇਬਲ ਟਾਸਕ 1 ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਹੁੰਦਾ ਨਾ, ਟਾਸਕ 1 ਦੇ ਵਿੱਚ ਟੇਬਲ ਬਹੁਤ ਆਉਂਦਾ ਹੁੰਦਾ ਗਾ, ਤਾਂ ਟੇਬਲ ਨੂੰ ਡਿਸਕਸ ਕਰਨਾ ਬਹੁਤ ਜ਼ਰੂਰੀ ਆ। ਟੇਬਲ ਕਾਹਦੇ ਬਾਰੇ ਡਾਟਾ ਸ਼ੋ ਕਰ ਰਿਹਾ? ਦੀ ਟੇਬਲ ਬਿਲੋ ਗਿਵ ਇਨਫੋਰਮੇਸ਼ਨ ਅਬਾਊਟ ਸੇਲ ਆਫ ਫੇਅਰ ਟ੍ਰੇਡ ਲੇਬਲ ਟੀ ਐਂਡ ਪਾਈਨਐਪਲ ਇਨ 2010 ਐਂਡ 2015 ਇਨ 5 ਯੂਰਪੀਅਨ ਕੰਟਰੀਜ਼। 5 ਯੂਰਪੀਅਨ ਕੰਟਰੀ ਦਾ ਨੇਮ ਦੱਸਿਆ ਹੋਊਗਾ ਉਹਨਾਂ ਵਿੱਚ। ਫੇਅਰ ਟ੍ਰੇਡ ਲੇਬਲ, ਫੇਅਰ ਟ੍ਰੇਡ ਕਿਸੇ ਕੰਪਨੀ ਦਾ ਨੇਮ ਹੋ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਸੇਲ ਕਾਹਦੀ ਹੈਗੀ? ਟੀ ਦੀ ਸੇਲ ਆ, ਇੱਕ 2010 ਦੇ ਵਿੱਚ ਅਤੇ 2015 ਦੇ ਵਿੱਚ, ਠੀਕ ਹੈ। ਇਹ ਹੈਗਾ ਆਪਣਾ ਟੇਬਲ। ਤਾਂ ਤੁਸੀਂ ਆਹ ਦੇਖੋ, ਸਭ ਤੋਂ ਪਹਿਲਾਂ 5 ਯੂਰਪੀਅਨ ਕੰਟਰੀ ਕਿਹੜੀਆਂ ਨੇ? ਫਰਾਂਸ ਆ ਗਈ, ਆਸਟਰੀਆ, ਜਰਮਨੀ, ਨੀਦਰਲੈਂਡ, ਨੋਰਵੇ। ਹੋ ਗਈ ਗੱਲ ਕਲੀਅਰ? ਅਤੇ ਪਾਈਨਐਪਲ ਦੀ ਸੈਕਿੰਡ ਬੀਪੀ ਆ, ਟੀ ਵਾਲਾ ਫਸਟ ਬੀਪੀ ਆ, ਆਹ ਵੀ ਗੱਲ ਕਲੀਅਰ ਹੋ ਗਈ। ਪਹਿਲਾਂ 2010 ਦਾ ਡਾਟਾ, ਫਿਰ 2015 ਦਾ ਡਾਟਾ, ਪਹਿਲਾਂ ਦੋ ਇਹਦੇ ਵਿੱਚ ਵੀ ਸੇਮ ਹੀ ਆ, ਅਤੇ ਡਾਟਾ ਕਾਹਦੇ ਵਿੱਚ ਕੈਲੀਬਰੇਟ ਹੋਇਆ ਹੋਇਆ? ਮਿਲੀਅਨ ਆਫ ਯੂਰੋ ਦੇ ਵਿੱਚ ਡਾਟਾ ਕੈਲੀਬਰੇਟ ਹੋਇਆ ਹੋਇਆ ਨਾ। ਤਾਂ ਹੁਣ ਆਪਣੇ ਕੋਲ ਦੋ ਤਰੀਕੇ ਨੇ, ਦੋ ਤਰੀਕੇ ਨਾਲ ਡਾਟਾ ਮੈਂਸ਼ਨ ਕਰਾਂਗੇ, ਸੋਰੀ ਮਤਲਬ ਕਿ ਆਪਾਂ ਪਹਿਲੇ ਬੀਬੀ ਵਿੱਚ ਟੀ ਦਾ ਡਾਟਾ ਮੈਂਸ਼ਨ ਕਰ ਦਾਂਗੇ, ਸੈਕਿੰਡ ਬੀਬੀ ਵਿੱਚ ਪਾਈਨਐਪਲ ਦਾ ਡਾਟਾ ਮੈਂਸ਼ਨ ਕਰ ਦਾਂਗੇ, ਕੰਪੈਰੀਜ਼ਨ ਕਰਾਂਗੇ 2010 ਅਤੇ 2015 ਦੇ ਵਿੱਚ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੀ ਇੰਟਰੋ ਬਣਾਵਾਂਗੇ, ਕੰਪੈਰੀਜ਼ਨ ਕਾਹਦੇ ਵਿੱਚ ਹੋਇਆ ਹੋਇਆ? ਸੇਲ ਦੇ ਵਿੱਚ ਜਿਹੜਾ ਕੰਪੈਰੀਜ਼ਨ ਹੋਇਆ ਹੋਇਆ, ਹੈ ਨਾ, ਵੀ ਜਿਹੜਾ ਕਿ ਇਹਨਾਂ ਦੀ ਸੇਲ ਸੀ 2 ਸਾਲਾਂ ਦੇ ਵਿੱਚ 2010 ਅਤੇ 2015 ਦੇ ਵਿੱਚ, ਉਹਦੇ ਵਿੱਚ ਸਿੰਪਲ ਜਿਹਾ ਕੰਪੈਰੀਜ਼ਨ ਹੋਇਆ ਹੋਇਆ। ਦੀ ਕੰਪੈਰੀਜ਼ਨ ਬਿਟਵੀਨ ਦਾ ਸੇਲਸ ਆਫ ਟੀ ਐਂਡ ਪਾਈਨਐਪਲ, ਠੀਕ ਹੈ, ਉਹੀ ਚੀਜ਼ ਲਿਖੀ ਹੋਈ ਆ, ਇਨ 5 ਯੂਰਪੀਅਨ ਕੰਟਰੀਜ਼। ਉੱਥੇ ਕੰਟਰੀ ਲਿਖਿਆ ਹੋਇਆ ਸੀ, ਇੱਥੇ ਆਪਾਂ ਨੇਸ਼ਨ ਲਿਖਤਾ। ਹੁਣ ਜੇ ਆਪਾਂ ਇੱਥੇ ਨੇਸ਼ਨ ਦੇ ਨਾਂ ਲਿਖਣ ਲੱਗ ਜਾਂਦੇ ਤਾਂ ਆਪਣੀ ਇੰਟਰੋ ਕਾਫੀ ਵੱਡੀ ਹੋ ਜਾਣੀ ਸੀ, 5 ਕੰਟਰੀ ਦੇ ਨੇਮ ਲਿਖਣੇ ਪੈਣੇ ਸੀ, ਹੈ ਨਾ। ਆਪਾਂ ਸਿੱਧਾ ਹੀ ਲਿਖਤਾ ਇਨ 5 ਯੂਰਪੀਅਨ ਨੇਸ਼ਨਸ ਡੂਰਿੰਗ 2 ਸੈਪਰੇਟ ਈਅਰ, ਵੀ 2 ਡਿਫਰੈਂਟ ਸਾਲਾਂ ਦੇ ਵਿੱਚ, ਇਨ 2010 ਐਂਡ 2015 ਇਜ਼ ਡਿਪੈਕਟਡ ਬਾਏ ਟੈਬੂਲਰ ਚਾਰਟ। ਕਿਹਨੇ ਡਿਪੈਕਟ ਕੀਤੀ ਆ ਇਨਫੋਰਮੇਸ਼ਨ? ਟੈਬੂਲਰ ਚਾਰਟ ਨੇ ਇਨਫੋਰਮੇਸ਼ਨ ਡਿਪੈਕਟ ਕੀਤੀ ਆ, ਅਤੇ ਇਹ ਚੀਜ਼ ਲਿਖਣੀ ਬਹੁਤ ਜ਼ਿਆਦਾ ਜ਼ਰੂਰੀ ਸੀ। ਡਾਟਾ ਕਾਹਦੇ ਵਿੱਚ ਕੈਲੀਬਰੇਟ ਹੋਇਆ? ਦੀ ਡਾਟਾ ਹੈਜ਼ ਬੀਨ ਕੈਲੀਬਰੇਟਡ ਇਨ ਮਿਲੀਅਨ ਆਫ ਯੂਰੋ ਦੇ ਵਿੱਚ, ਠੀਕ ਹੈ। ਤਾਂ ਮਿਲੀਅਨ ਆਫ ਯੂਰੋ ਦੇ ਵਿੱਚ ਡਾਟਾ ਤੁਹਾਡਾ ਕੈਲੀਬਰੇਟ ਹੋਇਆ ਹੋਇਆ। ਹੁਣ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਇਸ ਤਰੀਕੇ ਦੇ ਜਿਹੜੇ ਟਾਸਕ ਹੁੰਦੇ ਆ ਉਹਦੇ ਵਿੱਚ ਆਪਾਂ ਦੇਖਣਾ ਗਾ ਓਵਰਆਲ ਕਿੱਦਾਂ ਦਾ ਆਊਗਾ। ਕਹਿੰਦਾ ਓਵਰਆਲ ਇਟ ਇਜ਼ ਵਰਥ ਨੋਟਿਸਿੰਗ ਦੈਟ ਸੇਲਸ ਆਫ ਟੀ ਐਂਡ ਪਾਈਨਐਪਲ ਇਨਕਰੀਜ਼ ਸਿਗਨੀਫਿਕੈਂਟ ਡੂਰਿੰਗ ਦਾ ਗਿਵਨ ਟਾਈਮ ਪੀਰੀਅਡ ਐਕਸੈਪਟ ਦਾ ਸੇਲ ਆਫ ਪਾਈਨਐਪਲ ਇਨ ਨੋਰਵੇ ਐਂਡ ਜਰਮਨੀ। ਲਓ ਜੀ, ਕਹਿੰਦਾ ਪਾਈਨਐਪ ਇਹਦਾ ਮਤਲਬ ਕੀ ਨਿਕਲਦਾ? ਕਹਿੰਦਾ ਮਤਲਬ ਕੀ? ਕਹਿੰਦਾ ਟੀ ਅਤੇ ਪਾਈਨਐਪਲ ਦੀ ਜਿਹੜੀ ਸੇਲ ਆ ਉਹ ਸਿਗਨੀਫਿਕੈਂਟ ਇਨਕਰੀਜ਼ ਹੋਈ ਆ, ਚਾਹੇ ਥੋੜ੍ਹੀ ਬਹੁਤੀ ਇਨਕਰੀਜ਼ ਹੋਈ ਆ, ਹੈ ਨਾ। ਕਹਿੰਦਾ ਐਕਸੈਪਟ, ਐਕਸੈਪਟ ਦਾ ਮਤਲਬ ਕੀ ਆ? ਵੀ ਇਹਨੂੰ ਛੱਡ ਕੇ ਕਹਿੰਦਾ ਸੇਲ ਆਫ ਪਾਈਨਐਪਲ, ਕਹਿੰਦਾ ਪਰ ਜਿਹੜੀ ਪਾਈਨਐਪਲ ਦੀ ਸੇਲ ਆ ਨੋਰਵੇ ਅਤੇ ਜਰਮਨੀ ਉਹਦੇ ਉਹ ਨਹੀਂ ਕਹਿੰਦਾ ਇਨਕਰੀਜ਼ ਹੋਈ। ਤਾਂ ਤੁਸੀਂ ਦੇਖੋ ਧਿਆਨ ਦੇ ਨਾਲ, 2.5 ਸੀ 21 ਹੋ ਗਈ, 4 ਤੋਂ 8 ਹੋ ਗਈ, 2.8 ਤੋਂ 3 ਹੋ ਗਈ, 2 ਤੋਂ 2.7 ਹੋ ਗਈ, 1.8 ਤੋਂ 2 ਹੋ ਗਈ,
ਪੰਜਾਂ ਵਿੱਚ ਇਨਕਰੀਜ਼ ਹੋਈ ਆ, 16 ਤੋਂ 48 ਹੋ ਗਈ, 2 ਤੋਂ 6.5 ਹੋ ਗਈ, 1.6 ਤੋਂ 5 ਹੋ ਗਈ, ਇਹਦੇ ਵਿੱਚ ਘੱਟ ਗਈ ਨੌਰਵੇ ਅਤੇ ਜਰਮਨੀ ਵਿੱਚ ਆ ਕੇ, ਹੈ ਨਾ, 2.8 ਤੋਂ 2 ਰਹਿ ਗਈ, 3 ਤੋਂ 1.9 ਰਹਿ ਗਈ। ਤਾਂ ਆਪਾਂ ਦੱਸਤਾ ਵੀ ਆਲਮੋਸਟ ਸਾਰਿਆਂ ਵਿੱਚ ਇਨਕਰੀਜ਼ ਹੋਈ ਹੈਗੀ ਐਕਸੈਪਟ ਨੌਰਵੇ ਐਂਡ ਜਰਮਨੀ, ਦਾ ਸੇਲ ਔਫ ਪਾਈਨਐਪਲ ਡਿਕਰੀਜ਼ਡ। ਠੀਕ ਹੈ, ਬਸ ਇਹ ਆਪਣਾ ਓਵਰਆਲ ਆ ਗਿਆ। ਇੱਦਾਂ ਨਹੀਂ ਹੁੰਦਾ ਵੀ ਓਵਰਆਲ ਇੱਕ ਹੀ ਲਿਖ ਸਕਦੇ ਹੋ, ਓਵਰਆਲ ਕਈ ਤਰੀਕੇ ਦੇ ਹੋ ਸਕਦੇ ਆ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਓਵਰਆਲ ਲਿਖ ਦਿਉ, ਪਰ ਉਹ ਇੱਕ ਚੀਜ਼ ਮੇਨ ਚੀਜ਼ ਹੋਣੀ ਚਾਹੀਦੀ ਆ। ਓਵਰਆਲ ਦਾ ਮਤਲਬ ਕੀ ਆ, ਵੀ ਤੁਹਾਨੂੰ ਟਾਸਕ ਦੇ ਵਿੱਚ ਮੇਨ ਚੀਜ਼ ਸਮਝ ਕੀ ਆਉਂਦੀ ਆ, ਤਾਂ ਮੈਨੂੰ ਆਹ ਚੀਜ਼ ਸਮਝ ਆਈ ਵੀ ਸਾਰਿਆਂ ਵਿੱਚ ਇਨਕਰੀਜ਼ ਹੋਈ ਆ। ਠੀਕ ਹੈ, ਮੈਂ ਉਹ ਚੀਜ਼ ਲਿਖਤੀ, ਇੰਨਾ ਕੁ ਆਪਣੀ ਚੀਜ਼ ਮੈਨਸ਼ਨ ਹੋ ਗਈ। ਅਤੇ ਇੱਥੇ ਵੇਰੀਏਸ਼ਨਾਂ ਉਹੀ ਲੱਗਣਗੀਆਂ, ਰਿਸਪੈਕਟਿਵਲੀ ਫੋਲੋਡ ਬਾਏ ਡਿਫਰੈਂਸ ਹੋਊਗੀ, ਰੇਂਜ ਬਿਟਵੀਨ ਹੋਗੀ, ਡਿਫਰੈਂਸ ਹੋ ਗਿਆ, ਸੇਮ ਆਈਡੈਂਟੀਕਲ, ਬਿਕਮ ਡਬਲ ਟ੍ਰਿਪਲ, ਸੇਮ ਚੀਜ਼ਾਂ 2 ਟਾਈਮਸ 3 ਟਾਈਮਸ, ਉਹੀ ਚੀਜ਼ਾਂ ਮੈਨਸ਼ਨ ਕਰੂੰਗਾ, ਤਾਂ ਕਿ ਤੁਸੀਂ ਸਿੱਖ ਜਾਵੋ, ਤੁਸੀਂ ਐਕਸਪਰਟ ਬਣ ਜਾਓ ਇਸ ਤਰੀਕੇ ਦੀਆਂ ਸਿੰਪਲ ਵੇਰੀਏਸ਼ਨ ਆਪਣੇ ਟਾਸਕ ਦੇ ਵਿੱਚ ਲਾਉਣ ਦੇ ਲਈ। ਠੀਕ ਹੈ, ਤਾਂ ਕਮੈਂਸਿੰਗ ਮੈਂ ਕਿਹਤੋਂ ਕੀਤੀ ਹੈਗੀ, ਇੱਥੇ ਵੀ ਗੱਲ ਉਹੀ ਆ ਵੀ ਆਪਾਂ 3-4 ਤਰੀਕਿਆਂ ਨਾਲ ਲਾਈਨ ਸਟਾਰਟ ਕਰ ਸਕਦੇ ਹਾਂਗੇ। ਇੱਥੇ ਆਪਾਂ ਗੱਲ ਟੀ ਦਾ ਡਾਟਾ ਮੈਨਸ਼ਨ ਕਰਨਾ ਪਹਿਲੇ ਬੀਪੀ ਦੇ ਵਿੱਚ, ਕਹਿੰਦਾ ਕਮੈਂਸਿੰਗ ਫਰੋਮ ਦਾ ਸੇਲ ਆਫ ਟੀ, ਕਹਿੰਦਾ ਜੇ ਟੀ ਦੀ ਸੇਲ ਤੋਂ ਸਟਾਰਟ ਕਰੀਏ ਇਨ ਫਰਾਂਸ, ਫਰਾਂਸ ਤੋਂ ਗੱਲ ਸ਼ੁਰੂ ਕੀਤੀ ਆ, ਕਹਿੰਦਾ ਇਸ ਇਟ ਵਾਜ 2.5 million ਆਫ ਯੂਰੋ ਇਨ 2010, ਪਹਿਲੇ ਸਾਲ ਦੇ ਵਿੱਚ ਕਹਿੰਦਾ 2.5 million ਆਫ ਯੂਰੋ ਸੀ, ਕਹਿੰਦਾ ਵੇਅਰ ਐਜ਼ ਇਟ ਇਨਕਰੀਜ਼ਡ ਟੂ, ਇਨਕਰੀਜ਼ 2 ਵਾਲੀ ਵੇਰੀਏਸ਼ਨ ਲੱਗ ਗਈ ਵੀ ਕਿਹੜੇ ਪੁਆਇੰਟ ਤੱਕ ਇਨਕਰੀਜ਼ ਹੋਈ ਆ, 21 million ਆਫ ਯੂਰੋ ਇਨ 2015, ਕਹਿੰਦਾ 2015 ਦੇ ਵਿੱਚ ਇਹ ਕਿੰਨੀ ਹੋ ਗਈ, 21 million ਯੂਰੋ ਹੋ ਗਈ। ਤਾਂ ਤੁਸੀਂ ਧਿਆਨ ਦੇ ਨਾਲ ਦੇਖ ਕੇ ਆਓ, ਤਾਂ ਆਪਾਂ ਟੀ ਦਾ ਡਾਟਾ ਮੈਨਸ਼ਨ ਕਰ ਰਹੇ ਹਾਂ, ਫਰਾਂਸ ਪਹਿਲਾਂ 2.5 million ਸੀ, ਫਿਰ ਕਿੰਨੀ ਹੋ ਗਈ ਇਨਕਰੀਜ਼ ਟੂ 21 million, ਜਿਸ ਪੁਆਇੰਟ ਤੱਕ ਇਨਕਰੀਜ਼ ਹੋਈ ਆ ਉਹ 2 ਦਾ ਮਤਲਬ ਉਹੀ ਹੁੰਦਾ ਵੀ ਉਹ ਆਪਾਂ ਐਗਜੈਕਟ ਪੁਆਇੰਟ ਲਿਖਣਾ। ਹੋ ਗਈ ਗੱਲ ਕਲੀਅਰ, ਮੂਵ ਕਰੋ ਅੱਗੇ ਜੀ, ਅੱਗੇ ਵਧੋ। ਇਨ ਅਡੀਸ਼ਨ ਦਾ ਕਨੈਕਟਰ ਲੱਗਿਆ ਹੋਇਆ, ਕਹਿੰਦਾ ਦੇਰ ਵਾਜ਼ਾ ਡਿਫਰੈਂਸ ਆਫ 0.2 million ਆਫ ਯੂਰੋਜ਼ ਇਨ ਜਰਮਨੀ ਐਂਡ ਨੌਰਵੇ, ਦੋ ਕੰਟਰੀ ਦਾ ਡਾਟਾ ਮੈਨਸ਼ਨ ਕੀਤਾ ਹੋਇਆ, ਕਹਿੰਦਾ ਜਰਮਨੀ ਅਤੇ ਨੌਰਵੇ ਦੇ ਵਿੱਚ 0.2 million ਆਫ ਯੂਰੋ ਦਾ ਡਿਫਰੈਂਸ ਆ ਇਨ ਦਾ ਸੇਲ ਆਫ ਟੀ ਥਰੂ ਆਊਟ 2 ਈਅਰਸ। ਜਾਣੀ ਕਿ ਆਹ ਧਿਆਨ ਦੇ ਨਾਲ ਡਾਟਾ ਚੱਕਿਆ ਗਿਆ ਵੀ ਜਿਹਦੇ ਵਿੱਚ ਡਿਫਰੈਂਸ ਵੀ ਸੇਮ ਆ ਉਹ ਚੀਜ਼ ਚੱਕ ਲਓ। ਤਾਂ 0.2 million ਆਫ ਯੂਰੋ ਦਾ ਡਿਫਰੈਂਸ ਸੀ ਜਰਮਨੀ ਅਤੇ ਨੌਰਵੇ ਦੇ ਵਿੱਚ ਟੀ ਦੀ ਸੇਲ ਦੇ ਵਿੱਚ। ਜਾ ਕੇ ਦਿਖਾਉਣਾ ਤੁਹਾਨੂੰ ਮੈਂ ਜਰਮਨੀ ਅਤੇ ਨੌਰਵੇ ਦੀ ਗੱਲ ਕੀਤੀ ਆ, ਜਾਣੀ ਕਿ ਕੰਟਰੀਆਂ ਕਿਹੜੀਆਂ ਕਿਹੜੀਆਂ ਨੇ, ਆਹ ਪਈ ਆ ਇੱਕ ਜਰਮਨੀ, ਇੱਕ ਆਹ ਪਈ ਆ ਨੌਰਵੇ, 3 ਦੇ ਵਿੱਚੋਂ 2.8 ਕੱਢੀਏ ਕਿੰਨਾ ਹੁੰਦਾ ਗਾ 0.2, 1.8 ਦੇ ਵਿੱਚੋਂ 2 ਕੱਢੀਏ ਕਿੰਨਾ ਹੋ ਗਿਆ 0.2, ਡਿਫਰੈਂਸ ਕਿੰਨਾ ਹੋ ਗਿਆ 0.2 ਦਾ ਡਿਫਰੈਂਸ ਹੋ ਗਿਆ ਦੋਨਾਂ ਸਾਲਾਂ ਦੇ ਵਿੱਚ, ਹੈ ਨਾ। ਤਾਂ ਡਿਫਰੈਂਸ ਸੇਮ ਹੈਗਾ, ਜ਼ਰੂਰੀ ਨਹੀਂ ਹੁੰਦਾ ਵੀ ਸੈਕਿੰਡ ਨੰਬਰ 'ਤੇ ਮੈਂ ਆਸਟਰੀਆ ਦਾ ਡਾਟਾ ਹੀ ਮੈਨਸ਼ਨ ਕਰਨਾ ਸੀ, 3rd ਨੰਬਰ 'ਤੇ ਜਰਮਨੀ ਦਾ ਡਾਟਾ ਆਉਣਾ ਸੀ, ਇੱਦਾਂ ਨਹੀਂ ਹੁੰਦਾ ਹੁੰਦਾ। ਜਿਵੇਂ ਤੁਹਾਨੂੰ ਸਹੀ ਲੱਗਦਾ ਉਸ ਤਰੀਕੇ ਨਾਲ, ਜਿਵੇਂ ਤੁਹਾਡਾ ਮਤਲਬ ਕਿ ਕੰਮ ਚੱਲਦਾ ਉਵੇਂ ਚਲਾ ਦਿਵੋ। ਇੱਥੇ ਆਪਣਾ ਡਾਟਾ ਸੇਮ ਆਉਂਦਾ ਸੀ, ਡਿਫਰੈਂਸ ਸੇਮ ਆਉਂਦਾ ਸੀ, ਤਾਂ ਆਪਾਂ ਦੂਜੇ ਨੰਬਰ 'ਤੇ ਲਾਈਨ ਲਿਖ ਦਿੱਤੀ ਵੀ ਦੇਰ ਵਾਜ਼ ਦਾ ਸੇਮ ਡਿਫਰੈਂਸ ਬਿਟਵੀਨ ਦਾ ਸੇਲ ਆਫ ਟੀ ਇਨ ਜਰਮਨੀ ਐਂਡ ਨੌਰਵੇ ਇਨ ਬੋਥ ਈਅਰਸ। ਹੋ ਗਈ ਗੱਲ ਕਲੀਅਰ, ਪਹਿਲੇ ਬੀਬੀ ਦਾ ਮਤਲਬ ਕਿ ਥੋੜ੍ਹਾ ਜਿਹਾ ਕੰਮ ਰਹਿ ਗਿਆ, ਆਸਟਰੀਆ ਅਤੇ ਨੀਦਰਲੈਂਡ ਦਾ ਡਾਟਾ ਰਹਿ ਗਿਆ, ਹੈ ਨਾ। ਤਾਂ ਹੁਣ ਉਹ ਦੇਖਾਂਗੇ ਕਿਸ ਤਰੀਕੇ ਨਾਲ ਡਾਟਾ ਆਪਾਂ ਮੈਨਸ਼ਨ ਕਰਨਾ ਗਾ। ਕਹਿੰਦਾ ਮੋਰਓਵਰ ਦਾ ਕਨੈਕਟਰ ਲੱਗਿਆ ਹੋਇਆ, ਕਹਿੰਦਾ ਦੀ ਸੇਲ ਆਫ ਟੀ ਇਨ ਆਸਟਰੀਆ ਐਂਡ ਨੀਦਰਲੈਂਡ, ਦੋਨੇ ਹੀ ਕੰਟਰੀਆਂ ਚੱਕ ਲਈਆਂ। ਕਹਿੰਦਾ ਜਿਹੜੀ ਕਿ ਸੇਲ ਟੀ ਦੀ ਸੇਲ ਸੀ ਆਸਟਰੀਆ ਅਤੇ ਨੀਦਰਲੈਂਡ ਦੇ ਵਿੱਚ ਇਨ 2010, ਉਹ ਕਿੰਨੀ ਸੀ 4.2 million ਯੂਰੋ, 4 ਅਤੇ 2 million ਯੂਰੋ ਸੀ। ਕਹਿੰਦਾ ਵਿੱਚ ਦੈਨ ਸਲਾਈਟਲੀ ਇਨਕਰੀਜ਼ ਟੂ, ਉਸ ਤੋਂ ਬਾਅਦ ਕਹਿੰਦਾ ਸਲਾਈਟਲੀ ਇਨਕਰੀਜ਼ ਕਿੱਥੇ ਤੱਕ ਹੋ ਗਈ 8.2 million ਆਫ ਯੂਰੋ ਇਨ 2015 ਰਿਸਪੈਕਟਿਵਲੀ। ਇਹਦਾ ਮਤਲਬ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾਂਗਾ, ਆਸਟਰੀਆ ਨੀਦਰਲੈਂਡ ਰਿਸਪੈਕਟਿਵਲੀ ਦਾ ਮਤਲਬ ਇਹ ਆ, ਪਹਿਲੇ ਨੰਬਰ 'ਤੇ ਆਸਟਰੀਆ ਦਾ ਡਾਟਾ, ਦੂਜੇ ਨੰਬਰ ਦੇ ਉੱਤੇ ਐਂਡ ਤੋਂ ਬਾਅਦ ਨੀਦਰਲੈਂਡ ਦਾ, ਉਸ ਤੋਂ ਬਾਅਦ ਪਹਿਲੇ ਨੰਬਰ 'ਤੇ ਆਸਟਰੀਆ ਦਾ ਡਾਟਾ, ਤੀਜੇ ਨੰਬਰ 'ਤੇ ਹੈਗਾ ਆਪਣਾ ਉਹਦਾ ਗਾ ਨੀਦਰਲੈਂਡ, ਦੂਜੇ ਨੰਬਰ 'ਤੇ ਨੀਦਰਲੈਂਡ ਦਾ, ਰਿਸਪੈਕਟਿਵਲੀ ਦਾ ਮਤਲਬ ਵੀ ਇਹ ਹੀ ਹੁੰਦਾ ਗਾ। ਪਰ ਇੱਥੇ ਮੈਂ ਤੁਹਾਨੂੰ ਧਿਆਨ ਨਾਲ ਦੱਸਣ ਦੀ ਕੋਸ਼ਿਸ਼ ਕਰਾਂ, ਇੱਥੇ ਵੇਰੀਏਸ਼ਨ ਰਿਪੀਟ ਹੋ ਗਈ, ਇਨਕਰੀਜ਼ਡ 2 ਵਾਲੀ ਵੇਰੀਏਸ਼ਨ ਆਪਾਂ ਪਹਿਲਾਂ ਵੀ ਯੂਜ਼ ਕਰਕੇ ਆਏ ਹਾਂ, ਤਾਂ ਇਹਦਾ ਹੱਲ ਕੀ ਕੱਢ ਸਕਦੇ ਹਾਂ ਆਪਾਂ, ਜਿਹੜਾ ਪਹਿਲਾਂ ਸੀ ਉੱਥੇ ਆਪਾਂ ਇਨਕਰੀਜ਼ਡ ਬਾਏ ਲਿਖ ਦਿੰਦੇ, ਇੱਥੇ ਆਪਾਂ ਇਨਕਰੀਜ਼ 2 ਦੀ ਜਗ੍ਹਾ 'ਤੇ ਇਨਕਰੀਜ਼ਡ ਬਾਏ ਲਿਖ ਦਿੰਦੇ। ਇਨਕਰੀਜ਼ਡ ਬਾਏ ਦਾ ਮਤਲਬ ਕੀ ਆ, ਵੀ ਡਿਫਰੈਂਸ ਲਿਖਣਾ ਵੀ ਕਿੰਨੇ ਡਿਫਰੈਂਸ ਦੇ ਨਾਲ ਉਹ ਜਿਹੜੀ ਕਿ ਇੱਥੇ ਮਤਲਬ ਕਿ 21 million ਯੂਰੋ ਲਿਖਿਆ ਹੋਇਆ ਉਹ ਐਗਜੈਕਟ ਪੁਆਇੰਟ ਲਿਖਿਆ ਹੋਇਆ। ਜੇ ਆਪਾਂ ਬਾਏ ਲਿਖਦੇ ਤਾਂ ਆਪਾਂ ਲਿਖਣਾ ਸੀ 21 ਦੇ ਵਿੱਚੋਂ ਜੇ ਆਪਾਂ 2.5 ਨੂੰ ਕੱਢੀਏ ਤਾਂ ਆਲਮੋਸਟ ਮੈਨੂੰ ਲੱਗਦਾ ਵੀ ਕਿੰਨੇ ਬਣ ਜਾਣਗੇ, 18.5 ਬਣ ਗਏ, ਹੈ ਨਾ। ਤਾਂ ਇੱਥੇ 18.5 ਆ ਜਾਣਾ ਸੀ, ਇਨਕਰੀਜ਼ ਬਾਏ 18.5 million ਯੂਰੋ। ਆ ਗਈ ਗੱਲ ਸਮਝ, ਜਾਣੀ ਕਿ ਜਿਸ ਪੁਆਇੰਟ ਜਿੰਨਾ ਡਿਫਰੈਂਸ ਆ ਉਹ ਆਪਾਂ ਵਾਏ ਦੇ ਨਾਲ ਲਿਖਦੇ ਹੁੰਦੇ ਹਾਂ। ਇਹ ਗੱਲ ਧਿਆਨ ਦੇ ਵਿੱਚ ਰੱਖਿਓ, ਇਨਕਰੀਜ਼ 2 ਅਤੇ ਇਨਕਰੀਜ਼ ਵਾਏ ਦੇ ਵਿੱਚ ਕੀ ਡਿਫਰੈਂਸ ਆ। ਇਨਕਰੀਜ਼ 2 ਦੇ ਵਿੱਚ ਉਹ ਐਗਜੈਕਟ ਪੁਆਇੰਟ ਲਿਖਣਾ ਜਿੱਥੇ ਉਹ ਇਨਕਰੀਜ਼ ਹੋਈ ਆ ਜਾਂ ਡਿਕਰੀਜ਼ ਹੋਈ ਆ, ਵਾਏ ਦੇ ਵਿੱਚ ਜਿੰਨਾ ਡਿਫਰੈਂਸ ਆ ਉਹ ਜਿਹੜੇ ਪੁਆਇੰਟ ਅਤੇ ਸਟਾਰਟਿੰਗ ਪੁਆਇੰਟ ਦੇ ਵਿੱਚ ਜਿੰਨਾ ਡਿਫਰੈਂਸ ਆ ਉਹ ਡਿਫਰੈਂਸ ਆਪਾਂ ਵਾਏ ਦੇ ਨਾਲ ਯੂਜ਼ ਕਰਨਾ। ਤਾਂ ਇੱਥੇ ਆਪਣਾ ਵੇਰੀਏਸ਼ਨਾਂ ਡਿਫਰੈਂਟ ਹੋ ਜਾਣਗੀਆਂ। ਤਾਂ ਪਹਿਲਾਂ ਜਿਹੜਾ ਕਿ ਬੀਪੀ ਆ ਉਹ ਆਪਾਂ ਐਕਸਪਲੇਨ ਕਰ ਚੁੱਕੇ ਹਾਂ, ਹੁਣ ਆਪਾਂ ਕਿਹਦੀ ਸੇਲ ਮੈਨਸ਼ਨ ਕਰਨੀ ਹੈਗੀ, ਪਾਈਨਐਪਲ ਦੀ। ਤਾਂ ਸੈਕਿੰਡ ਬੀਪੀ ਤੋਂ ਸਟਾਰਟ ਕਰਾਂਗੇ।
ਸੈਕਿੰਡ ਬੀਬੀ ਕੀ ਆ ਕਹਿੰਦਾ ਐਜ਼ ਵਾਰ ਐਜ਼ ਦਾ ਰਵੈਨਿਊ ਫਰੋਮ ਪਾਈਨਐਪਲ ਇਜ਼ ਕੰਸਰਨਡ ਕਹਿੰਦਾ ਜੇ ਪਾਈਨਐਪਲ ਦੀ ਰਵੈਨਿਊ ਦੀ ਗੱਲ ਕਰੀਏ ਕਹਿੰਦਾ ਇਟ ਵਾਜ 16 ਮਿਲੀਅਨ ਯੂਰੋਜ਼ ਇਨ ਫਾਰਮਰ ਈਅਰ ਫਾਰਮਰ ਈਅਰ ਦਾ ਮਤਲਬ ਕੀ ਆ ਪਹਿਲੇ ਸਾਲ ਦੇ ਵਿੱਚ ਕਹਿੰਦਾ ਬਾਈਲ ਇਟ ਬਿਕੇਮ ਥ੍ਰੀ ਟਾਈਮਸ ਇਨ 2015 ਕਹਿੰਦਾ ਤਿੰਨ ਗੁਣਾ ਹੋ ਗਿਆ ਉਹ 2015 ਦੇ ਵਿੱਚ ਜਾ ਕੇ ਪਹਿਲੇ ਵਿੱਚ ਕਿੰਨਾ ਸੀ 16 ਸੀ ਤਾਂ ਧਿਆਨ ਦੇ ਨਾਲ ਦੇਖ ਕੇ ਆਓ ਆ ਸੀ 16 ਗੁਣਾ 3 ਕਿੰਨਾ ਹੁੰਦਾ 48 ਪਹਿਲਾਂ ਕਿੰਨਾ ਸੀ 16 ਹੋ ਗਿਆ ਇਟ ਬਿਕੇਮ 3 ਟਾਈਮ ਕਹਿੰਦਾ ਤਿੱਗਣਾ ਹੋ ਗਿਆ ਸੀ 2015 ਦੇ ਵਿੱਚ ਜਾ ਕੇ ਬਹੁਤ ਹੀ ਸੌਖੇ ਤਰੀਕੇ ਨਾਲ ਡਾਟਾ ਹੋ ਗਿਆ ਮੈਂਸ਼ਨ ਲਓ ਜੀ ਅੱਗੇ ਮੂਵ ਕਰੋ ਅੱਗੇ ਆਪਣਾ ਕੀ ਆਜੂਗਾ ਇਨ ਅਡੀਸ਼ਨ ਦਾ ਕਨੈਕਟਰ ਆ ਦੀ ਅਰਨਿੰਗ ਜਨਰੇਟਡ ਜਿਹੜੀ ਅਰਨਿੰਗ ਜਨਰੇਟ ਹੋਈ ਸੀ ਫਰੋਮ ਪਾਈਨਐਪਲ ਸੇਲ ਇਨ ਫਰਾਂਸ ਐਂਡ ਨੀਦਰਲੈਂਡ ਲਓ ਜੀ ਫਰਾਂਸ ਅਤੇ ਨੀਦਰਲੈਂਡ ਦੋਨਾਂ ਦਾ ਡਾਟਾ ਚੱਕ ਲਿਆ ਵਾਜ ਜਾਣੀ ਕਿ ਤੁਹਾਨੂੰ ਪਤਾ ਹੀ ਹੋਊਗਾ ਵੀ ਜਿਹੜੀ ਰਿਸਪੈਕਟਿਵਲੀ ਅਤੇ ਫੋਲੋਡ ਬਾਈ ਦੀ ਵੇਰੀਏਸ਼ਨ ਹੁੰਦੀ ਆ ਆਲਮੋਸਟ ਸਿਮਿਲਰ ਵੇਰੀਏਸ਼ਨ ਹੁੰਦੀ ਹੈਗੀ ਕਹਿੰਦਾ ਵੀ ਇੱਥੇ ਇਹਨੇ ਕੀ ਕਿਹਾ ਗਾ ਦੀ ਅਰਨਿੰਗ ਜਨਰੇਟਡ ਫਰੋਮ ਪਾਈਨਐਪਲ ਸੇਲ ਇਨ ਫਰਾਂਸ ਐਂਡ ਨੀਦਰਲੈਂਡ ਵਾਜ 2.16 ਮਿਲੀਅਨ ਯੂਰੋ ਇਨ 2010 ਉਹ ਕਿੰਨੀ ਸੀ 2.16 ਮਿਲੀਅਨ ਯੂਰੋ ਸੀ 2010 ਦੇ ਵਿੱਚ ਫੋਲੋਡ ਬਾਈ 6.5 ਐਂਡ 5 ਮਿਲੀਅਨ ਯੂਰੋਜ਼ ਆਫਟਰ 5 ਈਅਰਸ ਲਓ ਜੀ ਕਹਿੰਦਾ 5 ਸਾਲਾਂ ਦੇ ਬਾਅਦ ਕਿੰਨੀ ਹੋ ਗਈ 6.5 ਅਤੇ 5 ਹੋ ਗਈ ਤੁਸੀਂ ਧਿਆਨ ਦੇ ਨਾਲ ਦੇਖ ਕੇ ਆਓ 2.16 ਸੀ ਆਹ ਦੇਖੋ 2.16 ਸੀ ਫਰਾਂਸ ਅਤੇ ਨੀਦਰਲੈਂਡ ਦੇ ਵਿੱਚ ਮਤਲਬ ਕਿ ਉਸ ਤੋਂ ਬਾਅਦ ਕਿੰਨੀ ਹੋ ਗਈ 6.5 ਅਤੇ 5 ਹੋ ਗਈ 5 ਸਾਲਾਂ ਦੇ ਬਾਅਦ 2010 ਅਤੇ 2015 ਵਿੱਚ 5 ਸਾਲਾਂ ਦਾ ਡਿਫਰੈਂਸ ਆ ਜਾਣੀ ਕਿ ਫੋਲੋਡ ਬਾਈ ਦੀ ਵੇਰੀਏਸ਼ਨ ਇਸ ਤਰੀਕੇ ਨਾਲ ਆਪਾਂ ਯੂਜ਼ ਕਰ ਲਈ ਆਲਮੋਸਟ ਰਿਸਪੈਕਟਿਵਲੀ ਦੇ ਵਾਂਗੂ ਵੇਰੀਏਸ਼ਨ ਯੂਜ਼ ਕਰ ਲਈ ਹੈ ਨਾ ਫੋਲੋਡ ਬਾਈ 6.5 ਐਂਡ 5 ਮਿਲੀਅਨ ਯੂਰੋਜ਼ ਆਫਟਰ 5 ਈਅਰ ਤਾਂ ਲਾਸਟ ਦੇ ਉੱਤੇ ਆਪਣੇ ਕੋਲ ਦੋ ਕੰਟਰੀ ਦਾ ਡਾਟਾ ਰਹਿ ਗਿਆ ਹੈ ਨਾ ਕਹਿੰਦਾ ਲਾਸਟਲੀ ਦਾ ਅਰਨਿੰਗ ਇਨ ਨੋਰਵੇ ਐਂਡ ਜਰਮਨੀ ਕਹਿੰਦਾ ਜਿਹੜੀ ਅਰਨਿੰਗ ਹੋਈ ਆ ਨੋਰਵੇ ਅਤੇ ਜਰਮਨੀ ਦੇ ਵਿੱਚ ਫਰੋਮ ਪਾਈਨਐਪਲ ਸੇਲ ਰੇਂਜਡ ਬਟਵੀਨ ਦੀ ਜਗ੍ਹਾ ਦਿੱਤੇ ਫਲਕਚੁਏਟਡ ਬਟਵੀਨ ਲਿਖ ਦਿੰਦੇ ਹੈ ਨਾ ਤਾਂ ਮੇ ਬੀ ਸਹੀ ਹੋ ਜਾਣਾ ਸੀ ਫਲਕਚੁਏਟਡ ਬਟਵੀਨ 1.923 ਮਿਲੀਅਨ ਯੂਰੋ ਇਨ ਗਿਵਨ ਪੀਰੀਅਡ ਆਫ ਟਾਈਮ ਲਓ ਜੀ ਸਭ ਤੋਂ ਲੋਵੈਸਟ ਅਤੇ ਸਭ ਤੋਂ ਅੱਪਰ ਵਾਲਾ ਤਾਂ ਤੁਸੀਂ ਦੇਖੋ ਵੀ ਇੱਥੇ ਆਹ ਚਾਰ ਡਾਟੇ ਮੈਂਸ਼ਨ ਕੀਤੇ ਹੋਏ ਆ ਨੋਰਵੇ ਅਤੇ ਜਰਮਨੀ ਦੇ ਇਹਨਾਂ ਵਿੱਚ ਸਭ ਤੋਂ ਲੋਐਸਟ ਕਿਹੜਾ ਸਭ ਤੋਂ ਛੋਟਾ ਕਿਹੜਾ 1.9 ਆ 1.9 ਆ ਹੈ ਨਾ ਸਭ ਤੋਂ ਵੱਡਾ ਕਿਹੜਾ 3 ਆ ਜਾਣੀ ਕਿ ਇੱਥੇ ਜਿਹੜੀ ਆਪਾਂ ਕਹਿ ਦਾਂਗੇ ਜਿਹੜੀ ਸੇਲ ਸੀ ਉਹ ਫਲਕਚੁਏਟ ਕਰ ਰਹੀ ਸੀ ਇਹਦੇ ਵਿੱਚ ਰਹਿ ਰਹੀ ਸੀ ਜਾਂ ਇੱਥੇ ਰਿਮੇਨਡ ਅੰਡਰ ਵੀ ਕਹਿ ਦਿੰਦੇ ਵੀ ਰਿਮੇਨਡ ਅੰਡਰ ਹੈ ਨਾ ਜੋ ਵੀ ਤੁਹਾਨੂੰ ਸਹੀ ਲੱਗਦਾ ਸੀ ਉਹ ਆ ਜਾਣਾ ਸੀ ਤਾਂ ਆ ਜਾਣਾ ਸੀ ਇੱਥੇ ਆਪਣਾ 2.8 ਤੋਂ ਸੋਰੀ 1.9 ਤੋਂ 3 ਦੇ ਵਿੱਚ ਰਹਿ ਰਹੀ ਸੀ ਨੋਰਵੇ ਅਤੇ ਜਰਮਨੀ ਦੇ ਵਿੱਚ ਪਾਈਨਐਪਲ ਦੀ ਸੇਲ ਸਿੰਪਲ ਵੇਰੀਏਸ਼ਨਾਂ ਨੇ ਜਿਹੜੀਆਂ ਪਹਿਲਾਂ ਯੂਜ਼ ਕਰਕੇ ਆਇਆ ਉਹੀ ਵੇਰੀਏਸ਼ਨਾਂ ਲੱਗੀਆਂ ਹੋਈਆਂ ਨੇ ਤਾਂ ਇਹ ਆਪਣਾ ਟੇਬਲ ਵੀ ਕੰਪਲੀਟ ਹੋ ਗਿਆ ਹੁਣ ਰਹਿ ਗਈ ਲਾਈਨ ਅਤੇ ਮੈਪ ਤਾਂ ਦੇਖਦੇ ਹਾਂ ਹੁਣ ਕਿਹੜਾ ਡਿਸਕਸ ਕਰੀਏ ਲਓ ਜੀ ਹੁਣ ਆ ਚੁੱਕਿਆ ਆਪਣਾ ਸਭ ਤੋਂ ਇੰਪੋਰਟੈਂਟ ਟਾਸਕ ਲਾਈਨ ਗ੍ਰਾਫ ਲਾਈਨ ਗ੍ਰਾਫ ਦੇ ਵਿੱਚ ਇਹ ਜਿਹੜਾ ਲਾਈਨ ਗ੍ਰਾਫ ਆ ਇਹਦੇ ਵਿੱਚ 3 ਚੀਜ਼ਾਂ ਨੇ ਸਭ ਤੋਂ ਪਹਿਲਾਂ ਇੱਕ ਈਅਰ ਦਾ ਨੇਮ ਹੈਗਾ 2014 2014 ਦੇ ਵਿੱਚ ਕੋਪਰ ਨਿਕਲ ਅਤੇ ਜਿੰਕ ਦੇ ਪ੍ਰਾਈਸਿਸ ਦਾ ਮਤਲਬ ਕਿ ਕੰਪੈਰੀਜ਼ਨ ਹੋਇਆ ਹੋਇਆ ਵੀ ਇਹਨਾਂ 3 ਮੈਟਲ ਦਾ ਜਿਹੜਾ ਕਿ ਪ੍ਰਾਈਸ ਆ ਉਹ ਕਿੱਦਾਂ ਕਿੱਦਾਂ ਦਾ ਰਿਹਾ ਅਤੇ ਡਾਟਾ ਇਹਦੇ ਵਿੱਚ ਜਿਹੜਾ ਕੈਲੀਬਰੇਟ ਆ ਉਹ ਕਾਹਦੇ ਵਿੱਚ ਕੈਲੀਬਰੇਟ ਹੋਇਆ ਹੋਇਆ ਪਰਸੈਂਟੇਜ ਦੇ ਵਿੱਚ ਕੈਲੀਬਰੇਟ ਹੋਇਆ ਹੋਇਆ ਆ ਗਈ ਗੱਲ ਸਮਝ ਕੋਪਰ ਵਾਲੀ ਲਾਈਨ ਕਿਹੜੀ ਹੈਗੀ ਆ ਡੋਟਡ ਜੀ ਲਾਈਨ ਆ ਨਿਕਲ ਵਾਲੀ ਕਿਹੜੀ ਹੈਗੀ ਇਹ ਜਿਹੜੀ ਸਹੀ ਤਰੀਕੇ ਨਾਲ ਪ੍ਰੋਪਰ ਲਾਈਨ ਆ ਜਿੰਕ ਵਾਲੀ ਜਿਹਦੇ ਵਿੱਚ ਕਾਟਿੰਗ ਦੀ ਲੱਗੀਆਂ ਹੋਈਆਂ ਨੇ ਹੋ ਗਈ ਗੱਲ ਕਲੀਅਰ ਤਾਂ ਇਸ ਤਰੀਕੇ ਨਾਲ ਹੁਣ ਆਪਾਂ ਡਾਟਾ ਮੈਂਸ਼ਨ ਕਰਨਾ ਇੱਕ ਬੀਪੀ ਵਿੱਚ ਇੱਕ ਲਾਈਨ ਆਜੂਗੀ ਦੂਜੇ ਬੀਪੀ ਵਿੱਚ ਦੋ ਲਾਈਨਾਂ ਐਕਸਪਲੇਨ ਕਰਾਂਗੇ ਕਿਉਂਕਿ ਹੁਣ ਅੱਧੀ ਅੱਧੀ ਤਾਂ ਕਰਨ ਹੋ ਰਹੀ ਹੈ ਨਾ ਵੀ ਡੇਢ ਡੇਢ ਤਾਂ ਹੋਣ ਰਹੀ ਉਹ ਵਧੀਆ ਨਹੀਂ ਲੱਗਦਾ ਹੈਗਾ ਤਾਂ ਇਹਦੇ ਵਿੱਚ ਆਪਾਂ ਕਿੱਦਾਂ ਕਰਾਂਗੇ ਮੈਂ ਤੁਹਾਨੂੰ ਦੱਸਦਾ ਹੁੰਦਾ ਇੱਕ ਬੀਪੀ ਵਿੱਚ ਤਾਂ ਜਿਹੜੇ ਵਿੱਚ ਤੁਸੀਂ ਇੱਕ ਲਾਈਨ ਐਕਸਪਲੇਨ ਕਰਨੀ ਹੈਗੀ ਉਹਦੇ ਵਿੱਚ ਉਹ ਲਾਈਨ ਐਕਸਪਲੇਨ ਕਰੋ ਜਿਹਦੇ ਵਿੱਚ ਫਲਕਚੁਏਸ਼ਨਾਂ ਕਾਫੀ ਜ਼ਿਆਦਾ ਨੇ ਵੀ ਕਦੇ ਉੱਪਰ ਨੂੰ ਹੋ ਰਹੀ ਹੈ ਕਦੇ ਥੱਲੇ ਨੂੰ ਹੋ ਰਹੀ ਆ ਫਾਰ ਐਗਜ਼ਾਮਪਲ ਇੱਥੇ ਜੇ ਆਪਾਂ ਨਿਕਲ ਦੀ ਗੱਲ ਕਰੀਏ ਨਿਕਲ ਦੇ ਵਿੱਚ ਕਾਫੀ ਵੱਡਾ ਡਿਫਰੈਂਸ ਆ ਹੋਇਆ ਕਦੇ ਥੱਲੇ ਉੱਪਰ ਜਾਣੀ ਕਿ ਇਹਦੇ ਵਿੱਚ ਡਾਟਾ ਥੋੜ੍ਹਾ ਜ਼ਿਆਦਾ ਮੈਂਸ਼ਨ ਕਰਨਾ ਪਊਗਾ ਤਾਂ ਨਿਕਲ ਦੇ ਲਈ ਆਪਾਂ ਇੱਕ ਖਾਸ ਜਿਹੜਾ ਬੀਪੀ ਬਣਾਵਾਂਗੇ ਪਹਿਲੇ ਬੀਪੀ ਵਿੱਚ ਨਿਕਲ ਹੋ ਜੂ ਅਤੇ ਜਿਹੜੀ ਦੂਜੀਆਂ ਨੇ ਜਿਹੜੀਆਂ ਆਪਣੀਆਂ ਕੋਪਰ ਅਤੇ ਜਿੰਕ ਨੇ ਇਹਨਾਂ ਵੀ ਤੁਸੀਂ ਦੇਖੋ ਫਲਕਚੁਏਸ਼ਨਾਂ ਥੋੜ੍ਹੀ ਜਿਹੀ ਘੱਟ ਨੇ ਆਲਮੋਸਟ ਸਿੱਧੀ ਜਿਹੀ ਲਾਈਨਾਂ ਵਰਗੀਆਂ ਹੀ ਨੇ ਤਾਂ ਇਹਨਾਂ ਨੂੰ ਆਪਾਂ ਇੱਕ ਬੀਪੀ ਵਿੱਚ ਐਕਸਪਲੇਨ ਕਰ ਦਾਂਗੇ ਹੋ ਗਈ ਗੱਲ ਕਲੀਅਰ ਤਾਂ ਇਹਦੀ ਜਿਹੜੀ ਇੰਟਰੋ ਆਊਗੀ ਦੀ ਕੰਪੈਰੀਜ਼ਨ ਬਟਵੀਨ ਦੀ ਜਗ੍ਹਾ 'ਤੇ ਇਨ ਲੱਗਿਆ ਹੋਇਆ ਇਨ ਲਾਇਆ ਕਰੋ ਵੈਸੇ ਜਿਹੜਾ ਬਟਵੀਨ ਹੁੰਦਾ ਬਟਵੀਨ ਕੀ ਹੁੰਦਾ ਵਿਚਕਾਰ ਤਾਂ ਬਟਵੀਨ ਦੋ ਚੀਜ਼ਾਂ ਵਿੱਚ ਲੱਗਦਾ ਹੁੰਦਾ ਤਾਂ ਇੱਥੇ ਕੰਪੈਰੀਜ਼ਨ 3 ਚੀਜ਼ਾਂ ਵਿੱਚ ਹੋਇਆ ਹੋਇਆ ਨਾ ਤਾਂ 3 ਲਾ ਦਿਆ ਕਰੋ ਕੋਈ ਮਤਲਬ ਕਿ ਇਨ ਲਾ ਦਿਆ ਕਰੋ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਪਰ ਕੰਪੈਰੀਜ਼ਨ ਜ਼ਰੂਰ ਲਿਖਿਆ ਕਰੋ ਦੀ ਸੋਰੀ ਇੱਥੇ ਕੰਪੈਰੀਜ਼ਨ ਆਉਣਾ ਸੀ ਦੀ ਕੰਪੈਰੀਜ਼ਨ ਇਨ ਦਾ ਪ੍ਰਾਈਸਿਸ ਆਫ 3 ਮੈਟਲਸ ਪ੍ਰਾਈਸਿਸ ਆਫ 3 ਮੈਟਲਸ ਹੈ ਨਾ ਕਿਹੜੀਆਂ ਕਿਹੜੀਆਂ ਨੇ ਨੇਮਲੀ ਕੋਪਰ ਨਿਕਲ ਐਂਡ ਜਿੰਕ 3 ਮੈਟਲ ਨੇ ਕੋਪਰ ਨਿਕਲ ਅਤੇ ਜਿੰਕ ਇਹਨਾਂ ਦੀ ਪ੍ਰਾਈਸਿਸ ਦੇ ਵਿੱਚ ਕੰਪੈਰੀਜ਼ਨ ਹੋਇਆ ਹੋਇਆ
ਔਨ ਮੰਥਲੀ ਬੇਸਿਸ ਇਨ 2014 2014 ਦੇ ਵਿੱਚ ਇਜ ਇਲੂਸਟ੍ਰੇਟਡ ਬਾਏ ਲੀਨੀਅਰ ਗ੍ਰਾਫ ਲੀਨੀਅਰ ਗ੍ਰਾਫ ਨੇ ਜਿਹੜੀ ਇਨਫੋਰਮੇਸ਼ਨ ਉਹ ਸ਼ੋਅ ਕੀਤੀ ਆ ਅਤੇ ਇੱਕ ਚੀਜ਼ ਜ਼ਰੂਰੀ ਹੁੰਦੀ ਹੈਗੀ ਉਹ ਕੀ ਹੁੰਦੀ ਆ ਵੀ ਡਾਟਾ ਕਾਹਦੇ ਵਿੱਚ ਕੈਲੀਬਰੇਟ ਹੋਇਆ ਦੀ ਡਾਟਾ ਹੈਜ਼ ਬੀਨ ਕੈਲੀਬਰੇਟਡ ਇਨ ਪਰਸੈਂਟਾਈਲ ਪਰਸੈਂਟਾਈਲ ਸਨਨਿਮ ਹੁੰਦਾ ਪਰਸੈਂਟੇਜ ਦਾ ਹੋਰ ਕੀ ਲਿਖ ਸਕਦੇ ਹੋ ਪਰਸੈਂਟੇਜ ਨੂੰ ਪਰਸੈਂਟਾਈਲ ਪਰਸੈਂਟਮ ਰੇਸ਼ੋ ਪ੍ਰੋਪਰੋਸ਼ਨ ਤਾਂ ਇਹ ਕੁਝ ਸਨਨਿਮ ਆ ਜਾਂਦੇ ਹੁੰਦੇ ਆ ਹੋ ਗਈ ਗੱਲ ਕਲੀਅਰ ਤਾਂ ਹੁਣ ਤੁਸੀਂ ਦੇਖੋ ਇਹਦਾ ਓਵਰਆਲ ਕਿੱਦਾਂ ਲਿਖਿਆ ਹੋਇਆ ਕਹਿੰਦਾ ਓਵਰਆਲ ਇਟ ਇਜ਼ ਵਰਥ ਨੋਟਿਸਿੰਗ ਦੈਟ ਪ੍ਰਾਈਸ ਆਫ ਨਿਕਲ ਚੇਂਜ ਡਰਾਮੈਟਿਕਲੀ ਓਵਰ ਆ ਪੀਰੀਅਡ ਆਫ 12 ਮੰਥਸ ਵਾਇਲ ਦਾ ਰੇਟ ਆਫ ਕੋਪਰ ਐਂਡ ਜਿੰਕ ਫਲਕਚੁਏਟਡ ਉਹੀ ਚੀਜ਼ ਸੇਮ ਹੈਗੀ ਵੀ ਜਿਹੜਾ ਕਿ ਡਰਾਮੈਟਿਕਲੀ ਦਾ ਮਤਲਬ ਕੀ ਹੈ ਵੀ ਕਾਫੀ ਉੱਪਰ ਨੀਚੇ ਮਤਲਬ ਕਿ ਡਰਾਮੈਟਿਕਲੀ ਵੀ ਬਹੁਤ ਤੇਜ਼ੀ ਨਾਲ ਕਦੇ ਥੱਲੇ ਕਦੇ ਉੱਪਰ ਆਹ ਦੇਖੋ ਨਿਕਲ ਵਾਲੀ ਲਾਈਨ ਆਹੀ ਹੈ ਨਾ ਇਹਦੇ ਵਿੱਚ ਪਹਿਲਾਂ ਥੱਲੇ ਆਇਆ ਹੈ ਨਾ ਫਿਰ ਇਨਕਰੀਜ਼ ਹੋ ਗਿਆ ਤਾਂ ਡਰਾਮੈਟਿਕਲੀ ਮਤਲਬ ਕਿ ਜਿਹੜੇ ਚੇਂਜਸ ਦੇਖਣ ਨੂੰ ਮਿਲੇ ਨੇ ਪਰ ਜਿਹੜਾ ਕਿ ਦੂਜਾ ਸੀ ਕੋਪਰ ਅਤੇ ਜਿੰਕ ਇਹਨਾਂ ਦੀਆਂ ਲਾਈਨਾਂ ਥੋੜ੍ਹੀਆਂ ਜਿਹੀਆਂ ਫਲਕਚੁਏਟ ਹੀ ਕਰਦੀਆਂ ਰਹੀਆਂ ਹੈ ਨਾ ਵੀ ਘੱਟ ਫਲਕਚੁਏਸ਼ਨ ਸੀ ਹੈ ਨਾ ਵੀ ਸਿੱਧੀਆਂ ਜਿਹੀਆਂ ਰਹੀਆਂ ਹੈ ਨਾ ਤਾਂ ਬਸ ਇਹ ਆਪਣਾ ਓਵਰਆਲ ਆ ਗਿਆ ਓਵਰਆਲ ਤੁਸੀਂ ਹੋਰ ਕਿਹੜਾ ਲਿਖ ਸਕਦੇ ਸੀ ਓਵਰਆਲ ਇਹਦਾ ਇੱਕ ਹੋਰ ਆ ਜਾਣਾ ਸੀ ਵੀ ਜਿਹੜਾ ਕਿ ਪ੍ਰਾਈਸ ਸੀ ਉਹਦਾ ਗਾ ਮਤਲਬ ਕਿ ਆਹ ਦੇਖ ਤੁਸੀਂ ਦੇਖੋ ਵੀ ਜਿਹੜਾ ਨਿਕਲ ਦਾ ਪ੍ਰਾਈਸ ਸੀ ਉਹ ਲਾਸਟ ਮੂਮੈਂਟ 'ਤੇ ਜਾ ਕੇ ਘੱਟ ਗਿਆ ਪਹਿਲਾਂ 6 ਸੀ ਲਾਸਟ ਈਅਰ ਦੇ ਵਿੱਚ 1 ਰਹਿ ਗਿਆ ਹੈ ਨਾ ਅਤੇ ਜਿਹੜਾ ਕਿ ਆਪਣਾ ਦੂਜਾ ਸੀ ਜਿਹੜੀ ਦੂਜੀ ਮੈਟਲ ਆ ਜੋ ਕੋਪਰ ਹੋਊਗੀ ਇਹਦਾ ਹੈਗਾ ਸੀ 2 ਅਤੇ ਲਾਸਟ ਈਅਰ ਦੇ ਵਿੱਚ ਇਹਦਾ ਵੀ ਰਹਿ ਗਿਆ ਆਪਣਾ ਇਹਦਾ ਵੀ ਘੱਟ ਗਿਆ ਹੈ ਨਾ ਇਹਦਾ ਕਿੰਨਾ ਰਹਿ ਗਿਆ ਇਹਦਾ 1.5 ਰਹਿ ਗਿਆ ਅਤੇ ਜਿਹੜੀ ਆ ਤੀਜੀ ਹੈਗੀ ਇਹ ਜਿਹੜੀ ਆ ਇਹਦਾ 1 ਸੀ ਲਾਸਟ ਈਅਰ ਦੇ ਵਿੱਚ ਇਹਦਾ ਕਿੰਨਾ ਹੋ ਗਿਆ ਇਹਦਾ 1.5 ਹੋ ਗਿਆ 1.5 ਹੀ ਹੋਇਆ ਨਹੀਂ ਇਹ ਤਾਂ 2 ਹੋ ਗਿਆ ਹੈ ਨਾ ਤਾਂ ਓਨਲੀ ਜਿਹੜੀ ਕਿ ਆ ਦੂਜੀ ਲਾਈਨ ਆ ਗਈ ਕਿਹੜੀ ਆ ਗਈ ਇਹ ਆ ਜਿੰਕ ਇਕੱਲਾ ਜਿੰਕ ਦਾ ਪ੍ਰਾਈਸ ਵਧਿਆ ਬਾਕੀ ਸਾਰਿਆਂ ਦਾ ਡਿਕਰੀਜ਼ ਹੀ ਹੋਇਆ ਨਾ ਜਿੰਕ ਦਾ ਵਧਿਆ ਤਾਂ ਥੋੜ੍ਹਾ ਹੀ ਆ ਵੀ 1-2 ਹੀ ਹੋਇਆ ਆਹ ਦੇਖੋ ਸਟਾਰਟਿੰਗ ਦੇ ਵਿੱਚ ਕਿੰਨਾ ਪਹਿਲੇ ਸਾਲ ਵਿੱਚ 1 ਸੀ ਅਤੇ ਲਾਸਟ ਵਿੱਚ 2 ਹੋ ਗਿਆ ਮਤਲਬ ਕਿ 1% ਹੀ ਵਧਿਆ ਪਰ ਵਧਿਆ ਤਾਂ ਹੈ ਬਾਕੀਆਂ ਦਾ ਡਿਕਰੀਜ਼ ਹੋਇਆ ਹੈ ਨਾ ਤਾਂ ਇਹ ਵੀ ਓਵਰਆਲ ਆ ਜਾਣਾ ਸੀ ਓਵਰਆਲ ਕੋਈ ਵੀ ਆ ਸਕਦਾ ਪਰ ਉਹ ਗੱਲ ਮੇਨ ਹੋਣੀ ਚਾਹੀਦੀ ਆ ਹੋ ਗਈ ਗੱਲ ਕਲੀਅਰ ਹੁਣ ਆਪਾਂ BP ਦੇ ਵਿੱਚ ਪਹਿਲਾਂ ਆਪਾਂ ਨਿਕਲ ਦਾ ਡਾਟਾ ਮੈਂਸ਼ਨ ਕਰਨਾ ਉਸ ਤੋਂ ਬਾਅਦ ਜਿਹੜਾ ਕਿ ਕੋਪਰ ਅਤੇ ਜਿੰਕ ਦਾ ਮੈਂਸ਼ਨ ਕਰਾਂਗੇ ਤਾਂ ਹੁਣ ਜਾ ਕੇ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂਗੇ ਕਹਿੰਦਾ ਟੂ ਕਮੈਂਸ ਵਿਦ ਲੋ ਜੀ ਸਟਾਰਟ ਕਰਦੇ ਹਾਂ ਕਹਿੰਦਾ ਇਟ ਇਜ਼ ਕਲੀਅਰਲੀ ਸੀਨ ਦੈਟ ਇਨ ਜਨਵਰੀ ਜਨਵਰੀ ਦੇ ਵਿੱਚ ਕਹਿੰਦਾ ਪ੍ਰਾਈਸ ਚੇਂਜ ਪ੍ਰਾਈਸ ਚੇਂਜ ਆਏ ਠੀਕ ਹੈ ਤਾਂ ਸਟੇਟਮੈਂਟ ਵਿੱਚ ਲਿਖਿਆ ਹੋਊਗਾ ਇਹ ਸਪੈਸ਼ਲ ਚੀਜ਼ ਪ੍ਰਾਈਸ ਚੇਂਜ ਆਏ ਕਹਿੰਦਾ ਪ੍ਰਾਈਸ ਚੇਂਜ ਆਫ ਨਿਕਲ ਵਾਜ 6% ਕਿੰਨਾ ਸੀ 6% ਸੀ ਦੈਟ ਵਾਜ ਡਿਕਰੀਜ਼ ਸਾਰਪਲੀ ਫਾਰ ਨੈਕਸਟ 6 ਮੰਥ ਲਓ ਜੀ ਕਹਿੰਦਾ ਜਿਹੜਾ ਕਿ ਉਸ ਤੋਂ ਬਾਅਦ ਇਹ ਡਿਕਰੀਜ਼ ਸਾਰਪਲੀ ਯਾਨੀ ਕਿ ਤੇਜ਼ੀ ਦੇ ਨਾਲ ਡਿਕਰੀਜ਼ ਹੋਇਆ ਕਹਿੰਦਾ ਅਗਲੇ 6 ਮਹੀਨਿਆਂ ਦੇ ਲਈ ਐਂਡ ਰੀਚਡ ਟੂ -3% ਇਨ ਜੂਨ ਤਾਂ -3% ਦੇ ਉੱਤੇ ਇਹ ਰੀਚ ਕੀਤਾ ਜੂਨ ਮਹੀਨੇ ਦੇ ਵਿੱਚ ਤਾਂ ਤੁਸੀਂ ਦੇਖੋ ਧਿਆਨ ਦੇ ਨਾਲ ਜਾ ਕੇ ਪਹਿਲੇ ਸਾਲ ਦੇ ਵਿੱਚ ਪਹਿਲੇ ਮਹੀਨੇ ਦੇ ਵਿੱਚ ਕਿੰਨਾ ਸੀ ਇਹ 6% ਸੀ ਉਸ ਤੋਂ ਬਾਅਦ ਜੂਨ ਮਹੀਨੇ ਦੀ ਗੱਲ ਕਰੀਏ ਜੂਨ ਮਹੀਨੇ ਦੇ ਵਿੱਚ ਜਾ ਕੇ ਇਹ ਕਹਿੰਦਾ ਵੀ ਆਹ ਜੂਨ ਪਿਆ ਇਹਦੇ ਵਿੱਚ ਇਹ -3% ਦੇ ਉੱਤੇ ਪਹੁੰਚ ਗਿਆ ਮਤਲਬ ਕਿ ਅਗਲੇ 6 ਮਹੀਨੇ ਦੇ ਲਈ ਇਹ ਡਿਕਰੀਜ਼ ਹੀ ਹੋਇਆ ਹੈ ਨਾ ਆਲਮੋਸਟ ਡਿਕਰੀਜ਼ ਹੋਇਆ ਅਤੇ ਜੂਨ ਮਹੀਨੇ ਦੇ ਜਾ ਕੇ ਇਹ ਕਿਹਦੇ ਉੱਤੇ ਪਹੁੰਚ ਗਿਆ ਰੀਚਡ ਟੂ -3% ਹੋ ਗਈ ਗੱਲ ਕਲੀਅਰ ਇੱਕ ਨੇ ਹੋਰ ਲਿਖਿਆ ਹੋਇਆ ਬਿਫੋਰ ਇਨਕਰੀਜ਼ਿੰਗ ਟੂ -1% ਇਨ ਜੁਲਾਈ ਆਹ ਦੇਖੋ ਧਿਆਨ ਨਾਲ ਅੱਗੇ ਇਹਨੇ ਲਾਈਨ ਐਡ ਕੀਤੀ ਹੋਈ ਆ ਬਿਫੋਰ ਇਨਕਰੀਜ਼ਿੰਗ ਟੂ -1% ਇਨ ਨੈਕਸਟ ਮੰਥ ਵੀ ਜੁਲਾਈ ਦੇ ਵਿੱਚ -1% ਤੱਕ ਇਨਕਰੀਜ਼ ਹੋਣ ਤੋਂ ਪਹਿਲਾਂ ਇਹ -3% ਦੇ ਉੱਤੇ ਜੂਨ ਮਹੀਨੇ ਵਿੱਚ ਰੀਚ ਕੀਤਾ ਸੀ ਹੈ ਨਾ ਗੱਲ ਤਾਂ ਉਹੀ ਹੋ ਗਈ ਵੀ ਜੂਨ ਪਹਿਲਾਂ ਹੀ ਆਊਗਾ ਉਦੋਂ ਮਤਲਬ ਕਿ ਇਹ ਆਪਾਂ ਸ਼ੋਅ ਕੀਤਾ ਹੋਇਆ ਡਾਟਾ ਮੈਂਸ਼ਨ ਕਰਨ ਦੇ ਵੇ ਹੁੰਦੇ ਨੇ ਆਫਟਰ ਅਤੇ ਬਿਫੋਰ ਦੇ ਨਾਲ ਬਿਫੋਰ ਮਤਲਬ ਕਿ ਬਾਅਦ ਦੇ ਵਿੱਚ ਵੀ ਬਿਫੋਰ ਮਤਲਬ ਕਿ ਜੁਲਾਈ ਦੇ ਵਿੱਚ ਇਹ -1% ਦੇ ਉੱਤੇ ਜਿਹੜਾ ਕਿ ਇਨਕਰੀਜ਼ ਹੋਇਆ ਵੀ ਬਿਫੋਰ ਇਨਕਰੀਜ਼ਿੰਗ ਟੂ -1% ਵੀ -1% 'ਤੇ ਇਨਕਰੀਜ਼ ਕਰਨ ਤੋਂ ਪਹਿਲਾਂ ਇਹ ਡਿਕਰੀਜ਼ ਹੋਇਆ ਪਿਛਲੇ 6 ਮਹੀਨਿਆਂ ਦੇ ਲਈ ਅਤੇ ਜੁਲਾਈ ਜੂਨ ਵਿੱਚ ਜਾ ਕੇ ਇਹ -3% ਉੱਤੇ ਪਹੁੰਚ ਗਿਆ ਸੀ ਰੀਚ ਕਰ ਗਿਆ ਸੀ ਹੋ ਗਈ ਗੱਲ ਕਲੀਅਰ ਇੰਨਾ ਕੁ ਡਾਟਾ ਮੈਂਸ਼ਨ ਹੋ ਗਿਆ ਹੁਣ ਅੱਗੇ ਦੇਖਦੇ ਹਾਂ ਡਾਟਾ ਕਿੱਦਾਂ ਮੈਂਸ਼ਨ ਕੀਤਾ ਦੀ ਪ੍ਰਾਈਸ ਚੇਂਜ ਆਫ ਨਿਕਲ ਵਾਜ ਆਈਡੈਂਟੀਕਲ ਲਓ ਜੀ ਕਹਿੰਦਾ ਦੀ ਜਿਹੜਾ ਪ੍ਰਾਈਸ ਸੀ ਉਹ ਕਿੰਨਾ ਸੀ ਨਿਕਲ ਦਾ ਵਾਜ ਆਈਡੈਂਟੀਕਲ ਇਨ ਜੁਲਾਈ ਅਗਸਤ ਐਂਡ ਸਪਤੰਬਰ ਦੈਟ ਵਾਜ -1% ਲਓ ਜੀ ਅਤੇ ਕਹਿੰਦਾ ਵੀ ਜਿਹੜਾ ਪ੍ਰਾਈਸ ਚੇਂਜ ਸੀ ਉਹ ਆਈਡੈਂਟੀਕਲ ਸੀ ਸੇਮ ਸੀ ਆਹ ਤੁਸੀਂ ਦੇਖੋ -1% ਹੀ ਆ ਨਾ ਸੇਮ ਹੀ ਹੈਗਾ ਤਿੰਨ ਕਿਹੜੇ ਮੰਥ ਨੇ ਜੁਲਾਈ ਅਗਸਤ ਅਤੇ ਸਪਤੰਬਰ ਦੇ ਵਿੱਚ ਹੋ ਗਈ ਗੱਲ ਕਲੀਅਰ ਅਤੇ ਉਸ ਤੋਂ ਬਾਅਦ ਇਹਨੇ ਲਾਸਟ ਵਿੱਚ ਕਿਵੇਂ ਲਿਖਿਆ ਕਹਿੰਦਾ ਵੀ ਐਂਡ ਇਨਕਲਾਈਨ ਟੂ 1% ਇਨ ਲਾਸਟ ਕਪਲ ਆਫ ਈਅਰਸ ਤਾਂ ਲਾਸਟ ਕਪਲ ਆਫ ਮੰਥਸ ਆਉਣਾ ਸੀ ਕਿਉਂਕਿ ਮੰਥ ਦਾ ਡਾਟਾ ਹੈਗਾ ਨਾ ਐਂਡ ਇਨਕਲਾਈਨ ਟੂ 1% ਇਨ ਲਾਸਟ ਕਪਲ ਆਫ ਮੰਥਸ ਤਾਂ ਜਿਹੜਾ ਇਨਕਲਾਈਨ ਟੂ ਯਾਨੀ ਕਿ ਇਨਕਲਾਈਨ ਹੋਇਆ ਗਾ ਇਹ ਆਹ ਦੇਖੋ ਲਾਸਟ ਜਿਹੜਾ ਕਪਲ ਆਫ ਮੰਥ ਯਾਨੀ ਕਿ ਲਾਸਟ ਵਾਲੇ 2 ਮੰਥ ਨਵੰਬਰ ਅਤੇ ਦਸੰਬਰ ਤਾਂ 1% ਤੱਕ ਇਹ ਇਨਕਰੀਜ਼ ਹੋ ਗਿਆ ਲਾਸਟ ਵਾਲੇ 2 ਮਹੀਨਿਆਂ ਦੇ ਵਿੱਚ ਹੋ ਗਈ ਗੱਲ ਕਲੀਅਰ ਅਤੇ ਆਪਾਂ ਨਿਕਲ ਦਾ ਡਾਟਾ ਮੈਂਸ਼ਨ ਕਰਤਾ
ਹੁਣ ਆਪਾਂ ਡਾਟਾ ਕਾਹਦਾ ਜਿੰਕ ਅਤੇ ਕੋਪਰ ਦਾ ਮੈਂਸ਼ਨ ਕਰਨਾ ਗਾ। ਤਾਂ ਹੁਣ ਤੁਸੀਂ ਦੇਖੋ ਇੱਕ ਇੱਥੇ ਵੇਰੀਏਸ਼ਨ ਆਪਾਂ ਬਹੁਤ ਹੀ ਸਹੀ ਤਰੀਕੇ ਨਾਲ ਲਾਵਾਂਗੇ, ਧਿਆਨ ਦੇ ਨਾਲ ਦੇਖਿਓ। ਮੂਵਿੰਗ ਫਰਦਰ, ਇਟ ਇਜ਼ ਕੁਆਇਟ ਐਵੀਡੈਂਟ ਦੈਟ ਪ੍ਰਾਈਸ, ਪ੍ਰਿੰਸ ਲਿਖਿਆ ਹੋਇਆ ਪ੍ਰਾਈਸ ਹੋਣਾ ਸੀ, ਪ੍ਰਾਈਸ ਚੇਂਜ ਆਫ ਕੋਪਰ ਵਾਜ ਰੇਂਜ ਬਿਟਵੀਨ ਵਾਲੀ ਵੇਰੀਏਸ਼ਨ ਲੱਗ ਗਈ, ਸਿੱਧਾ ਹੀ ਡਾਟਾ ਮੈਂਸ਼ਨ ਕਰ ਦੇਣਾ। ਦੀ ਕਹਿੰਦਾ ਜੇ ਮਤਲਬ ਕਿ ਤੁਸੀਂ ਚਾਹੁੰਦੇ ਹੋ ਵੀ ਮੈਂ ਇੱਕ ਲਾਈਨ ਦਾ ਡਾਟਾ ਰੇਂਜ ਬਟਵੀਨ ਵਾਲੀ ਵੇਰੀਏਸ਼ਨ ਵਿੱਚ ਹੀ ਐਡ ਕਰਦਾ, ਤਾਂ ਰੇਂਜ ਬਟਵੀਨ ਦੱਸ ਕੇ ਉਹਦੇ ਵਿੱਚ ਇਹ ਦੱਸ ਦਿਆ ਕਰੋ ਵੀ ਮੈਕਸੀਮਮ ਕਦੋਂ ਸੀ, ਵੀ ਕਿਹੜੇ ਮਹੀਨੇ ਵਿੱਚ ਸੀ ਅਤੇ ਮਿਨੀਮਮ ਕਦੋਂ ਸੀ, ਹੈ ਨਾ। ਠੀਕ ਹੈ, ਤਾਂ ਇੱਥੇ ਤੁਸੀਂ ਦੇਖੋ ਕਹਿੰਦਾ ਪ੍ਰਾਈਸ ਚੇਂਜ ਆਫ ਕੋਪਰ ਵਾਜ ਰੇਂਜ ਬਟਵੀਨ 2 to 0.5%, 2 to 0.5% ਦੇ ਵਿੱਚ ਰੇਂਜ ਕਰ ਰਿਹਾ ਸੀ ਇਨ ਹੋਲ ਈਅਰ, ਪੂਰੇ ਸਾਲ ਦੇ ਵਿੱਚ। ਕਹਿੰਦਾ ਹਾਈਐਸਟ ਚੇਂਜ ਵਾਜ ਇਨ ਜਨਵਰੀ, ਹਾਈਐਸਟ ਕਦੋਂ ਸੀ, ਜਨਵਰੀ ਵਿੱਚ ਸੀ, ਵੇਅਰ ਐਜ਼ ਲੀਸਟ ਚੇਂਜ ਵਾਜ ਇਨ ਦਾ ਮੰਥ ਆਫ ਮੇ ਐਂਡ ਜੂਨ। ਬਸ ਇਸ ਤਰੀਕੇ ਨਾਲ ਡਾਟਾ ਮੈਂਸ਼ਨ ਹੋ ਗਿਆ। ਕਾਹਦਾ ਡਾਟਾ ਮੈਂਸ਼ਨ ਕੀਤਾ? ਕੋਪਰ ਦਾ ਡਾਟਾ ਮੈਂਸ਼ਨ ਕੀਤਾ। ਤਾਂ ਤੁਸੀਂ ਦੇਖੋ ਧਿਆਨ ਦੇ ਨਾਲ ਜਾ ਕੇ ਕੋਪਰ ਦੀ ਲਾਈਨ ਕਿਹੜੀ ਹੈਗੀ? ਆਹ ਡੋਟਡ ਲਾਈਨ ਆ, ਕੋਪਰ ਦੀ ਡੋਟਡ ਲਾਈਨ ਆ। ਆਹ ਦੇਖੋ ਇੱਥੋਂ ਮਤਲਬ ਕਿ ਸਭ ਤੋਂ ਉੱਪਰ ਵਾਲਾ ਕਿਹੜਾ ਸੀ? 2 ਸੀ, ਅਤੇ ਸਭ ਤੋਂ ਲੋਐਸਟ ਵਾਲਾ ਆ ਪਿਆ ਸੀ -1%, ਹੈ ਨਾ। ਤਾਂ ਮਤਲਬ ਕਿ ਸਭ ਤੋਂ ਹਾਈਐਸਟ ਕਦੋਂ ਸੀ, ਸਭ ਤੋਂ ਲੋਐਸਟ ਕਦੋਂ ਸੀ, ਨਾਲ ਉਹ ਦੱਸ ਦਿਆ ਕਰੋ, ਬਾਕੀ ਦੱਸ ਦਿਆ ਕਰੋ ਰੇਂਜ ਬਟਵੀਨ ਵੀ ਇਹਦੇ ਵਿੱਚ, ਇਹਦੇ ਵਿਚਕਾਰ ਵਿਚਕਾਰ ਰਿਹਾ, ਯਾਨੀ ਕਿ ਜਿਵੇਂ ਕਿ ਆਪਾਂ ਕੋਪਰ ਵਾਲੀ ਵੇਰੀਏਸ਼ਨ ਲਾਈ ਆ, ਹੈ ਨਾ। ਵੀਡੀਓ ਨੂੰ ਪਿੱਛੇ ਕਰਕੇ ਦੇਖ ਲਓ ਜੇ ਵੇਰੀਏਸ਼ਨ ਤੁਸੀਂ ਨੋਟ ਕਰਨੀ ਆ। ਹੋ ਗਈ ਗੱਲ ਕਲੀਅਰ? ਡਾਟਾ ਰਹਿ ਕਦਾ ਗਿਆ? ਜਿੰਕ ਦਾ ਡਾਟਾ ਰਹਿ ਗਿਆ। ਹੁਣ ਆਪਾਂ ਜਿੰਕ ਦਾ ਡਾਟਾ ਮੈਂਸ਼ਨ ਕਰਾਂਗੇ। ਫਰਦਰ ਮੋਰ ਦਾ ਕਨੈਕਟਰ ਲੱਗਿਆ ਹੋਇਆ, ਕਹਿੰਦਾ ਆਫਟਰ ਬਿਗਿਨਿੰਗ ਐਟ 1%, ਕਹਿੰਦਾ 1% ਤੋਂ ਸਟਾਰਟ ਕਰਨ ਤੋਂ ਬਾਅਦ ਜਨਵਰੀ ਦੇ ਵਿੱਚ ਦੀ ਪ੍ਰਾਈਸ ਚੇਂਜ ਆਫ ਜਿੰਕ ਵਾਜ 3% ਇਨ ਫੈਬਰੀ। ਤਾਂ ਕਹਿੰਦਾ ਵੀ ਪ੍ਰਾਈਸ ਚੇਂਜ ਕਿੰਨਾ ਹੋ ਗਿਆ ਸੀ? 3% ਹੋ ਗਿਆ ਸੀ ਫਰਵਰੀ ਦੇ ਵਿੱਚ ਜਾ ਕੇ। ਹੋ ਗਈ ਗੱਲ ਕਲੀਅਰ? 1% ਤੋਂ ਸਟਾਰਟ ਹੋਇਆ, 3% ਫਰਵਰੀ ਵਿੱਚ ਹੋ ਗਿਆ। ਇਨ ਨੈਕਸਟ ਈਅਰਸ ਨਹੀਂ ਆਉਣਾ ਮੰਥ ਆਊਗਾ, ਇਨ ਨੈਕਸਟ ਮੰਥਸ ਪ੍ਰਾਈਸ ਡਿਕਰੀਜ ਗ੍ਰੈਜੂਅਲੀ ਐਂਡ ਸੋਡ ਰਾਈਜ਼ਿੰਗ ਟਰੈਂਡ ਇਨ ਜੁਲਾਈ ਟੂ ਅਗਸਤ। ਤਾਂ ਉਸ ਤੋਂ ਬਾਅਦ ਕਹਿੰਦਾ ਕੀ ਹੋਇਆ, ਤੁਸੀਂ ਧਿਆਨ ਦੇ ਨਾਲ ਦੇਖੋ। ਆਪਾਂ ਗੱਲ ਕਰ ਰਹੇ ਹਾਂ ਜਿੰਕ ਦੀ, ਕਹਿੰਦਾ ਵੀ 1% ਤੋਂ ਸਟਾਰਟ ਹੋਇਆ, ਉਸ ਤੋਂ ਬਾਅਦ 3% ਤੱਕ ਪਹੁੰਚ ਗਿਆ, ਕਹਿੰਦਾ ਉਸ ਤੋਂ ਬਾਅਦ ਗ੍ਰੈਜੂਅਲੀ ਡਿਕਰੀਜ਼। ਤਾਂ ਜਿਵੇਂ ਕਿ ਗ੍ਰੈਜੂਅਲੀ ਇੱਥੋਂ ਡਿਕਰੀਜ਼ ਹੋਇਆ, ਹੈ ਨਾ। ਅਤੇ ਉਸ ਤੋਂ ਬਾਅਦ ਸੋ ਸਮ ਇਨਕਲਾਈਨਿੰਗ ਟਰੈਂਡ, ਵੀ ਥੋੜ੍ਹਾ ਜਿਹਾ ਇਨਕਲਾਈਨਿੰਗ ਟਰੈਂਡ ਇਹਨੇ ਸ਼ੋ ਕੀਤਾ ਗਾ ਜੁਲਾਈ ਅਤੇ ਅਗਸਤ ਦੇ ਮਹੀਨੇ ਵਿੱਚ। ਠੀਕ ਹੈ, ਤਾਂ ਇਹ ਡਾਟਾ ਵੀ ਮੈਂਸ਼ਨ ਹੋ ਗਿਆ। ਅੱਗੇ ਦੇਖਦੇ ਆਪਾਂ ਕਿਵੇਂ ਲਿਖਿਆ, ਇਨ ਨੈਕਸਟ ਮੰਥਸ ਪ੍ਰਾਈਸ ਡਿਕਰੀਜ਼ ਗ੍ਰੈਜੂਅਲੀ, ਠੀਕ ਆ ਦੱਸਤਾ, ਐਂਡ ਸੋਡ ਸਮ ਰਾਈਜ਼ਿੰਗ ਟਰੈਂਡ ਇਨ ਜੁਲਾਈ ਟੂ ਅਗਸਤ, ਜੁਲਾਈ ਤੋਂ ਲੈ ਕੇ ਅਗਸਤ ਤੱਕ ਇਹਨੇ ਥੋੜ੍ਹਾ ਜਿਹਾ ਇਨਕਰਾਈਜ਼ਿੰਗ ਜਿਹੜਾ ਕਿ ਇਨਕਰੀਜ਼ ਕਰਨ ਵਾਲਾ ਟਰੈਂਡ ਸ਼ੋ ਕੀਤਾ। ਕਹਿੰਦਾ ਵਾਇਲਸਟ ਦਾ ਪ੍ਰਾਈਸ ਐਕਸਪੀਰੀਅੰਸ ਡਰਾਸਟਿਕ ਚੇਂਜ ਆਫ 3% ਇਨ ਅਕਤੂਬਰ। ਕਹਿੰਦਾ ਉਸ ਤੋਂ ਬਾਅਦ ਇਹਨੇ ਐਕਸਪੀਰੀਅੰਸ ਕੀਤਾ 3% ਦਾ ਜਿਹੜਾ ਕਿ ਡਰਾਸਟਿਕ ਇਨ ਜਿਹੜਾ ਕਿ ਡਿਕਰੀਜ਼ ਸੀ, ਹੈ ਨਾ, ਐਂਡ ਰਿਮੇਨਡ ਸੇਮ ਇਨ ਲਾਸਟ 2 months। ਤਾਂ ਲਾਸਟ 2 months ਦੇ ਵਿੱਚ ਰਿਮੇਨਡ ਸੇਮ ਰਿਹਾ। ਤਾਂ ਦੇਖੋ ਧਿਆਨ ਦੇ ਨਾਲ ਜਾ ਕੇ ਡਾਟਾ ਕਾਹਦਾ ਮੈਂਸ਼ਨ ਕਰ ਰਹੇ ਹਾਂ? ਆਪਾਂ ਕਰ ਰਹੇ ਹਾਂ ਜਿੰਕ ਦਾ, ਹੈ ਨਾ। ਤਾਂ ਡਰਾਸਟਿਕ ਚੇਂਜ ਆਹ 3% ਦਾ ਚੇਂਜ ਹੈਗਾ, 1 to 2 ਆਲਮੋਸਟ ਹੈਗਾ। ਗਲਤ ਲੱਗੀ ਹੋਈ ਵੇਰੀਏਸ਼ਨ, ਕਿਉਂਕਿ ਆਪਾਂ ਇੱਥੇ ਥੋੜ੍ਹਾ ਜਿਹਾ ਕਨਫਿਊਜ਼ਨ ਹੋ ਗਈ। ਇੱਥੇ ਆਪਾਂ ਭੁਲੇਖਾ ਖਾ ਗਏ ਵੀ ਲਾਸਟ ਵਾਲੇ ਮੰਥ ਦੇ ਵਿੱਚ ਉਹ ਸੇਮ ਰਿਹਾ, ਆਇਡੈਂਟੀਕਲ ਤਾਂ ਉਹਦਾ ਰਿਹਾ ਸੀ ਜਿਹੜਾ ਕਿ ਨਿਕਲਦਾ, ਹੈ ਨਾ। ਤਾਂ ਇੱਥੇ ਕੋਈ ਚੱਕਰ ਨਹੀਂ, ਆਹ ਥੋੜ੍ਹਾ ਜਿਹਾ ਡਾਟਾ ਰਹਿ ਗਿਆ ਸੀ ਨਾ ਆਪਣਾ ਜਿੰਕ ਦਾ, ਆਹ ਇੰਨਾ ਕੁ ਡਾਟਾ ਰਹਿ ਗਿਆ ਸੀ। ਤਾਂ ਤੁਸੀਂ ਧਿਆਨ ਨਾਲ ਦੇਖੋ, ਆਪਾਂ ਕਿਤੇ ਵੀ ਵੇਰੀਏਸ਼ਨ ਉਹਦੀ ਨਹੀਂ ਲਾਈ ਰਿਸਪੈਕਟਿਵਲੀ ਦੀ, ਤਾਂ ਉਹਦੀ ਲਾ ਦਾਂਗੇ ਆਪਾਂ ਰਿਸਪੈਕਟਿਵਲੀ ਦੀ ਵੇਰੀਏਸ਼ਨ ਦੀ। ਪ੍ਰਾਈਸ ਚੇਂਜ ਆਫ ਜਿੰਕ ਵਾਜ -1% ਐਂਡ 1.5% ਐਂਡ 2% ਇਨ ਅਕਤੂਬਰ, ਨਵੰਬਰ ਐਂਡ ਦਸੰਬਰ ਰਿਸਪੈਕਟਿਵਲੀ, ਇਹ ਵੇਰੀਏਸ਼ਨ ਲੱਗ ਜੂ। ਇਸ ਤਰੀਕੇ ਨਾਲ ਆਪਣਾ ਲਾਈਨ ਗ੍ਰਾਫ ਵੀ ਹੋ ਗਿਆ ਕੰਪਲੀਟ। ਸੇਮ ਹੀ ਵੇਰੀਏਸ਼ਨਾਂ ਨੇ, ਕੋਈ ਡਿਫਰੈਂਟ ਵੇਰੀਏਸ਼ਨ ਨਹੀਂ ਲੱਗੀ ਹੋਈ, ਕੋਈ ਨਿਊ ਵੇਰੀਏਸ਼ਨ ਇੰਨੀ ਜ਼ਿਆਦਾ ਨਹੀਂ ਆਈ। ਠੀਕ ਹੈ, ਤਾਂ ਇਹ ਆਪਣਾ ਲਾਈਨ ਗ੍ਰਾਫ ਸਭ ਤੋਂ ਇੰਪੋਰਟੈਂਟ, ਇਹ ਵੀ ਮੁੱਕ ਗਿਆ। ਅਤੇ ਹੁਣ ਆਪਣੇ ਕੋਲ ਸਭ ਤੋਂ ਸੌਖੀ ਟਾਈਪਾਂ ਵਿੱਚੋਂ ਇੱਕ ਟਾਈਪ ਆ ਗਈ ਮੈਪ। ਮੈਪ ਕਿਹਦਾ ਗਾ? ਰਿਵਰੇਜ ਕਾਲਜ ਦਾ ਮੈਪ। ਇਹਦੇ ਵਿੱਚ ਕੀ ਹੈਗਾ? 30 years ਐਗੋ, ਯਾਨੀ ਕਿ ਪਾਸਟ ਅਤੇ ਪ੍ਰੈਜੈਂਟ ਦੇ ਵਿੱਚ ਕੰਪੈਰੀਜ਼ਨ ਹੋਇਆ ਹੋਇਆ, 30 years ਪਹਿਲਾਂ ਕੀ ਸੀ ਅਤੇ ਹੁਣ ਕੀ ਆ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਵੀ ਬਹੁਤ ਹੀ ਸੌਖੀਆਂ ਚੀਜ਼ਾਂ ਨੇ। ਇਹਦੇ ਵਿੱਚ ਜਿਹੜਾ ਕਿ ਇਹਦੀ ਇੰਟਰੋ ਹੁੰਦੀ ਹੈਗੀ ਸੇਮ ਜੀ ਹੁੰਦੀ ਹੈ, ਬਸ ਨੇਮ ਹੀ ਇਕੱਲਾ ਲੋਕੇਸ਼ਨ ਦਾ ਨੇਮ ਚੇਂਜ ਕਰਨਾ ਹੁੰਦਾ, ਓਵਰਆਲ ਵੀ ਇਹਦਾ ਆਲਮੋਸਟ ਸੇਮ ਹੀ ਹੁੰਦਾ। ਠੀਕ ਹੈ, ਤਾਂ ਮੈਂ ਤੁਹਾਨੂੰ ਸਿਖਾਊਂਗਾ ਅੱਜ ਦੀ ਇਸ ਕਲਾਸ ਦੇ ਵਿੱਚ। ਤਾਂ ਤੁਸੀਂ ਦੇਖੋ ਵੀ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹਦੀ ਇੰਟਰੋ ਦੇਖ ਲੈਂਦੇ ਹਾਂ। ਦੀ ਅਲਟਰੇਸ਼ਨ, ਅਲਟਰੇਸ਼ਨ ਮਤਲਬ ਕੀ ਹੋ ਗਿਆ? ਚੇਂਜਸ। ਦੀ ਚੇਂਜਸ ਦੈਟ ਹੈਜ਼ ਬੀਨ ਟੁੱਕ ਪਲੇਸ ਇਨ ਰਿਵਰੇਜ ਕਾਲਜ ਇਨ ਲਾਸਟ 30 years ਇਜ਼ ਇਲੂਸਟ੍ਰੇਟਡ ਬਾਈ ਮੈਪਸ। ਅਲਟਰੇਸ਼ਨ ਦੀ ਜਗ੍ਹਾ 'ਤੇ ਚੇਂਜਸ ਵੀ ਲਿਖ ਸਕਦੇ ਹੋ। ਠੀਕ ਹੈ, ਦੀ ਚੇਂਜਸ ਦੈਟ ਹੈਜ਼ ਬੀਨ ਟੁੱਕ ਪਲੇਸ ਇਨ ਰਿਵਰੇਜ ਕਾਲਜ ਇਨ ਲਾਸਟ 30 years ਇਜ਼ ਇਲੂਸਟ੍ਰੇਟਡ ਬਾਈ ਮੈਪਸ। ਹੋ ਗਈ ਗੱਲ ਕਲੀਅਰ? ਇਹਦੇ ਵਿੱਚ ਕੋਈ ਵੀ ਐਕਸਟਰਾ ਲਾਈਨ ਨਹੀਂ ਐਡ ਕਰਨੀ ਹੁੰਦੀ ਇੰਟਰੋ ਦੇ ਵਿੱਚ। ਤਾਂ ਮਤਲਬ ਕਿ ਚੇਂਜ ਕੀ ਹੋਊਗਾ? ਹਰ ਇੱਕ ਇੰਟਰੋ ਵਿੱਚ ਆਹ ਜਿਹੜੀ ਲੋਕੇਸ਼ਨ ਦਾ ਨੇਮ ਆ, ਇਹ ਚੇਂਜ ਹੋਜੂ। ਕਿਸੇ ਥਾਵਾਂ ਦੇ ਉੱਤੇ ਕੋਈ ਪਾਰਕ ਸਾਈਡ ਹੋਟਲ ਆਊ, ਕਿਸੇ ਥਾਂ ਉੱਤੇ ਕੋਈ ਸਕੂਲ ਆਊ, ਕੋਈ ਲਾਇਬ੍ਰੇਰੀ ਆਊ, ਜੋ ਵੀ ਚੀਜ਼ ਆਊ ਉਹ ਤੁਸੀਂ ਜਿਹੜੇ ਕਿ ਇੱਥੇ ਚੇਂਜ ਕਰ ਦੇਣੀ ਆ, ਬਾਕੀ ਸੇਮ ਰਹਿ ਜੂ।
उस तो बाद तुसी देखो ये होया की आ जिहड़ा सपोर्ट हाल से आपकी लोकेशन उत्ते पिया पिया रहन दो फ्लावर की जगह पर स्टैप बनाते पौड़ियाँ बनाती रिफ्रैक्टरी की जगह पर ऑफिस आ गया कॉमन रूम की जगह पर कैफे आ गया आर्ट क्लास जी ऑफिस जेडे चार से उसकी जगह पर आर्ट क्लास रूम आ गया रिसैप्शन सेम पिया म्यूजिक रीम रूम जोड़ा न्यू बनाता कार पार्क की जगह पर हूँ दरख्त लगाते ये चेंजस हुई ने तुम देखो भी ज़्यादातर जी चीज़ा ने न्यूली बिल्ट की गई ने बस यही ओवरऑल आजगा कहना ओवरऑल इट इज़ बर्थ नोटिसिंग दैट कहना यह बर्थ नोटिसिंग आ दैट देर आर सम सिग्नीफिकेंट चेंजस कहना देर आर कुछ बहुत ही सिग्नीफिकेंट इंपॉर्टेंट चेंजस हुए हैं इन पर्टिकुलर एरिया मतलब कि जेडे एरिए आप गल कर रहे हैं वेयर मेजोरिटी ऑफ प्लेस हैज़ बीन न्यूली कंसट्रक्टड कहना जिन्हों में मेजोरिटी ऑफ जो प्लेस ने वह न्यूली कंसट्रक्ट की गई ने तो सच एज लिख के तुम एक दो जो न्यू प्लेस बनाई गई ने वो तुम लिख भी सकते हो तो न्यू प्लेस कि बनिया ने एक तो जो म्यूजिक रूम वो बनया तो कैफे न्यू बनया तो मेजोरिटी ऑफ प्लेस के ये तुसी लिख सकते हो गई गल क्लीयर तो जो थोड़ा मैप हों बस ये वर्ड लिखे हुए हैं तो स्क्रीन के उत्ते इन्होंने उत्ते आधारित हों डिवेल्प कोई चीज़ डिवेल्प हुई हो कोई चीज़ कंसट्रक्ट हुई हो सगी सिनोनिम ही हो गए कोई चीज़ उन्होंने आप बिल्डर लिख सकते हैं डैमो लिख जाने की तबाह करना डिस्ट्रॉय ट्रांसफॉर्म जाने की कोई चीज़ पुरानी जगह तो हो के कोई नवी जगह के उत्ते आई हो जो ट्रांसफर किया गया हो है ना चेंज लिख सकते हैं मैनुफैक्चर्ड लिख सकते हैं कन्वर्टड लिख सकते हैं मूवड कोई चीज़ मूव हुई हो कोई चीज़ रिप्लेस किया हो रिप्लेस का मतलब कि किसी पुरानी चीज़ को बदल के उन्हें न्यू चीज़ बनाया गया हो जिमें कि इतने आप जगह पर लाइन बन जूगी कॉमन रूम हैज़ बीन रिप्लेस्ड बाय कैफे यानी कि कॉमन रूम में किने रिप्लेस कर लिया कैफे ने इस तरीके ये वर्ड आ गया है ना एक इरैक्टड इरैक्टड का मतलब कि हुंदा खड़ा किया यानी कि बनाया गया इतने एक इरैक्टड ना का वर्ड भी आजगा बस ये जो वर्ड ने इन्हों के उत्ते ही जो मैप आलमोस्ट डिपेंड करता हूँ इन्हों आपकी कापी के उत्ते नोट कर लियो एक नाल रिप्लेस कर लियो इरैक्टड कर लियो ठीक है तो इन्हों के उत्ते मैप हों तो मैप के डायरेक्शन होंगे ने वो मैं तुम्हें दस दिना हूँ ये नॉर्थ डायरेक्शन होंगी हैगी ये होंगी है साउथ तो जिन्होंने वैसट के ईस्ट का पता नहीं लगता तो इंग्लिश का एक वर्ड हों वी तो वी ध्यान रखियो इधर डबल यू ई वी का मतलब की हूँ असी तो बस ये ध्यान रखियो भी वी पैंती होंगी हैगी पहला डबल यू आओ फिर ई आओ ठीक है कॉर्नर किहड़े हुंदे ने मतलब कि कुछ बच्चे वैस्ट नॉर्थ कॉर्नर कहिंदे ने कुछ साउथ साउथ मतलब कि कह देंदे ने भी आ ईस्ट साउथ कॉर्नर आ नहीं जिहड़ा कॉर्नर का नेम आ वह नॉर्थ जां फिर साउथ तो ही स्टार्ट होगा इस कॉर्नर का नेम नॉर्थ ईस्ट आ इस कॉर्नर का नेम साउथ ईस्ट आ इस कॉर्नर का नेम साउथ वैसट आ इस कॉर्नर का नेम नॉर्थ वैसट आ ठीक है नॉर्थ तो साउथ तो ही कॉर्नर का नेम स्टार्ट होगा इन्नी गल क्लीयर होगी तो हम आप डाटा पढ़ना शुरू कर देंगे कहता भी 4:30 है जाने की पास्ट की गल कर रहे हैं कहना देर बाज़ आ रिफ्रैक्टरी एरिया इन रिवरेज कॉलेज कहता उत्ते रिफ्रैक्टरी एरिया हैगा सी दैट हैज़ बीन रिप्लेस्ड ये हैगा तुहाडा रूल तुहाडे प्रेजेंट परफेक्ट टेंस का बोआइस का ठीक है टेंस नहीं बोआइस का उस विच की रूल की आ भी हैज़ हैव दे नाल एक वीन लगेगा तो वर्ब दी थर्ड फॉर्म लग जूगी ठीक है ये प्रेजेंट परफेक्ट वॉइस का रूल आ आप चैक कर सकते हो तो इतने मैं की लाया गा कि दैट हैज़ बीन रिप्लेस्ड बाय ऑफिस सही है कहिंदा तुसी देखो भी पास्ट दे विच रिफ्रैक्टरी एरिया सी ते उनू हुण किने रिप्लेस कर लिया ऑफिस ने ठीक है वाइल कॉमन रूम हैज़ बीन चेंज इन टू अ कैफे तो ध्यान दे नाल देख के आओ आ पिया सी तुहाडा रिफ्रैक्टरी एरिया हैगा सी तो रिफ्रैक्टरी एरिए रिप्लेस किने कर लिया ऑफिस ने रिप्लेस कर लिया जिम्मे मैं तुम्हें पहले ही सिखा के आया कहता बाइल जो कॉमन रूम हैगा चेंज हो गया वो चेंज हो गया कैफे के होगी गल क्लीयर इन्ना गल होगी अपनी क्लीयर उस तो बाद अगे मूव कर देंगे हॉ एवर का कनैक्टर लग्या हो पर दी लोकेशन ऑफ जाने की जड़ी चीज़ा सेम लोकेशन के उत्ते रही होंदिया ने आइडेंटिकल रही होंदिया ने उन्होंने एक लाइन में ऐड कर दिया करो कहता हॉ एवर द लोकेशन ऑफ सपोर्ट हाल लाइब्रेरी एंड रिसैप्शन रिमेनस सेम इन द प्रेजेंट टाइम लो जी कहता जी की लोकेशन से कि एक सपोर्ट हाल की लोकेशन सेम रही है मतलब कि एक सपोर्ट हाल तुहाडा सेम लोकेशन के उत्ते रहा एक होर कि लाइब्रेरी तो होर कि रही है तुहाडी रिसैप्शन भी इन दी लोकेशन आ प्रेजेंट टाइम के सेम रही है ठीक है रिमेनस सेम एट प्रेजेंट टाइम हो गई गल क्लीयर पहला बीपी हो गया जी मैनशन उस तो बाद मूव करांगे आपां सैकंड बीपी के उत्ते कहिंदा एट प्रेजेंट कहिंदा हुण दे टाइम दे विच स्टैप्स हैज़ बीन बिल्टड इन द स्पेस ऑफ जां प्लेस ऑफ फ्लावरस आ देखो ध्यान दे नाल फ्लावर दी प्लेस दे उत्ते जिहड़े कि आपां की बना दित्ते स्टैप बना दित्ते होगी गल क्लीयर उही वर्ड यूज़ हो रहा कंसट्रक्टड बिल्टड ठीक है
डिस्ट्रॉय डैमोलिस कोई चीज़ में डिस्ट्रॉय डैमोलिस किया गया हो इन नॉर्दन एरिया इन नॉर्दन पार्ट नॉर्दन जाने की उत्तर वाली साइड के उपरली साइड में कहता देर वाज फोर ऑफिस रूम्स अलोंग विद रिसैप्शन कहता भी उत्थे चार ऑफिस रूम से रिसैप्शन के नाल कहता वेयर एज आर्ट क्लासिज रूम हैज़ बीन कंसट्रक्टड कहता हूँ उत्थे की हो गया आर्ट क्लासिज रूम से जोड़ा वो बना दिता गया इन द एरिया ऑफ फोर रूम्स वो एरिया उत्ते आई देख के आओ चार ऑफिस रूम से रिसैप्शन के नाल पे से हूँ की बनाता उत्थे आर्ट क्लास रूम बनाता इन द लोकेशन ऑफ ऑफिस होगी गल क्लीयर बस ठीक है जी तो लास्ट में की रह गया कहिंदा एक कार पार्क हैज़ बीन डैमोलिस्ड टू प्लान ट्रीज डैमोलिस मतलब कि तबाह किया जिहड़ी कार पार्क से उन्होंने ढा दिता गया बर्बाद कर दिता गया की करने वास्ते ट्रीज़ नू प्लांट करने वास्ते ठीक है तो इस तरीके ना तुहाडा मैप भी कंप्लीट हो गया तो सारिया तुहाडियां टास्क वन दियां टाइप अज दी इस क्लास दे विच कवर हो गई तो उम्मीद करदा ये जिहड़ी पहला दिन आ तुहाडे लई बहुत वधिया रहा होगा कमेंट करके जरूर दस्यो अपने दोस्तों मित्रों नू शेयर करियो थैंक यू सो मच तो हो सकता भी कल आपां टास्क टू दियां आलमोस्ट दो या तीन टाइप डिस्कस करिए ठीक है थैंक यू सो